कि आप आनंद से समय वास्ते इतने धरना देना वा तो बहुत उत्साह संगतों में वेखन मिले कि पंजाब जी आप कही कि पंजाब का मैं लगता कोई पिंड होगा जिस पिंड संगत जी इतने नहीं पहुंची होगी। पंजाब इस चीज़ का माण है कि पंजाब वाल वेख के बाकी स्टेटा के भी वो जोश आया। देखो जो असी पहले दिन जो 27 तरीक लुधियाने तो चले सी रस्ते दे विच जिन्ने भी बैरियर आए रुकावटा जरूर हरियाणे सरकार वालों खड़िया की गई सी पर उहदे नाल नाल एक चीज वेखण वाली सी वी उह जिहड़े बैरियर वा वो चुकाउण विच जां उह खड्डे पूरन विच जां उह जिहड़ियां राह सी उह सिद्धे करन विच सब तों वध साथ वी हरियाणे दे वीरां ने दित्ता। उन्होंने अपने ट्रैक्टर लिया के खड्डे पूरे उन्होंने फुल हेल्प की है। अज भी तुम देखो भी जिन्हें इतने लागे लागे हरियाणे के पिंड वा उन्होंने पिंडों दुध आ रहा वा सब्जियां आ रही वा फुल सपोर्ट कर रहा तो उन्होंने उदा माण महसूस किया भी जिन्हें पंजाब वड्डा भरा वा तो असी छोटे भरा के नाते असी उन्होंने सेवा करनी है। एक चीज ये स्पष्ट होगी कि जिहड़ा अक्ष पंजाबियों का खराब किया गया ज कई बार पोलिटिकल बंदे राजनीतिक बंदे पढ़ो तो राजनीति पाड़ के राज करने वाली जी नीति उन्होंने होंगी है वो कितना कितने फेल हुई है कि भावें इस धर्म हिंदू आ भावें मुसलमान वा भावें सिख वा भावें किसी भी मजहब का बंदा वा उन्हें इस धरने इस मुद्दे को अपना मुद्दा समझा भी इकला किसान का मुद्दा नहीं हर एक का मुद्दा समझा वा क्योंकि देखो जी ये पहली बारी होया कि एडे वड्डे अमीर घराणियां दीआं अखां चखां पा के गल करनी जां उन्हां दे विरुद्ध एडा वड्डा प्रोटेस्ट करना एडा वड्डा विरोध करना सिर्फ पंजाब दे कोल सी बाकी स्टेटां च उन्हां पहलां ही खत्म कर दित्ती है। इहदा मतलब जो उन्हां स्टेटां च खत्म हो गई उन्हां आवाज़ उत्थों उठनी चाहीदी सी पर जदों पंजाब नूं हक पाया तो पंजाब ने अख चक पा गल कीती तो सिद्धू हो गए। जे आपां इहनूं सिद्धे रूप च वेखीए इहदा मोदी असल दे विच अंबानी अंदानी आपां नूं प्राइम मिनिस्टर कहिंदे वी उह प्रधानमंत्री वास्तव च उह प्रधानमंत्री नहीं वास्तव च उह अंदानियां ते अंबानियां दा नौकर वा। जे तुसीं उहनूं सिद्धी भाषा च वेखो ते उह नौकर आ क्यों क्योंकि उहनां नूं खुश करन वास्ते उह कर रिहा जिहड़े पोलिटिकल बंदे गल बोल नहीं रहे जिहड़ी गल उहनूं बोलनी चाहीदी। तुसीं वेखो आम तबका वा भावें व्यापारी तबका वा भावें आढ़तीआ तबका वा इत्थे कल असीं इक स्टोर ते गए ते असीं उह दुकानदार नाल सीधी गल कीती भावें उह हिंदू परो लड़का सी मैं वेखो तुहानूं लगता होगा भी आ जिहड़े पंजाब तों आए ट्रालियां चाण के बैठे आ तुहानूं लगता होगा भी शायद इह कमले आ पर तुहानूं इक सीधी भाषा दी गल दस्सी आ भी जे इह ना रहे तां इहनियां तुहाडियां दुकानां होणी वड्डे वड्डे मॉलां ने तुहाडियां निक्कियां मोटियां दुकानां खा जाणियां जिवें वड्डा वड्डी मछली छोटी मछली नूं खा जांदी आ। इह तुहानूं की लगता भी इकला किसान की गल आ नहीं अगला जो वड्डे वड्डे मॉल खोल दिते निक्कियां मोटियां दुकानां नूं किहने पुछणा हल्ला गुला कर रहे पर फिर भी आखे लग रहे ये भी एक बड़ी वधिया गल है कि जो माड़ी जी स्टेज तो अनाउंसमेंट होती भी आप जागते च रहना जे कि अज अज जे आप देखिए 26 तो लैके अज तक 15 दिन च आप शामिल हो गए 14-15 दिन किसी इलाके च कोई होर प्रोटेस्ट होया हुंदा चोरियां हुंदियां ने अग लाई जांदी आ साड़ फूक हुंदी आ बड़ा कुछ हुंदा पर 15 दिन मीडिया भावे बोले ना बोले अज एक वीर ने कविता लिखी सी है तो हिंदी सी उहने कहा भी वेखो इह किहो जिहा प्रोटेस्ट वा भी 15 दिन हो गए इहनां नूं बैठिआं नूं ना इहनां ने किसे दा नुकसान कीता ना चोरी कीती ना किसे गड्डी नूं अग लाई ना किसे दुकान नूं अग लाई मतलब क्यों भी ये बड़ा शांति नाल चल रहा ते नाले असीं इत्थे इदां लाउण नहीं आए असीं इत्थे अपने हक की गल करना कि साडे जिहड़े पंजाब नूं हक मिलने चाहीदे आ वो साडे कोल खोए गए आ वो सानूं दित्ते जाण कल्ले 3 वो जिहड़े बिल पास होए आ उहनां दी गल ही नहीं आ इहदे नाल बड़ा कुछ आ भावें पंजाब दे पाणियां दी गल आ इहदे नाल बहुत कुछ आ जिहड़े धक्के शुरू तों हुंदे आए आ। तो खैर जिहड़ी आपां गल करना कि हुण तुसीं वेखो भी असीं
ਜਿੰਨੇ ਵੀ ਆਪਾਂ ਕਿਸਾਨ ਭਰਾ ਜਿੰਨੇ ਵੀ ਬੈਠੇ ਆਪਾਂ ਵੋਟਾਂ ਪਾ ਕੇ ਪੋਲੀਟੀਕਲ ਬੰਦਿਆਂ ਨੂੰ ਖੜਾ ਕਰਦੇ ਹਾਂ, ਉਹਨਾਂ ਦੇ ਚਾਹੀਦੇ ਸਭ ਤੋਂ ਅੱਗੇ ਉਹ ਬਹਿੰਦੇ। ਅੱਜ ਉਹਨਾਂ ਨੂੰ ਸ਼ਰਮ ਆ ਰਹੀ ਆ ਨਾ, ਤੁਸੀਂ ਵੇਖੋ ਅੱਜ ਉਹਨਾਂ ਨੂੰ ਸ਼ਰਮ ਆ ਰਹੀ ਵੀ ਇਹਨਾਂ ਭਰਾਵਾਂ 'ਚ ਆਉਣ ਲੱਗਿਆ ਉਹਨਾਂ ਨੂੰ ਸ਼ਰਮ ਆ ਰਹੀ ਆ। ਦੇਖੋ ਤੁਹਾਨੂੰ ਕਿਸੇ ਨੂੰ ਕੋਈ ਲੁਕੋ ਨਹੀਂ ਆ, ਤੁਸੀਂ ਹੁਣ ਅਸੀਂ ਜਾਂਦੇ ਹਾਂ ਸ਼ਰੇਆਮ ਸਟੇਜ 'ਤੇ ਜਾਂਦੇ ਹਾਂ, ਇੱਥੇ ਉਹਨਾਂ ਨੂੰ ਸ਼ਰਮ ਆ ਰਹੀ ਆ, ਲੱਜਾ ਆ ਰਹੀ। ਕਿਉਂ? ਮੈਂ ਇੱਥੇ ਹਰ ਇੱਕ ਪਾਰਟੀ ਦੇ ਬੰਦੇ ਦੀ ਗੱਲ ਕਰ ਰਿਹਾ, ਇੱਕ ਦੀ ਨਹੀਂ। ਮੈਂ ਨਹੀਂ ਕਰਿਆ ਵੀ ਕਾਂਗਰਸ ਜਾਂ ਅਕਾਲੀ ਜਾਂ ਕੋਈ ਆਮ ਪਾਰਟੀ, ਹਰ ਇੱਕ ਨੂੰ ਆਪਣਾ ਚਿਹਰਾ ਲੁਕਾਉਣਾ ਪੈ ਰਿਹਾ। ਮਜ਼ਾ ਤਾਂ ਅਸੀਂ ਸਾਹਮਣੇ ਆਣ ਕੇ ਬਹਿੰਦੇ, ਆਪਾਂ ਲੋਕ ਹੀ ਆ। ਹੁਣ ਇਹ ਚੀਜ਼ਾਂ ਆ ਜਿਹੜਾ ਆਪਾਂ ਹੁਣ ਜਿਹੜੇ ਇੱਥੇ ਪਤਾ ਨਹੀਂ ਹੁਣ ਕਿੰਨੇ ਦਿਨ ਆਪਾਂ ਨੂੰ ਇੱਥੇ ਬਹਿਣਾ ਪੈਣਾ, ਕਿੰਨੇ ਦਿਨ ਆਪਾਂ ਨੂੰ ਨਹਾਉਣਾ ਪੈਣਾ। ਅਸੀਂ ਤੇ 25 ਨੂੰ ਅਸੀਂ ਦਰਾਏ ਸੀ, 26 ਨੂੰ ਅਸੀਂ ਸ਼ੰਭੂ ਬਲਟ ਸੀ, 27 ਨੂੰ ਅਸੀਂ ਉਦਣ ਦੇ ਨਾਲ ਆਏ ਹਾਂ। ਪਰ ਅਸੀਂ ਮਹਿਸੂਸ ਕਰ ਰਹੇ ਹਾਂ ਵੀ ਚਾਹੀਦਾ ਤੇ ਅਸੀਂ ਵੀ ਉਹ ਲੋਕ ਆਣ ਕੇ, ਜੇ ਮੰਨ ਲਓ ਉਦਣ ਦੇ ਲੀਡਰ ਅੱਗੇ ਬੈਠੇ ਹੁੰਦੇ ਉਦਣ ਦੇ ਨਾਲ ਤੁਰਦੇ, ਕੀ ਆਪਣੇ ਚੋਂ ਕਿਸੇ ਨੂੰ ਕਹਿਣਾ ਸੀ ਤੁਸੀਂ ਘਰ ਨੂੰ ਚੱਲ ਜਾਓ? ਕਿਸੇ ਨੂੰ ਨਹੀਂ ਕਹਿਣਾ, ਪਰ ਉਹਨਾਂ ਨੂੰ ਪਤਾ ਅਸੀਂ ਜਾਈਏ ਕਿਹੜੇ ਮੂੰਹ ਨਾਲ, ਕਿਉਂਕਿ ਬਾਹਰੋਂ ਵੇਖਣ ਨੂੰ ਲੱਗਦਾ ਵੀ ਇਹ ਲੋਕ ਵੱਖਰੇ ਨੇ, ਅੰਦਰੋਂ ਹੈਗੀਆਂ ਉਹਨਾਂ ਦੀਆਂ ਕੱਟ ਪੁਤਲੀਆਂ, ਉਹਨਾਂ ਦੇ ਇਸ਼ਾਰਿਆਂ ਤੇ ਨੱਚਦੇ ਆ। ਤੋ ਜਿਹੜਾ ਮੋਦੀ ਇਹਨੂੰ ਪ੍ਰਾਈਮ ਮਿਨਿਸਟਰ ਕਹਿਣ ਦੀ ਬਜਾਏ ਇਹ ਕਹੋ ਵੀ ਇਹ ਅੰਬਾਨੀਆਂ ਅਡਾਨੀਆਂ ਦਾ ਇੱਕ ਨੌਕਰ, ਨੌਕਰ ਤੋਂ ਵੱਧ ਕੇ ਦੀ ਕੋਈ ਵੀ ਹੈਸੀਅਤ ਨਹੀਂ ਹੈ, ਇਹ ਉਹਨਾਂ ਨੂੰ ਖੁਸ਼ ਕਰ ਰਿਹਾ। ਸਿੱਧੀ ਭਾਸ਼ਾ 'ਚ ਗੱਲ ਕਰੀਏ, ਰਾਜ ਸ਼ੇਰੇ ਪੰਜਾਬ ਮਹਾਰਾਜ ਰਣਜੀਤ ਸਿੰਘ ਦਾ ਵੀ ਰਿਹਾ, ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਕੀਤਾ ਵਾ, ਪਰ ਉਸ ਰਾਜ ਵਿੱਚ ਉਹਨਾਂ ਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ। ਬਾਣੀ ਦਾ ਵਾਕ ਹੈ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੁਲਭੁਤ ਸਭ ਦਿਲ ਸਚਾਰ ਕੇ ਝੂਠੇ ਕਰ ਦਰਵਾਜ਼ਾ। ਇੱਥੇ ਕਈ ਆਏ ਤੇ ਕਈ ਚਲੇ ਗਏ, ਜੇ ਇੱਥੇ ਔਰੰਗਜ਼ੇਬ ਨਹੀਂ ਗਿਆ, ਇੱਥੇ ਬਾਬਰ ਨਹੀਂ ਗਿਆ, ਜੇ ਇੱਥੇ ਫਰਕਸ਼ਰ ਨਹੀਂ ਗਿਆ, ਵੱਡੇ ਵੱਡੇ ਜ਼ੁਲਮ ਕਰਨ ਵਾਲੇ ਨਹੀਂ ਗਏ, ਤੇ ਰਹਿਣਾ ਕਿਸੇ ਨੇ ਨਹੀਂ ਆ। ਹੁਣ ਤੁਸੀਂ ਵੇਖੋ ਵੀ ਇੱਥੇ ਸੋਸ਼ਲ ਮੀਡੀਆ ਚੋਪਾ, ਜੇ ਆਪਾਂ ਵੇਖਿਆ ਨੈਸ਼ਨਲ ਮੀਡੀਆ ਚੋਪਾ, ਸੋਸ਼ਲ ਮੀਡੀਆ ਮਾੜੀ ਮੋੜ ਖਬਰ ਵਿਖਾ ਰਿਹਾ, ਉਹ ਵੀ ਇਹਨਾਂ ਇੰਟਰਨੈਟ ਦੀ ਸਪੀਡ ਘੱਟ ਕੀਤੀ ਹੈ। ਤੁਸੀਂ ਵੇਖੋ ਇੱਥੇ ਜਦੋਂ ਬਿਲਕੁਲ ਆਪਾਂ, ਕਿਉਂਕਿ ਮੈਂ ਹੁਣ ਬਿਲਕੁਲ ਉਦੋਂ ਅਸੀਂ ਬਿਲਕੁਲ ਸਾਡਾ ਉੱਥੇ ਲੱਗ ਗਏ ਸਟਾਲ, ਅਸੀਂ ਸਟੇਜ ਦੇ ਬਿਲਕੁਲ ਲੱਗ ਗਏ, ਉੱਥੋਂ ਆਪਾਂ ਜੋ ਜੋ ਪੰਜਾਬ ਵੱਲ ਨੂੰ ਜਾਂਦੇ ਹਾਂ ਇੱਥੇ ਆ ਕੇ ਮਾੜੀ ਮੋੜ ਰੇਂਜ ਆਉਂਦੀ, ਉੱਥੇ ਬਿਲਕੁਲ ਨਹੀਂ ਆ ਰਹੀ। ਕਿਉਂ? ਉਹ ਨਹੀਂ ਚਾਹੁੰਦੇ ਵੀ ਇੱਥੋਂ ਦੀ ਖਬਰ ਲੋਕਾਂ ਤੱਕ ਜਾਵੇ। ਜੇ ਤੁਸੀਂ ਸੱਚੇ ਜੇ ਲੋਕਾਂ ਨੂੰ, ਅਸੀਂ ਕਿਹੜੇ ਇੱਥੇ ਗੋਲੀ ਚਲਾ ਰਹੇ ਹਾਂ? ਤੁਹਾਨੂੰ ਪਤਾ ਹੋਊਗਾ ਜਦੋਂ ਪਹਿਲੇ ਦਿਨ ਇੱਥੇ ਪੱਤਰਕਾਰ ਆਣ ਕੇ ਪੁੱਜੇ, ਕਹਿੰਦੇ ਸੀ ਇਹ ਕਿਸਾਨਾਂ ਦਾ ਧਰਨਾ ਨਹੀਂ ਆ, ਇਹ ਖਾਲਿਸਤਾਨੀਆਂ ਦਾ ਧਰਨਾ ਵਾ। ਸ਼ਾਇਦ ਤੁਹਾਨੂੰ ਪਤਾ ਹੋਏਗਾ, ਤੁਸੀਂ ਸੁਣਿਆ ਹੋਏਗਾ ਖ਼ਬਰਾਂ, ਉਹਨਾਂ ਕਹੇ ਖਾਲਿਸਤਾਨੀਆਂ ਦਾ ਧਰਨਾ। ਤੇ ਰਾਜਸਥਾਨ ਦੇ ਇੱਕ ਵੀਰ ਨੇ ਕਿਹਾ, ਕਹਿੰਦਾ ਵੀ ਜੇ ਤੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਆਏ ਆ, ਮਜ਼ਦੂਰ ਇੱਥੇ ਆਪਣੀਆਂ ਮੰਗਾਂ ਲੈ ਕੇ ਆਏ, ਜੇ ਇਹ ਇਹ ਆਪਣੀਆਂ ਮੰਗਾਂ ਲੈ ਰਿਹਾ ਤੇ ਇਹ ਖਾਲਿਸਤਾਨੀ ਤੇ ਮੈਂ ਨਹੀਂ ਖਾਲਿਸਤਾਨੀ। ਜੇ ਕਿਸਾਨ ਆਪਣੀ ਹੱਕ ਦੀ ਗੱਲ ਕਰ ਰਿਹਾ ਤੇ ਉਹਨੂੰ ਤੁਸੀਂ ਕਿਤੇ ਕਹੋ ਵੀ ਇਹ ਖਾਲਿਸਤਾਨੀ ਤੇ ਮੈਂ ਨਹੀਂ ਖਾਲਿਸਤਾਨੀ। ਹੁਣ ਤੁਸੀਂ ਦੇਖੋ ਗੰਦੇ ਇੱਥੇ ਹਿੰਦੂ ਲੜਕੀਆਂ ਪ੍ਰਸ਼ਾਦੇ ਵੀ ਤਿਆਰ ਕਰ ਰਹੀਆਂ ਆਪਣੇ ਪਰਿਵਾਰਾਂ ਦੇ ਨਾਲ ਧਿਆਨ ਕੇ। ਮੁਸਲਮਾਨ ਭਰਾ ਜਿਹੜੇ ਮਲੇਰਕੋਟਲੇ ਦੇ, ਉਹਨਾਂ ਨੇ ਉੱਥੇ ਚੌਲਾਂ ਦਾ ਲੰਗਰ ਲਾਇਆ। ਜਿੰਨਾ ਮਜ਼ਬਾਂ ਨੂੰ ਪਾੜ ਕੇ ਰਾਜ ਕਰਨ ਦੀਆਂ ਗੱਲਾਂ ਕਰਦੇ ਆ, ਜੋ ਸਾਰੇ ਮਜ਼ਬ ਇਕੱਠੇ ਇੱਥੇ ਵੇਖੋ ਤੁਸੀਂ, ਤੁਹਾਨੂੰ ਹਿੰਦੂ ਵੀ ਇਸ ਅੰਦੋਲਨ ਚ ਮਿਲੂਗਾ, ਤੁਹਾਨੂੰ ਮੁਸਲਮਾਨ ਵੀ ਇਸ ਅੰਦੋਲਨ ਚ ਮਿਲੂਗਾ, ਤੁਹਾਨੂੰ ਸਿੱਖ ਵੀ ਮਿਲੂਗਾ, ਤੁਹਾਨੂੰ ਕ੍ਰਿਸਚਨ, ਹਰ ਇੱਕ ਮਜ਼ਬ ਦਾ ਬੰਦਾ ਮਿਲੂਗਾ, ਹਰ ਇੱਕ ਵਿਅਕਤੀ ਇੱਥੇ ਬੈਠਾ। ਕਿਉਂ? ਕਿਉਂਕਿ ਇਹ ਮੁੱਦਾ ਸਾਡਾ ਸਾਂਝਾ। ਪਹਿਲੀ ਵਾਰੀ ਲੱਗਾ ਸੀ ਵੀ ਸ਼ਾਇਦ ਇਹ ਇਕੱਲਾ ਅੰਦੋਲਨ ਪੰਜਾਬ ਦਾ, ਪਰ ਇਹ ਹੁਣ ਪੰਜਾਬ ਦਾ ਨਾਂ ਰਹਿ ਕੇ ਇਹ ਹੌਲੀ ਹੌਲੀ ਹਰਿਆਣਾ, ਰਾਜਸਥਾਨ, MP, ਬਿਹਾਰ, UP, ਪੂਰਾ ਦੇਸ਼, ਜੇ ਪੂਰਾ ਦੇਸ਼ ਰਹਿ ਗਈ ਤੇ ਪੂਰੀ ਦੁਨੀਆਂ ਦਾ ਬਣ ਗਿਆ। ਹੁਣ ਇਹਦੇ ਵੱਲ ਵੇਖ ਕੇ ਸਾਊਥ ਅਫਰੀਕਾ ਵਰਗੇ ਵਿੱਚ ਵੀ ਮਾਰਿਆ, ਜਿਹੜੇ 90 ਕਿਸਾਨ ਸੀ ਉਹਨਾਂ ਦੇ ਅੰਦਰ ਵੀ ਯੁੱਧ ਪੈਦਾ ਹੋਈ ਕਿ, ਕਿਉਂਕਿ ਬਾਹਰਲੀਆਂ ਕੰਟਰੀਆਂ ਵਿੱਚ ਵੀ ਅਮੀਰ ਘਰਾਣਿਆਂ ਨੇ, ਅਮੀਰ ਜਿਹੜੇ ਘਰਾਣੇ ਸੀ ਉਹਨਾਂ ਨੇ ਛੋਟੇ ਕਿਸਾਨਾਂ ਨੂੰ ਨੱਪਿਆ। ਇਹ ਕਾਨੂੰਨ ਅਗਲਿਆਂ ਪਹਿਲਾਂ ਬਾਹਰਲੀਆਂ ਕੰਟਰੀਆਂ ਨੇ ਲਾਗੂ ਕਰਕੇ ਵੇਖਦੇ ਆ, ਪਰ ਅੱਜ ਉਹ ਇੱਧਰ ਨੂੰ ਨਹੀਂ ਕੀਤਾ ਤੇ ਪੰਜਾਬ ਦੇ, ਕਿਉਂਕਿ ਬਹੁਤੇ ਉਹ ਤਾਂ ਪਤਾ ਨਹੀਂ। ਮੈਂ ਨੌਜਵਾਨ ਵੀਰਾਂ ਨੂੰ ਕਿਹਾ ਤੁਸੀਂ ਟਰੱਕਾਂ ਦੇ ਉੱਤੇ ਆ, ਟਰੈਕਟਰਾਂ ਉੱਤੇ ਗਾਣੇ ਲਾ ਕੇ ਹੁਣ ਹੁਣ ਕਰਕੇ ਇਹਨੂੰ ਭਾਈਆਂ ਥੋੜ੍ਹਾ ਜਿਹਾ ਬੈਠ ਕੇ ਸੁਣੋ, ਤੁਹਾਨੂੰ ਪਤਾ ਤਾਂ ਲੱਗੇ ਜੰਗ ਹੈ ਕੀ ਆ। ਇੱਥੇ ਕੋਈ ਅਸੀਂ ਮੇਲਾ ਦੇਖਣ ਗਏ ਨਹੀਂ ਹੈਗੇ, ਨਾ ਇਹ ਮੇਲਾ ਹੈ ਹੀ ਆ, ਅਸੀਂ ਤੇ ਇੱਥੇ ਆਪਣੇ ਹੱਕ ਵਾਸਤੇ ਬੈਠੇ ਹਾਂ। ਤੇ ਜੇ ਸਾਨੂੰ ਆਪਣੇ ਮੁੱਦੇ ਦਾ ਨਹੀਂ ਪਤਾ, ਜੇ ਸਾਨੂੰ ਆਣ ਕੇ ਕੋਈ ਪੱਤਰਕਾਰ ਪੁੱਛ ਲਵੇ ਆਣ ਕੇ ਵੀ ਅਸੀਂ ਕਾਹਦੇ ਲਈ ਬੈਠੇ ਹਾਂ, ਜੇ ਅਸੀਂ ਕਿਸੇ ਨੂੰ ਗੱਲ ਦੱਸ ਹੀ ਨਾ ਪਾਏ, ਮੰਨ ਲਓ ਅਜੇ ਤੇ ਸੋਸ਼ਲ ਮੀਡੀਆ ਦੇ ਵਿੱਚ ਨਹੀਂ ਆ ਰਿਹਾ, ਕਿਉਂਕਿ ਉਹ ਗੋਦੀ ਮੀਡੀਆ ਨੂੰ ਵਿੱਚ ਬੈਠਣ ਦਿੰਦੇ ਨਹੀਂ ਆ। ਦੇਖੋ ਪੱਤਰਕਾਰ ਵੀ ਦੋ ਕਿਸਮ ਦਾ, ਇੱਕ ਪੱਤਰਕਾਰ ਆ ਤੁਹਾਡੇ ਕਿਸਾਨ ਦੇ ਪੱਖ 'ਚ ਹੋ ਕੇ ਤੁਹਾਡੇ ਨਾਲ ਕੁਐਸਚਨ ਕਰਦਾ, ਇੱਕ ਪੱਤਰਕਾਰ ਆ ਜਿਹੜਾ ਪਹਿਲਾਂ ਹੀ ਸਰਕਾਰ ਵੱਲ ਹੋ ਕੇ ਤੁਹਾਨੂੰ ਉਹ ਘੇਰਨ ਦੀ ਕੋਸ਼ਿਸ਼ ਕਰਦਾ। ਅਜੇ ਤੇ ਉਸ ਮੀਡੀਆ ਨੂੰ, ਉਸ ਉਹ ਪੱਤਰਕਾਰਾਂ ਨੂੰ ਇਹਨਾਂ ਧਰਨਿਆਂ 'ਚ ਆਉਣ ਦਾ ਹੱਕ ਹੀ ਨਹੀਂ ਹੈਗਾ, ਕਿਉਂਕਿ ਉਹ ਘੇਰ ਲੈਂਦੇ ਆਪਣੇ ਉਸੇ ਵੇਲੇ ਵੀਰ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ,
ਜਿੰਨੇ ਵੀ ਵੀਰ ਇਹਨਾਂ ਅੰਦੋਲਨਾਂ ਦੇ ਵਿੱਚ ਸ਼ਾਮਲ ਆ, ਸਾਡਾ ਫਰਜ਼ ਬਣਦਾ ਅਸੀਂ ਇਸ ਸਮੇਂ ਨੂੰ ਸਫਲਾ ਬਣਾਈਏ। ਸਫਲਾ ਬਣਾਉਣ ਦਾ ਅਰਥ ਕੀ ਵੀ ਇੱਥੇ ਬੈਠ ਕੇ ਮੰਥਨ ਤੇ ਕਰੀਏ ਵੀ ਅਸੀਂ ਆਏ ਕਾਹਦੇ ਲਈ ਆ। ਮੈਨੇ ਕਿਹਾ ਹਰ ਇੱਕ ਨੂੰ ਪਤਾ ਹੋਊਗਾ, ਪਰ ਸਿੱਖਣ ਦੀ ਕੋਸ਼ਿਸ਼ ਕਰੀਏ। ਅਸੀਂ ਇੱਥੋਂ ਬਾਣਾ ਲਾਉਣੇ, ਅਸੀਂ ਦਿੱਲੀ ਤੈਨੂੰ ਨੱਪ ਦਾਂਗੇ, ਤੈਨੂੰ ਇੱਦਾਂ ਕਰ ਦੇਵਾਂਗੇ। ਗੱਲ ਹੁਣ ਕਰਮ ਦੀ ਆ, ਅਗਲਿਆਂ ਕਰਮ ਦੇ ਨਾਲ ਉਹ ਚਾਰ ਅੱਖਰ ਲਿਖਿਆ ਤੇ ਕਰਮ ਨਾਲ ਹੀ ਉਹ ਅੱਖਰ ਮਿਟਣੇ ਆ। ਇਸ ਨੁਕਤੇ ਨੂੰ ਮੈਂ ਕੱਲ ਵੀ ਸਟੇਜ ਤੇ ਗੱਲ ਬੋਲੀ ਸੀ ਵੀ ਆਪਾਂ ਨੂੰ ਲੋੜ ਆ। ਵੇਖੋ ਇੱਥੇ ਅਗਲੇ ਪਾੜਨਾ ਚਾਹੁੰਦੇ ਆ ਵੀ ਇਹ ਜਥੇਬੰਦੀਆਂ ਇਹ ਆਪਸ ਵਿੱਚ ਪਾੜ ਜਾਣ। ਵੇਖੋ ਇੱਥੇ ਹਰ ਕਿਸਮ ਦਾ ਬੰਦਾ, ਆਪਣੇ ਪੰਜਾਬੀਆਂ 'ਚ ਵੀ ਇੱਕ ਦੂਜੇ ਨਾਲ ਕਈ ਮਤਭੇਦ ਹੋਣਗੇ, ਪੋਲੀਟੀਕਲ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ ਹੈਗੇ ਆ ਨਾ। ਉਹ ਸਾਰੇ ਮਤਭੇਦ ਪੰਜਾਬ ਜਾ ਕੇ ਨਿਪਟਾਏ ਜਾਂਦੇ ਆ। ਇੱਥੇ ਜੰਗ ਸਾਡੀ ਇਕੱਠੀ ਹੋਣੀ ਚਾਹੀਦੀ ਹੈ। ਜਿਹੜੇ 12 ਮਿਸਲਾਂ ਸੀ, 12 ਮਿਸਲਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ, ਪਰ ਜਦੋਂ ਦੁਸ਼ਮਣ ਨਾਲ ਲੜਨਾ ਸੀ ਉਹ ਸਾਰੇ ਇਕੱਠੇ ਹੋ ਜਾਂਦੇ ਸੀ। ਉਹ ਕਹਿੰਦੇ ਸੀ ਆਪਣੀ ਲੜਾਈ ਬਾਅਦ ਵਿੱਚ ਨਿਬੇੜ ਲਵਾਂਗੇ। ਇੱਥੇ ਇਸ ਵਕਤ ਸਾਡਾ ਅਗਲੇ ਤੇ ਚਾਹੁੰਦੇ ਪਾੜੀਏ ਇਹਨਾਂ ਨੂੰ। ਹੁਣ ਜਦੋਂ ਮੰਨ ਲਓ ਇੱਦਾਂ ਦਸਤਾਰਾਂ ਵਾਲੇ ਉਹ 100 ਵੇਖਣ ਤੇ ਵੀਡੀਓ ਨੂੰ ਪਤਾ ਲੱਗ ਜਾਏ ਵੀ ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਉਹ ਤਾੜੀਆਂ ਮਾਰ ਲਗੇ। ਇਸ ਵਕਤ ਤੁਹਾਨੂੰ ਇੰਝ ਲੱਗਦਾ ਵੀ ਇੱਥੇ ਹਰ ਦਸਤਾਰ ਵਾਲਾ ਕੀ ਇੱਥੇ ਸਾਰੇ ਇਕੱਠੇ ਹੋ ਕੇ ਬੈਠੇ ਆ। ਅੰਦਰੋਂ ਤਾਂ ਕੰਬੇ ਪਏ, ਅੰਦਰੋਂ ਤੇ ਹਿੱਲੇ ਪਏ ਹੋ, ਪਰ ਜੇ ਅਸੀਂ ਜਾਪ ਕੇ ਅੱਜ ਮੈਨੂੰ ਕਈ ਵੀਰ ਉੱਥੇ ਪੁੱਛੇ ਇਹ ਬਣੂਗੀ ਗੱਲ ਜੀ, ਕਿਸੇ ਬੰਦੇ ਲੱਗੂਗੀ, ਅਸੀਂ ਇੱਕ ਦਿਨ ਆਣ ਕੇ ਪੁੱਛ ਰਹੇ ਜੀ ਬਣੂਗੀ ਗੱਲ, ਅਜੇ 15 ਦਿਨ ਹੀ, ਪਤਾ ਨਹੀਂ ਕਿੰਨੇ ਦਿਨ ਹੋਰ ਲੱਗਣੇ ਆ। ਅੱਜ ਸਾਨੂੰ 15ਵਾਂ ਦਿਨ ਆ ਇੱਥੇ। ਇਹ ਵੀ ਅਸੀਂ ਅੱਜ ਰਾਤ ਆਏ ਤੇ ਸਵੇਰੇ ਉੱਥੋਂ ਭੱਜਣਾ, ਤੇ ਬੰਦਾ ਉਹ ਪੁੱਛ ਰਿਹਾ ਇੱਕ ਰਾਤ ਲਈ ਆ ਜਾਣੇ, ਪਤਾ ਇਹ ਕਦੋਂ ਗੱਲ ਬਣੂਗੀ ਜੀ। ਇਹ ਕੋਈ ਚੌਲਾਂ ਦੀ ਥਾਲੀ ਨਹੀਂ ਹੈਗੀ ਵੀ ਉਹਨਾਂ ਨੇ ਫੜ ਕੇ ਸਾਨੂੰ ਖੜਾ ਦੇਣੀ। ਇਹਦੇ ਨੇ ਜਾਪਦਾ ਇਹ ਤੇ ਜਬਰ ਸਬਰ ਦਾ ਜਬਰ ਦਾ ਮੁਕਾਬਲਾ ਕਰਨਾ ਆਪਾਂ, ਜਿਹਨੂੰ ਪੰਜਾਬੀ ਚ ਪੁਰਾਣੇ ਬਜ਼ੁਰਗਾਂ ਦੇ ਜਰਿਆ ਧਰਿਆ ਸੀ। ਪੁਰਾਣੇ ਬਜ਼ੁਰਗ ਬੈਠੇ ਤੁਹਾਡੇ ਤੋਂ ਵੱਡੀ ਉਮਰ ਦੇ, ਸਾਡੇ ਦਾਦਾ ਜੀ ਦੀ ਉਮਰ ਦੇ, ਉਹ ਵੀ ਬੱਚਿਆਂ ਨੂੰ ਕਹਿੰਦੇ ਪੁੱਤ ਜਰਿਆ ਧਰਿਆ ਕੰਮ ਆਉਂਦਾ। ਇਸ ਵਕਤ ਜਰਨਾ ਵਾ, ਮਾੜੀ ਜੀ ਵੀ ਸਾਡੇ ਵੱਲੋਂ ਊਣ ਤਾਂ ਹੀ, ਮਾੜੀ ਜੀ ਵੀ ਸਾਡੇ ਵੱਲੋਂ ਕੋਈ 19 ਕੀ ਹੋ ਜਾਏ ਤੇ ਮੀਡੀਆ ਲੰਘਦਾ ਫਿਰਦਾ ਇਹਨਾਂ ਨੂੰ ਬਦਨਾਮ ਕਰੀਏ ਅਸੀਂ। ਪਰ ਇਹ 15 ਦਿਨਾਂ ਦਾ ਰਿਕਾਰਡ ਆ ਵੀ ਇਸ ਇਲਾਕੇ 'ਚ ਕੋਈ ਨਹੀਂ ਕਹਿੰਦਾ ਵੀ ਚੋਰੀ ਹੋਈ ਹੋਵੇ। ਇੱਥੇ ਹਰ ਇੱਕ ਆਣ ਕੇ ਪ੍ਰਸ਼ਾਦਾ ਪਾਣੀ ਛੱਕ ਰਿਹਾ। ਤੁਹਾਨੂੰ ਲੱਗਦਾ ਅੰਦੋਲਨ ਲੱਗ ਰਹੇ, ਧਰਨਾ ਲੱਗ ਰਿਹਾ, ਤਰ੍ਹਾਂ ਤਰ੍ਹਾਂ ਦੇ ਲੰਗਰ, ਤਰ੍ਹਾਂ ਤਰ੍ਹਾਂ ਦੀਆਂ ਪਿੰਨੀਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ। ਚਲੋ ਧੰਨਵਾਦ ਦਾ ਸਾਰਾ ਕੁਝ ਹੋਣਾ ਚਾਹੀਦਾ, ਇਹ ਜ਼ਰੂਰੀ ਆ, ਪਰ ਇੱਥੇ ਜਾਗਤੀ 'ਚ ਰਹਿਣ ਦੀ ਜ਼ਰੂਰਤ ਆ ਸਾਨੂੰ ਬੜੇ ਸੰਜਮ ਦੇ ਨਾਲ। ਅਗਲੇ ਚਾਹੁੰਦੇ ਆ ਇਹਨਾਂ ਕੋਲ ਮਾੜੀ ਜਿਹੀ ਗਲਤੀ ਹੋਵੇ। ਹੁਣ ਜਿਹੜੇ ਤੇ ਪਹਿਲਾਂ ਬੈਠੇ ਉਹਨਾਂ ਨੂੰ ਪਤਾ, ਜਿਹੜਾ ਨਵਾਂ ਆਉਂਦਾ ਉਹ ਕੋਈ ਟਰੈਕਟਰ ਉੱਤੇ ਬਕਸਾ ਲਾ ਕੇ ਵੱਡਾ, ਏਡੀ ਤੇਜ਼ ਨਾ ਮੀਡੀਆ ਚਾਹੁੰਦਾ ਤੁਹਾਨੂੰ ਅਸੀਂ ਇਹਨਾਂ ਨੂੰ ਨਿਸ਼ਾਨਾ ਬਣਾਈਏ ਕਿ ਆਪਾਂ ਚਾਹੁੰਦੇ ਵੀ ਅਸੀਂ ਇੱਥੋਂ ਲਾਸ਼ਾਂ ਲੈ ਕੇ ਜਾਈਏ। ਨਹੀਂ ਚਾਹੁੰਦੇ, ਆਪਾਂ ਨਾ ਜੰਗ ਕਰਨ ਆਏ ਹਾਂ, ਅਸੀਂ ਜੰਗ ਕਰਨ ਨਹੀਂ ਆਏ, ਅਸੀਂ ਆਪਣਾ ਹੱਕ ਮੰਗਣ ਆਏ ਹਾਂ ਕਿ ਸਾਡੇ ਜਿਹੜੇ, ਅਤੇ ਇਹ ਪੰਜਾਬ ਵੱਲ ਵੇਖ ਕੇ ਦੂਜੀਆਂ ਸਟੇਟਾਂ 'ਚ ਵੀ ਜਾਣ ਪਈ ਆ। ਪੰਜਾਬ ਵੱਲ ਵੇਖ ਕੇ ਹਰਿਆਣਾ ਉੱਠਿਆ, ਤੁਹਾਨੂੰ ਪਤਾ ਜਦੋਂ ਪਹਿਲਾਂ ਪੰਜਾਬ 'ਚੋਂ ਆਵਾਜ਼ ਉੱਠੀ ਸੀ ਉਦੋਂ ਹਰਿਆਣੇ 'ਚ ਇੰਨੀ ਆਵਾਜ਼ ਨਹੀਂ ਸੀ। ਮੈਨੂੰ ਯਾਦ ਆ ਮੈਂ ਜਦੋਂ 25 ਤਰੀਕ ਨੂੰ ਅਸੀਂ ਸਿਰਸੇ ਦੇ ਪਰਲੇ ਬੰਨੇ ਹਰਿਆਣੇ ਇੱਕ ਪਿੰਡ ਗਏ, ਉੱਥੇ ਮੈਂ ਅਸੀਂ ਪਿੰਡਾਂ 'ਚ ਪੁੱਛਿਆ ਜੀ ਤੁਹਾਡੇ ਵੀ ਇੱਧਰ ਆਵਾਜ਼ ਹੈਗੀ, ਕਹਿੰਦੇ ਹੈਗੀ, ਇੰਨੀ ਨਹੀਂ ਹੈਗੀ। ਪਰ 25, 26, 27 ਤੋਂ ਬਾਅਦ ਵੇਖੋ ਕਿੰਨੀ ਹਰਿਆਣੇ 'ਚੋਂ ਆਵਾਜ਼ ਉੱਠੀ। ਅੱਜ ਹਰਿਆਣਾ ਤੁਹਾਡੇ ਨਾਲ ਖਲੋਤਾ, ਅੱਜ ਹਰਿਆਣੇ 'ਚੋਂ ਦੁੱਧ ਆ ਰਿਹਾ, ਲੱਸੀ ਆ ਰਹੀ ਆ, ਉਹ ਸਬਜ਼ੀਆਂ ਲੈ ਕੇ ਇਸ ਧਰਨੇ 'ਚ ਪਹੁੰਚ ਰਹੇ। ਉਹ ਇਹ ਸੋਚ ਰਿਹਾ ਵੀ ਫਤਿਹਾਬਾਦ ਦੇ ਲਾਗੇ ਇੱਕ ਪਿੰਡ ਆ, 1 ਟਨ ਦੁੱਧ ਉਸ ਪਿੰਡ ਵਿੱਚੋਂ ਰੋਜ਼ ਆ ਰਿਹਾ, 16 ਟਰਾਲੀਆਂ ਇੱਕੇ ਪਿੰਡ 'ਚੋਂ ਆਈਆਂ ਇਸ ਧਰਨੇ 'ਚ। ਸਾਰਾ ਸੇਰਾ ਪੰਜਾਬ ਨੂੰ ਜਾਂਦਾ ਵੀ ਪੰਜਾਬ ਵੱਲ ਵੇਖ ਕੇ ਸਾਡੇ 'ਚ ਵੀ ਬਲ ਆਇਆ, ਕਿਉਂਕਿ ਪੰਜਾਬ ਨੇ ਕਿੰਨੇ ਦਿਨ ਟੋਲ ਪਲਾਜ਼ੇ ਬੰਦ ਕਰ ਛੱਡੇ। ਤੁਸੀਂ ਸਾਰੇ ਉਹਨਾਂ ਅੰਦੋਲਨ 'ਚ ਸ਼ਾਮਿਲ ਹੋਏ ਹੋਗੇ, ਤੁਸੀਂ ਸਾਰੇ ਸਰਹਾਲੀ ਗੱਲਾਂ ਤੋਂ ਆਏ ਜੇ, ਤੁਸੀਂ ਦੇਖਿਆ ਵੀ ਜਿਹੜੇ ਜਿੰਨੇ ਵੀ ਟੋਲ ਪਲਾਜ਼ੇ ਸੀ ਪੰਜਾਬ ਦੇ, ਆਪਣੇ ਕਿਸਾਨ ਭਰਾਵਾਂ ਨੇ ਕਿੰਨੀ ਦੇਰ ਬੰਦ ਕਰ ਛੱਡੇ। ਅਜੇ ਵੀ ਬੰਦ ਆ, ਦੂਜੀਆਂ ਸਟੇਟਾਂ 'ਚ ਨਹੀਂ ਸੀ, ਦੂਜੀਆਂ ਸਟੇਟਾਂ 'ਚ ਟੋਲਾਂ ਦੇ ਪੈਸੇ ਲੱਗਦੇ ਸੀ, ਉਹ ਪੰਜਾਬ ਵੱਲ ਵੇਖ ਕੇ ਦੂਜੀਆਂ ਸਟੇਟਾਂ 'ਚ ਵੀ ਬੰਦ ਆਇਆ। ਤੁਸੀਂ ਦੇਖੋ MP 'ਚੋਂ, ਬਿਹਾਰ 'ਚੋਂ, ਹਰ ਸਟੇਟ ਨੇ ਇਹ ਕਿਹਾ ਵੀ ਜੇ ਇਹ ਅੱਗੇ ਸਾਡੇ ਲੱਗੇ ਤਾਂ ਅਸੀਂ ਨਾਲ ਤੁਰਦੇ ਹਾਂ ਤੁਹਾਡੇ। ਵੇਖੋ ਕਿੱਡਾ ਵੱਡਾ ਬਲ ਮਿਲ ਰਿਹਾ, ਜਿੰਨੇ ਐਡਵੋਕੇਟ ਸਾਡੇ ਭਰਾ ਵਾ, ਭਾਵੇਂ ਸੁਪਰੀਮ ਕੋਰਟ ਦੇ ਆ, ਭਾਵੇਂ ਹਾਈ ਕੋਰਟ ਦੇ ਆ, ਕੱਲ੍ਹ ਕਿੱਦਾਂ ਆਣ ਕੇ ਸਟੇਜ 'ਤੇ ਬੈਠੇ ਸੀ। ਉਹ ਕਹਿੰਦੇ ਜੰਗ ਸਿਰਫ ਤੁਹਾਡੀ ਨਹੀਂ, ਜੰਗ ਸਾਡੀ ਵੀ ਹੈ। ਜਿਹੜੀਆਂ ਟਰੱਕਾਂ ਦੀਆਂ ਯੂਨੀਅਨਾਂ ਉਹ ਨਾਲ ਖਲੋ ਗਈਆਂ, ਕਿਉਂਕਿ ਇਹ ਜੇ ਅੱਜ ਨਾ ਜਾਗੇ ਆਪਾਂ 100 ਸਾਲ ਪਿੱਛੇ ਪੈ ਜਾਵਾਂਗੇ।
ਸੌਣ ਕਿਹਦਾ ਜੀ ਨਹੀਂ ਕਰਦਾ ਜੀ ਵੇਖੋ ਘਰ ਦੇ ਵਿੱਚ ਨੀਂਦ ਹਰ ਇੱਕ ਦਾ ਜੀ ਕਰਦਾ ਬੈੱਡ 'ਤੇ ਸੌਣ ਨੂੰ ਜੀ ਕਰਦਾ ਨੂੰ ਇੱਥੇ ਆਪਾਂ ਦੋ ਦਿਨ ਤਕਲੀਫ ਝੱਲਵਾਂਗੇ ਨੀਂਦ ਪੂਰੀ ਨਹੀਂ ਹੋਏਗੀ ਖਾਣ ਦੀ ਤਾਂ ਕੋਈ ਕਮੀ ਨਹੀਂ ਨੀਂਦ ਨਹੀਂ ਘਰ ਵਰਗੀ ਨੀਂਦ ਨਹੀਂ ਆਏਗੀ ਉਹ ਗੱਲ ਹੋਏਗੀ ਨਾ ਇਹ ਦੋ ਦਿਨ ਕਈਆਂ ਦਾ ਜੀ ਕਰਦਾ ਇੱਥੇ ਦੋ ਦਿਨ ਹਾਜ਼ਰੀ ਲਵਾ ਕੇ ਮੈਂ ਫਿਰ ਭੱਜ ਜਾਵਾਂ ਅਸੀਂ ਹੁਣ ਗੁਰਮਤਿ ਗਿਆਨ ਸ਼੍ਰੀ ਕਾਜ ਵੱਲੋਂ ਆਪਣਾ ਫਰਜ਼ ਸਮਝਿਆ ਵੀ ਇਹ ਅਸੀਂ ਤੁਹਾਡੇ ਲਈ ਨਹੀਂ ਬੈਠੇ ਅਸੀਂ ਆਪਣੇ ਲਈ ਬੈਠੇ ਜੇ ਅੱਜ ਨਾ ਜਾਗੇ ਤਾਂ ਪੀੜ੍ਹੀਆਂ ਸਾਡਾ ਕਾਲੇ ਅੱਖਰਾਂ 'ਚ ਨਾ ਲਿਖਣਗੇ ਜੇ ਇਹ ਅੰਦੋਲਨ ਮਹਾਰਾਜ ਕਰੇ ਸਫਲ ਹੋ ਜਾਏ ਇਸ ਅੰਦੋਲਨ ਨੂੰ ਉੱਦਾਂ ਹੀ ਯਾਦ ਕੀਤਾ ਜਾਏਗਾ ਜਿਵੇਂ ਪਹਿਲਾਂ ਮੋਰਚੇ ਲੱਗਦੇ ਰਿਹਾ ਵੀ ਸਾਡੇ ਬਜ਼ੁਰਗਾਂ ਨੇ ਸਾਡੇ ਬਦਲੇ ਕੁਝ ਕੀਤਾ ਸੀ ਨਹੀਂ ਤੇ ਅੰਦਾਨੀਆਂ ਅੰਬਾਨੀਆਂ ਨੂੰ ਅਸੀਂ ਸਿੱਧੀ ਗੱਲ ਕਹੀਏ ਵੀ ਆਪਾਂ ਘਰਾਂ ਜਾ ਕੇ ਸੌਂ ਜਾਣਾ ਤੇ ਸਾਡਾ ਸਾਰਾ ਕੁਝ ਅਗਲਿਆਂ ਨੇ ਹੜੱਪ ਕਰ ਜਾਣਾ ਪਰ ਇਹ ਨਾਲੇ ਵੀ ਇੱਕ ਚੇਤਾ ਹੋਰ ਰੱਖਣਾ ਆਪਾਂ ਜਦੋਂ 22 ਤਰੀਕ ਆਉਣੀ ਉਹਨਾਂ ਲੀਡਰਾਂ ਦੇ ਚਿਹਰੇ ਜ਼ਰੂਰ ਚੇਤੇ ਰੱਖਿਓ ਜਿਹੜੇ ਤੁਹਾਡੇ ਨਾਲ ਇਹਨਾਂ ਅੰਦੋਲਨਾਂ ਸ਼ਾਮਿਲ ਹੋਏ ਆ ਜਿਹਨੇ ਤੁਸੀਂ ਬੈਠੇ ਆਪਾਂ ਸਾਰੇ ਸਾਡੇ ਕੋਲ ਕੋਈ ਅਕਾਲੀਆਂ ਨੂੰ ਵੋਟ ਪਾਉਂਦਾ ਹੋਊਗਾ ਕੋਈ ਕਾਂਗਰਸ ਨੂੰ ਪਾਉਂਦਾ ਹੋਊਗਾ ਕੋਈ ਕਹੇਗਾ ਜੀ ਝਾੜੂ ਵਾਲੇ ਚੱਲੇ ਇੱਦਾਂ ਹੀ ਆ ਪਰ ਉਦੋਂ ਚਿਹਰੇ ਚੇਤੇ ਰੱਖਿਓ ਉਦੋਂ ਸਾਨੂੰ ਭੁੱਲ ਜਾਣੇ ਆ ਆਪਾਂ ਲੀਡਰ ਕਾਹਦੇ ਨਹੀਂ ਚੁਣਦੇ ਭਲਾ ਮੈਂ ਕੋਈ ਸਿਆਸੀ ਬੰਦਾ ਨਹੀਂ ਮੈਂ ਪ੍ਰਚਾਰਕ ਹਾਂ ਮੈਂ ਕਿਰਤੀ ਹਾਂ ਮੈਂ ਕਿਸਾਨ ਹਾਂ ਕਾਹਦੇ ਨਹੀਂ ਚੁਣਦੇ ਭਲਾ ਜੀ ਜੋ ਸਾਡੇ ਦੇ ਮੁਸ਼ਕਿਲ ਪਾਉਂਦੇ ਸਾਡੇ ਹੁਣ ਅਸੀਂ ਕਾਹਦੇ ਨਹੀਂ ਚੁਣਦੇ ਸਾਡੇ ਕੰਮ ਆਵੇ ਸਾਡੇ ਅੱਗੇ ਖਲੋਵੇ ਅੱਜ ਫਰਜ਼ ਬਣਦਾ ਸੀ ਨਾ ਅੱਜ ਫਰਜ਼ ਬਣਦਾ ਸੀ ਨਾ ਪਰ ਕਿੱਥੇ ਗਏ ਲੀਡਰ ਅੱਜ ਲੀਡਰ ਲੁਕਦੇ ਫਿਰਦੇ ਆਪਣੇ ਚਿਹਰੇ ਲੁਕਾਉਂਦੇ ਫਿਰਦੇ ਵੀ ਮਤਲਬ ਡਰਦੇ ਸਟੇਜ ਲਾ ਕੇ ਨਹੀਂ ਜਾਂਦੇ ਵੀ ਸਾਡਾ ਵਿਰੋਧ ਨਾ ਹੋਵੇ ਉਦਾਂ ਹੀ ਹੈ ਨਾ ਜੇ ਤੁਸੀਂ ਸੱਚੇ ਜੇ ਤੁਸੀਂ ਲੋਕਾਂ ਜਾਓ ਪਰ ਲੋਕਾਂ ਨੂੰ ਜਾਣ ਜੋਗੇ ਉਹ ਹੈ ਨਹੀਂ ਪਾਣੀ ਦਾ ਬੜਾ ਪਿਆਰਾ ਵਾਕ ਹੈ ਦੁੱਧ ਬਿਨ ਧੇਲ ਦੁੱਧ ਤੋਂ ਬਿਨਾਂ ਦਾਂ ਕਿਸੇ ਕੰਮ ਦੀ ਨਹੀਂ ਤੁਸੀਂ ਸਾਰੇ ਕਿਸਾਨੀ ਕਿੱਤੇ ਨਾਲ ਸੰਬੰਧ ਰੱਖਦੇ ਦੁੱਧ ਬਿਨ ਧੇਲ ਪੰਖ ਬਿਨ ਪੰਖੀ ਦਾਂ ਭਾਵੇਂ 70,000 ਦੀ ਲਿਆਂਦੀ ਹੋਵੇ ਤੇ ਦੁੱਧ ਦਿੰਦੀ ਹੋਵੇ ਤੇ ਉਹਨੂੰ ਇਸ਼ਨਾਨ ਵੀ ਕਰਾਈਦਾ ਉਹਦੇ ਸਿਰ ਤੇ ਪੱਖਾ ਵੀ ਲਾਈਦਾ ਤੇ ਉਹਨੂੰ ਪੱਠੇ ਵੀ ਇੱਦਾਂ ਹੀ ਆ ਦੁੱਧ ਦੇਣ ਵਾਲੀ ਗਾਂ ਗਵਾਚੇ ਉਹਦਾ ਰੱਸਾ ਲਾ ਦਈਏ ਹੋਵੇ 70,000-80,000 ਦੀ ਤੇ ਘਰ ਦੇ ਜੀਆਂ ਨੂੰ ਰੋਟੀ ਲਾਣੀ ਆਉਂਦੀ ਹੈ ਬੋਲ ਕੇ ਦੱਸੋ ਕੀ ਕਰੀਦਾ ਭਲਾ ਜਿੰਨੀ ਰੋਟੀ ਪੱਕੀ ਹੋਵੇ ਤੇ ਗਾਂ ਨਾ ਗਾਂ ਨਾ ਲੱਗੇ ਜਦੋਂ ਤੱਕ ਗਾਂ ਲੱਭਦੀ ਨਹੀਂ ਪਰਿਵਾਰ ਦੇ ਜੀਆਂ ਨੂੰ ਰੋਟੀ ਲੰਘਦੀ ਦੁੱਧ ਦਿੰਦੀ ਹੋਵੇ ਗਾਂ ਗਵਾ ਜਾਏ ਤੇ ਪਰਿਵਾਰ ਨੂੰ ਰੋਟੀ ਨਹੀਂ ਲੰਘਦੀ ਰੱਬ ਕੇ ਲਿਆਉਂਦਾ ਤੇ ਦੁੱਧ ਨਾ ਦਿੰਦੀ ਹੋਵੇ ਤੇ ਰਸਾ ਪੇ ਖੋਲ ਦਿੰਦਾ ਜਿਹੜੀਆਂ ਗਾਵਾਂ ਤੁਰੀਆਂ ਫਿਰਦੀਆਂ ਕਹਿੰਦੀ ਇਹ ਗੁਰੂ ਗੁਰੂ ਨਾਨਕ ਸਾਹਿਬ ਦਾ ਵਾਕ ਆ ਦੁੱਧ ਬਿਨ ਧੇਨ ਪੰਖ ਬਿਨ ਪੰਖੀ ਪੰਖੀ ਖੰਭਾਂ ਤੋਂ ਬਿਨਾਂ ਪੰਛੀ ਕਿਸੇ ਕੰਮ ਦਾ ਨਹੀਂ ਦੁੱਧ ਤੋਂ ਬਿਨਾਂ ਗਾਂ ਕਿਸੇ ਕੰਮ ਦੀ ਨਹੀਂ ਜਲ ਬਿਨ ਉਤਪਜ ਕਾਮ ਨਹੀਂ ਪਾਣੀ ਤੋਂ ਬਿਨਾਂ ਫਸਲ ਕਿਸੇ ਕੰਮ ਦੀ ਨਹੀਂ ਕਿਆ ਸੁਲਤਾਨ ਸਲਾਮ ਆ ਗੱਲ ਆ ਜਿਹੜਾ ਉਹ ਕਾਹਦਾ ਬਾਦਸ਼ਾਹ ਉਹ ਕਾਹਦਾ ਆਗੂ ਜਿਹਨੂੰ ਲੋਕੀ ਅੰਦਰੋਂ ਸਤਿਕਾਰ ਹੀ ਨਾ ਕਰਦੇ ਹੋਣ ਕਿਆ ਸੁਲਤਾਨ ਸਲਾਮ ਹੁਣਾ ਅੰਧੀ ਕੋਠੀ ਤੇਰਾ ਨਾਮ ਉਹ ਕਾਹਦਾ ਬਾਦਸ਼ਾਹ ਜਿਹਨੂੰ ਲੋਕੀ ਸਲਾਮ ਤੇ ਅੱਜ ਬਾਦਸ਼ਾਹ ਕਿੱਥੇ ਆਪਣੇ ਜਿਹੜੇ ਆਪਾਂ ਜੁੜੇ ਹਾਂ ਕਿੱਥੇ ਜੀ ਘਰਾਂ ਚ ਬੈਠੇ ਅੱਛਾ ਕਮਾਲ ਦੀ ਗੱਲ ਆ ਜਿਹਨਾਂ ਨੇ ਵੋਟਾਂ ਪਾ ਪਾ ਕੇ ਜਿਤਾਏ ਆ ਉਹ ਸੜਕਾਂ ਤੇ ਬੈਠੇ ਆ ਜਿਨ੍ਹਾਂ ਨੇ ਵੋਟਾਂ ਪਾ ਪਾ ਜਿਤਾਏ ਉਹ ਕਿੱਥੇ ਆ ਜੀ ਸੜਕਾਂ ਤੇ ਬੈਠੇ ਆ ਅੱਛਾ ਜਿਨ੍ਹਾਂ ਦੀ ਇੱਕ ਵੋਟ ਨਾਲ ਉਹ ਲੀਡਰ ਬਣੇ ਆ ਉਹ ਸੜਕ ਤੇ ਬੈਠਾ ਤੇ ਲੀਡਰ ਕਿੱਥੇ ਆ ਬੋਲੋ ਜੀ ਘਰਾਂ ਚ ਬੈਠੇ ਆ ਇਹ ਆਹ ਜਿਹੜੀਆਂ ਤੁਸੀਂ ਇੱਕ ਇੱਕ ਰਾਤ ਇਹਨਾਂ ਸੜਕਾਂ ਤੇ ਬਿਤਾਉਣੀ ਆ ਨਾ ਇਹ ਉਦੋਂ ਚਿਹਰੇ ਚੇਤੇ ਰੱਖਣੇ ਆ ਰਹਿਣਗੇ ਕਿ ਨਹੀਂ ਬੋਲੋ ਜੀ ਕਿ ਅੰਬਾਲਾ ਰੰਗ ਦੇ ਭੁੱਲ ਜਾਣਾ ਮਜ਼ਾ ਤਾਂ ਤਾਂ ਵਾ ਨਾ ਵੀ ਅੰਬਾਲਾ ਤੁਹਾਨੂੰ ਚੇਤਾ ਰਹੇ ਉੱਥੇ ਵੀ ਜੇ ਉੱਥੇ ਜਾ ਕੇ ਫਿਰ ਸ਼ਰਾਬਾਂ ਦੀਆਂ ਪੇਟੀਆਂ ਵੰਡਣੀਆਂ ਵੀ ਸਾਡਾ MLA ਆ ਜੀ ਸਾਡਾ MP ਮਾਫ ਕਰਨਾ ਫਿਰ ਤੇ ਸਾਡੇ ਵਾਸਤੇ ਲਾਂਤ ਸ਼ਬਦ ਵੀ ਛੋਟਾ ਹੋਊਗਾ ਫਿਰ ਲਾਂਤ ਸ਼ਬਦ ਵੀ ਸਾਡੇ ਹੱਥ ਛੋਟਾ ਹੋਊਗਾ ਵੀ ਜੇ ਅਸੀਂ ਫਿਰ ਜਾ ਕੇ ਉਹਨਾਂ ਲੀਡਰਾਂ ਦੇ ਤਲੇ ਚੱਟਣੇ ਆ ਤੇ ਫਿਰ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ ਫਿਰ ਮਾਰੀਏ ਟਰਾਲੀ ਕੇ ਪੇਟਰਾਂ ਨੂੰ ਸਿਰਫ ਤੇ ਘਰਾਂ ਜਾ ਕੇ ਸੋਈਏ ਚੁੱਪ ਕਰਕੇ ਜਿੱਥੇ ਇੱਕ ਨਾ ਧੱਕਾ ਹੋ ਰਿਹਾ ਇੱਥੇ ਇੱਕ ਪਿੰਡ ਅਸੀਂ ਗਏ ਆ ਥੋੜੇ ਦਿਨ ਪਹਿਲਾਂ ਉਸ ਪਿੰਡ ਚੋਂ ਇੱਕ ਵੀ ਟਰਾਲੀ ਨਹੀਂ ਸੀ ਆਈ ਇੱਥੇ ਤੇ 15-20 ਮਿੰਟ ਉੱਥੇ ਜਾ ਕੇ ਮੈਂ ਬੋਲਿਆ ਮੈਂ ਕਿਹਾ ਇਹ ਨਾ ਸੋਚੋ ਵੀ ਸਾਡੇ ਨਿਆਣੇ ਬਾਹਰ ਆ ਇਹ ਨਾ ਸੋਚੋ ਬਾਣੀ ਕਹਿੰਦੀ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਤੂੰ ਜਾਣ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੂੰ ਕੋਈ ਖਤਰਾ ਨਹੀਂ ਸੀ ਭਾਰੀ ਲਾਗੇ ਤਾਂ ਪ੍ਰਸ਼ਾਦੀ ਹਾਥੀ ਗੁਰੂ ਸਾਹਿਬ ਨੂੰ ਭੇਟ ਕਰ ਰਹੇ ਸੀ ਉਹਨਾਂ ਦੇ ਤੇ ਸਾਹਿਬਜ਼ਾਦੇ ਨੂੰ ਪਰਿਵਾਰ ਨੂੰ ਕੋਈ ਵੀ ਖਤਰਾ ਨਹੀਂ ਸੀ ਉਹਨਾਂ ਜਿੰਨੀਆਂ ਵੀ ਮੁਸੀਬਤਾਂ ਝੱਲੀਆਂ ਸਾਡੇ ਵੀ ਝੱਲੀਆਂ
ਅਸੀਂ ਪੁੱਤ ਕਹਿੰਦੇ ਹਾਂ ਬੋਲੋ ਜੀ ਗੁਰੂ ਗੋਬਿੰਦ ਉਹਨਾਂ ਦੇ ਤੇ ਪਰਿਵਾਰ ਨੂੰ ਸਮੱਸਿਆ ਕੋਈ ਨਹੀਂ ਸੀ ਉਹਨਾਂ ਦੇ ਚਾਰੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੋਚੀਏ ਸਾਹਿਬ ਮੁਸੀਬਤਾਂ ਕਾਹਦੇ ਲਈ ਚੱਲੀਆਂ ਸਾਡੇ ਲਈ ਸਾਡਾ ਬੰਦਾ ਕਹਿੰਦਾ ਮੇਰੇ ਤੇ ਦੋਵੇਂ ਨਿਆਣੇ ਬਾਹਰ ਆ ਮੇਰੀ ਕਿਹੜੀ ਉੱਥੇ ਜ਼ਮੀਨ ਆ ਮੈਂ ਕੋਈ ਜਾ ਕੇ ਟਰਾਲੀਆਂ ਤੇ ਉੱਥੇ ਸੌਵਾਂ ਤੇ ਪਿਆਰੇ ਜੇ ਤੂੰ ਇੱਥੇ ਮੈਂ ਰਾਖੀ ਕਰ ਸਕਦਾ ਤੂੰ ਜਿੱਥੇ ਮਰਜ਼ੀ ਜਿਸ ਮਰਜ਼ੀ ਤੇ ਚ ਆਪਣੀ ਜਾਇਦਾਦ ਬਣਾਉਣਾ ਰਾਖੀ ਤੇਰੇ ਕੋਲ ਉੱਥੇ ਵੀ ਨਹੀਂ ਹੋਣੀ ਨਹੀਂ ਹੋਣੀ ਇਹ ਗੱਲ ਪੱਕੀ ਹੈ ਜੇ ਤੂੰ ਕੋਈ ਇੱਥੇ ਜੇ ਤੂੰ ਇੱਥੇ ਵੀ ਨਾ ਜਾ ਸਕਦਾ ਵਾਹ ਵੀਰ ਕਹਿੰਦੇ ਸਾਡੇ ਹੁਣ ਇੱਥੇ ਇਹਦਾ ਇੱਥੇ ਮਸਲਾ ਜ਼ਮੀਨ ਦਾ ਨਹੀਂ ਆ ਇੱਥੇ ਮਸਲਾ ਇਹ ਆ ਕਿ ਅਗਲੇ ਤੁਹਾਡੇ ਘਰ ਤੱਕ ਪਹੁੰਚ ਰਿਹਾ ਹੁਣ ਇਹ ਘਾਟ ਕਾਹਦੀ ਭਲਾ ਘਾਟ ਆ ਐਜੂਕੇਸ਼ਨ ਦੀ ਅਸੀਂ ਆਪਣੀ ਐਨਰਜੀ ਕਿਹਨਾਂ ਕੰਮਾਂ 'ਚ ਵੇਸਟ ਕੀਤੀ ਤਾਸ਼ਾਂ ਖੇਡਣੀਆਂ ਰੈਲੀਆਂ ਤੇ ਚਲੇ ਗਏ ਮਾਰੀ ਛਾਲ ਤੇ ਅਕਾਲੀਆਂ ਦੀ ਰੈਲੀ ਮਾਰੀ ਛਾਲ ਤੇ ਕਾਂਗਰਸ ਦੀ ਰੈਲੀ ਮਾਰੀ ਛਾਲ ਤੇ ਆਮ ਪਾਰਟੀ ਦੀ ਰੈਲੀ ਮੈਂ ਤਾਂ ਆਮ ਪਾਰਟੀ ਦਾ ਨਾਂ ਲਿਆ ਤੁਸੀਂ ਇਹਨਾਂ ਸੋਚੋ ਮੈਂ ਕਿਸੇ ਧੜੇ ਦਾ ਮੈਂ ਕੋਈ ਕੁੱਪੜ ਰੰਗ ਬਰੰਗੇ ਬਾਹਰ ਦੇਖੋ ਜੀ ਇਹ ਪੱਗਾਂ ਬਦਲਦੇ ਆ ਅੰਦਰੋਂ ਸੋਚ ਉਹ ਬੋਲੋ ਪਿਆਰੇ ਤੁਹਾਡੀ ਕਿਹੜੀ ਫੋਟੋ ਵਾਲੀ ਆ ਇੱਕੋ ਜੀ ਆ ਹੁਣ ਸਾਡੀ ਸਮੱਸਿਆ ਪਤਾ ਕੀ ਆ ਹੁਣ ਆਹ ਮੁੱਦੇ ਸਮਝਾਉਣੇ ਪੈਦੇ ਆ ਕਿਉਂਕਿ ਅਸੀਂ ਪੜ੍ਹਦੇ ਨਹੀਂ ਹੈਗੇ ਅੱਜ ਪੁੱਛ ਕੇ ਦੇਖ ਰਹੇ ਕਿਸੇ ਨੂੰ ਕਿ ਸਾਡਾ ਕਦੇ ਆਪਣਾ ਰਾਜ ਰਿਹਾ ਅੱਜ ਅਸੀਂ ਹੁਣ ਲਿਟਰੇਚਰ ਲਿਆ ਕੇ ਇੱਥੇ ਵੰਡ ਰਹੇ ਹਾਂ ਵੀ ਵੱਧ ਤੋਂ ਵੱਧ ਅੱਜ ਸਾਡੇ ਵੀਰ ਭਾਈ ਗੁਰਸ਼ਰਨ ਸਿੰਘ ਇੱਕ ਟਰਾਲੀ 'ਚ ਗਏ ਉੱਥੇ ਨੌਜਵਾਨ ਪੜ੍ਹ ਰਹੇ ਸੀ ਅਸੀਂ ਕਿਹਾ ਇੱਥੇ ਸਮਾਂ ਵਾ ਪਤਾ ਨਹੀਂ ਆਪਾਂ ਨੂੰ ਕਿੰਨੇ ਦਿਨ ਰਹਿਣਾ ਪੈਣਾ ਜਿਹੜੇ ਨੌਜਵਾਨ ਵੀਰੋ ਪੜ੍ਹੋ ਸੇਵਾ ਕਰੋ ਇਹ ਤੁਹਾਡਾ ਅਕਸ਼ ਲੋਕਾਂ ਸਾਹਮਣੇ ਜਾ ਇੱਕ ਚੀਜ਼ ਤਾਂ ਮੈਂ ਕੱਲ ਵੀ ਸਟੇਜ ਤੇ ਬੋਲੀ ਸੀ ਵੀ ਪੰਜਾਬ ਦੇ ਮੱਥੇ ਤੇ ਤਲੰਟ ਲੱਗਾ ਸੀ ਕਿ ਪੰਜਾਬ 'ਚ ਸਿਰਫ ਨਸ਼ੇੜੀ ਰਹਿ ਗਏ ਆ ਪੰਜਾਬ ਦੇ ਨੌਜਵਾਨਾਂ ਨੇ ਉਹ ਦਾਗ ਧੋਤਾ ਕਿ ਪੰਜਾਬ 'ਚ ਅਜੇ ਵੀ ਇਹੋ ਜਿਹੇ ਗੱਭਰੂ ਨੌਜਵਾਨ ਹੈਗੇ ਆ ਜਿਹੜੇ ਨਸ਼ੇ ਨੂੰ ਹੱਥ ਆ ਤੁਸੀਂ ਧੀਆਂ ਪੁੱਤਾਂ ਵਾਲੇ ਦੇਖੋ ਕਿ ਸਾਰਾ ਪੰਜਾਬ ਹੀ ਨਸ਼ੇੜੀ ਆ ਕੁਝ ਹੋ ਸਕਦੇ ਹੁਣ ਮੰਨ ਲਓ ਮੇਰਾ ਪਿੰਡ ਧੁੰਦਾ ਸਾਡੇ ਪਿੰਡ 'ਚ 4000 ਵੋਟ ਆ 1000 ਨੌਜਵਾਨ ਆ ਉਹ 'ਚੋਂ 100 ਨੌਜਵਾਨ ਨਸ਼ਾ ਕਰਦਾ 900 ਤਾਂ ਨਹੀਂ ਨਾ ਕਰਦਾ ਹੁਣ ਮੀਡੀਆ ਨੇ 900 ਨਹੀਂ ਵਿਖਾਉਣਾ ਕੀ ਵਿਖਾਉਣਾ 100 ਵਿਖਾਉਣਾ ਹੁਣ ਇਹਦਾ ਤੁਸੀਂ ਆਪਣੇ ਪਿੰਡ ਹਿਸਾਬ ਲਾ ਲਓ ਕਿ ਤੁਸੀਂ ਤੁਹਾਡੇ ਪਿੰਡ 'ਚ ਸਾਰਾ ਨੌਜਵਾਨ ਨਸ਼ਾ ਕਰਦਾ ਕੁਝ ਪਰਸੈਂਟ ਕਰਦੇ ਆ ਪਰ ਅਗਲੇ ਤੁਹਾਨੂੰ ਇਹ ਬਦਨਾਮ ਕਰਦੇ ਵੀ ਸ਼ਾਇਦ ਜਿਵੇਂ ਸਾਰਾ ਪੰਜਾਬ ਹੀ ਨਸ਼ਿਆਂ 'ਚ ਰੁੜ ਗਿਆ ਆਪਾਂ ਬਚਾਈਏ ਨਸ਼ਿਆਂ ਤੋਂ ਆਪਣੇ ਆਪ ਨੂੰ ਆਪਣੇ ਹੱਕਾਂ ਪ੍ਰਤੀ ਲੜਨਾ ਸਿੱਖੀਏ ਇਹ ਤੁਹਾਡੇ ਆਪਣੇ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਹੈ ਬਲਾ ਆਹ ਜਿਹੜੀ ਇੱਥੋਂ ਤੱਕ ਦੇਖੋ ਅਗਲੇ ਨੂੰ ਬੜਾ ਰੰਗ ਦੇ ਰਿਹਾ ਗਲਤ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਖੇਤੀ ਦੀ ਨੀਂਹ ਰੱਖੀ ਹੈ ਖੇਤੀਬਾੜੀ ਕਿਸਾਨੀ ਸਾਡਾ ਇਕੱਲਾ ਧੰਦਾ ਨਹੀਂ ਹੈਗਾ ਇਹ ਸਾਡਾ ਵਿਰਸਾ ਵੀ ਆ ਇਹ ਸਾਡੀ ਵਿਰਾਸਤ ਵੀ ਆ ਜਿਹੜੀ ਖੇਤੀਬਾੜੀ ਆ ਨਾ ਉਹ ਇਕੱਲਾ ਬਿਜ਼ਨਸ ਥੋੜਾ ਆਪਣਾ ਇਹ ਵਿਰਸਾ ਵੀ ਆ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ ਸੀ ਭਲਾ ਉੱਥੇ ਖੇਤੀਬਾੜੀ ਦੀ ਹਲਵਾਇਆ ਸੀ ਨਾ ਗੁਰੂ ਨਾਨਕ ਸਾਹਿਬ ਨੇ ਹਲਵਾਇਆ ਫਿਰ ਵੇਖੋ ਤੁਹਾਡੇ ਵਿੱਚ ਕੋਈ ਗ੍ਰੰਥ ਸਿੰਘ ਪਾਠੀ ਸਿੰਘ ਵੀ ਬੈਠਾ ਹੋਏਗਾ ਗੁਰੂ ਸਾਹਿਬ ਨੇ ਜਦੋਂ ਕਿਸੇ ਨੂੰ ਸਮਝਾਇਆ ਨਾ ਪਾਣੀ ਦੀਆਂ ਉਦਾਹਰਨਾਂ ਦੇ ਕੇ ਤੇ ਜਦੋਂ ਬਿਜ਼ਨਸ ਵਪਾਰ ਦੀਆਂ ਗੱਲਾਂ ਕੀਤੀਆਂ ਸਭ ਤੋਂ ਪਹਿਲਾਂ ਕਿਸਾਨੀ ਕਿੱਤੇ ਦੀ ਐਗਜ਼ਾਮਪਲ ਦਿੱਤੀ ਹੈ ਮਨਹਾਲੀ ਮਹਾਰਾਜ ਨੂੰ ਪਤਾ ਨਾ ਜਦੋਂ ਉੱਦਮੀ ਦੀ ਗੱਲ ਆਈ ਤੇ ਕਿਸਾਨ ਦਾ ਨਾਂ ਲਿਆ ਸਭ ਤੋਂ ਪਹਿਲਾਂ ਦੁਕਾਨਦਾਰ ਨਹੀਂ ਉੱਠਦਾ ਕਿਸਾਨ ਉੱਠਦਾ ਵਾ ਸਭ ਤੋਂ ਪਹਿਲਾਂ ਕੌਣ ਉੱਠਦਾ ਜੀ ਜਦੋਂ ਤੁਸੀਂ ਬਲਦਾਂ ਨਾਲ ਵਾਹੀ ਕੀਤੀ ਹੈ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਉੱਠਦਾ ਗੁਰੂ ਨਾਨਕ ਸਾਹਿਬ ਨੂੰ ਪਤਾ ਨਾ ਕਹਿੰਦੇ ਮਨ ਹਾਰੀ ਆਪਣੇ ਮਨ ਨੂੰ ਕਿਸਾਨ ਦੀ ਤਰ੍ਹਾਂ ਉਦਮੀ ਬਣਾ ਲਾ ਮਨ ਹਾਰੀ ਕਿਸਾਨੀ ਕਰਨੀ ਸ਼ਰਮ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰਸ ਗਰੀਬੀ ਇੱਕ ਉਦਾਹਰਨ ਹੋ ਗਈ ਦੂਜੀ ਅਮਲ ਕਰ ਧਰਤੀ ਇਹ ਸਿਰਜਾਗ ਦਾ ਸ਼ਬਦ ਆ ਬੀਜ ਸ਼ਬਦ ਉਹਦਾ ਸੱਚ ਕੀ ਆਪ ਨਿਤ ਦੇ ਪਾਣੀ ਹੋਏ ਕਿਰਸਾਨ ਇਮਾਮ ਜਮਾਇਲ ਹੈ ਗੁਰੂ ਰਾਮਦਾਸ ਦਾ ਬਚਨ ਹੈ ਕਿਰਸਾਣੀ ਕਿਰਸਾਨ ਕਰੇ ਲੋਚੇ ਜੀਉ ਲਾਏ ਹਲ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ ਹੁਣ ਇਹ ਤੋਂ ਪਤਾ ਲੱਗਦਾ ਵੀ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਕਿਸਾਨੀ ਕਿੱਤੇ ਦੀਆਂ ਐਗਜ਼ਾਮਪਲਾਂ ਦੇ ਕੇ ਮਨੁੱਖ ਮਾਤਰ ਨੂੰ ਸਮਝਾਇਆ ਤੇ ਕਿਸਾਨੀ ਮੁੱਢ ਵਾ ਠੀਕ ਆ ਸਾਨੂੰ ਆਉਣ ਵਾਲੇ ਸਮੇਂ ਦੇ ਤਰੀਕੇ ਬਦਲਨੇ ਪੈਣਗੇ ਕਿਸਾਨੀ ਦੇ ਤਰੀਕੇ ਬਦਲਨੇ ਪੈਣਗੇ ਕਿਉਂਕਿ ਵੇਖੋ ਅਗਲਿਆਂ ਸਾਨੂੰ ਮਾਰਿਆ ਕਿੱਦਾਂ ਜਦੋਂ ਹਰੀ ਕ੍ਰਾਂਤੀ ਦੀ ਗੱਲ ਆਈ ਅਗਲਿਆਂ ਨੇ ਲਿਆ ਕੇ ਉਹ ਬੀਜ ਲੈ ਕੇ ਨੀ ਤੇ ਖਾਦਾਂ ਤੋਂ ਬਿਨਾਂ ਸਪਰੇਆਂ ਤੋਂ ਬਿਨਾਂ ਵੀ ਆਪਣੀਆਂ ਫਸਲਾਂ ਹੁੰਦੀਆਂ ਸੀ ਪਹਿਲਾਂ ਪਰ ਅਗਲਿਆਂ ਨੇ ਹਾਈਬ੍ਰਿਡ ਬੀਜ ਲਿਆ ਕੇ ਸਾਡੀਆਂ ਫਸਲਾਂ ਤੇ ਵੱਧ ਹੋਈਆਂ ਪਰ ਨਾਲ ਸਾਡੀਆਂ ਜ਼ਮੀਨਾਂ ਨੂੰ ਨਸ਼ੇੜੀ ਵੀ ਬਣਾਇਆ ਗਿਆ ਜ਼ਮੀਨਾਂ ਨੂੰ ਨਸ਼ੇੜੀ ਵੀ ਬਣਾ ਨਹੀਂ ਤੇ ਉਹ ਕਣਕਾਂ
ਜੇ ਆਪਾਂ ਉਹ ਕਣਕਾਂ ਮੰਨ ਲਓ ਕਣਕ ਘੱਟ ਨਿਕਲਦੀ ਸੀ ਪਰ ਕਣਕ ਨੂੰ ਖਾਦ ਸਪਰੇਅ ਕਰਨੀ ਸੀ ਪੈਂਦੀ ਰੂੜੀਆਂ ਨਾਲ ਹੀ ਕਣਕ ਹੋ ਜਾਂਦੀ ਸੀ ਅਗਲਿਆਂ ਆਪਣੇ ਲਾਲਚ ਵਸ ਉਹਨਾਂ ਨੂੰ ਪਤਾ ਸੀ ਕਿ ਪੂਰੇ ਭਾਰਤ ਦੇਸ਼ ਵਿੱਚ ਸਭ ਤੋਂ ਵਧੀਆ ਸੂਬਾ ਪੰਜਾਬ ਆ ਜਿਹੜਾ ਵਧੀਆ ਫਸਲ ਪੈਦਾ ਕਰਦਾ ਹਰੀ ਕ੍ਰਾਂਤੀ ਦੇ ਨਾਂ ਤੇ ਲਿਆ ਕੇ ਉਹਨਾਂ ਨੇ ਵਧੀਆ ਹਾਈਬ੍ਰਿਡ ਬੀਜ ਲਿਆ ਕੇ ਸਪਰੇਅਆਂ ਵੀ ਹੋਈਆਂ ਸਭ ਕੁਝ ਅੱਜ ਜ਼ਮੀਨਾਂ ਨਸ਼ੇਰੀ ਬਣ ਗਈਆਂ ਉਦੋਂ ਪਤਾ ਸੀ ਵੀ ਪੰਜਾਬ ਦੀ ਪੈਦਾ ਕੀਤੀ ਹੋਈ ਕਣਕ ਝੋਨੇ ਨਾਲ ਪੂਰਾ ਦੇਸ਼ ਪਾਲਣਾ ਅੱਜ ਪਤਾ ਹੁਣ ਅਨਾਜ ਵਾਧੂ ਸਾਡੇ ਕੋਲ ਹੁਣ ਅਗਲੇ ਸਾਡੇ ਕੋਲੋਂ ਸਾਡਾ ਹੱਥ ਹੋ ਰਹੇ ਕਦੀ ਕਦੀ ਜ਼ਮੀਨਾਂ ਨਸ਼ੇੜੀ ਬਣਾਈਆਂ ਅਗਲਿਆਂ ਪ੍ਰੇਰਨ ਨਾਲ ਮੁੜ ਕੇ ਨੌਜਵਾਨੀ ਨੂੰ ਨਸ਼ੇੜੀ ਵਾਲੇ ਬੰਨੇ ਲਾਇਆ ਪਰ ਫਿਰ ਗੱਲ ਉੱਥੇ ਹੁੰਦੀ ਹੈ ਸਾਨੂੰ ਆਪ ਜਾਗਣ ਦੀ ਲੋੜ ਆ ਜਿੱਥੇ ਕਿਸਾਨ ਸਾਡੇ ਨਾਲ ਸਰਕਾਰਾਂ ਧੱਕਾ ਕਰਦੀਆਂ ਉੱਥੇ ਆਪਣੇ ਆਪ ਵੀ ਸੁਚੇਤ ਹੋਣ ਦੀ ਲੋੜ ਆ ਜਿਸ ਨੂੰ ਅਸੀਂ ਆਪਣੇ ਪੁੱਤਰਾਂ ਧੀਆਂ ਦੇ ਆਨੰਦ ਕਾਰਜ ਲੱਖਾਂ ਰੁਪਈਆ ਲਾ ਕੇ ਕਰਦੇ ਹਾਂ ਉਹ ਵੀ ਸਾਨੂੰ ਸਾਦੇ ਆਨੰਦ ਕਾਰਜ ਕਰਨ ਵਾਲੇ ਬੰਨੇ ਤੁਰਨਾ ਚਾਹੀਦਾ ਠੀਕ ਹੈ ਕੁਝ ਸਰਕਾਰਾਂ ਦੀਆਂ ਨੀਤੀਆਂ ਗਲਤ ਵਾ ਕੁਝ ਨੀਅਤ ਸਾਡੀ ਵੀ ਸਾਫ਼ ਨੇ ਜਦੋਂ ਅਸੀਂ ਜਿਹੜੇ ਆਨੰਦ ਕਾਰਜ ਸਾਡੇ ਘਰਾਂ ਵਿੱਚ ਪਸ਼ੂ ਘਰ 'ਚ ਬੱਝੇ ਹੁੰਦੇ ਉਸੇ ਪਸ਼ੂ ਬੋਲੀ ਬੰਨ ਕੇ ਉੱਥੇ ਪਰਾਲੀ ਵਿਛਾ ਕੇ ਉੱਥੇ ਹੀ ਤੱਪੜ ਵਿਛਾ ਕੇ ਅੱਜ ਤੋਂ 30 ਸਾਲ ਪਹਿਲਾਂ ਬਜ਼ੁਰਗਾਂ ਨੂੰ ਪਤਾ 90 92 93 94 ਦੇ ਲਾਗੇ ਆਨੰਦ ਕਾਰਜ ਕਿੱਥੇ ਹੁੰਦੇ ਸੀ ਪਹਿਲਾਂ ਦੱਸਿਓ ਜੀ ਘਰਾਂ 'ਚ ਹੁੰਦੇ ਸੀ ਨਾ ਹੁਣ ਉਹ ਤੋਂ ਬਾਅਦ ਵਾਹ ਵਾ ਗਈ ਬੜੇ ਬੜੇ ਪੈਲਸਾਂ 'ਚ ਆਨੰਦ ਕਾਰਜ ਕਈ ਕਈ ਪ੍ਰਕਾਰ ਦੀਆਂ ਸਬਜ਼ੀਆਂ ਮਹਿੰਗੇ ਖਰਚੇ ਕੁਝ ਸਰਕਾਰਾਂ ਦੀਆਂ ਨੀਤੀਆਂ ਗਲਤ ਆ ਤੇ ਕੁਝ ਸਾਡੇ ਵੀ ਚੱਲਦੇ ਸਹੀ ਨਹੀਂ ਤਾਂ ਫਾਹ ਵਾਲੇ ਬੰਨੇ ਸਮਾਜ ਤੁਰਿਆ ਸਾਨੂੰ ਬੜਾ ਜਾਬਤੇ 'ਚ ਰਹਿਣ ਦੀ ਲੋੜ ਆ ਇਹ ਅੰਦੋਲਨ 'ਚੋਂ ਬੜਾ ਕੁਝ ਨਿਕਲ ਕੇ ਆਉਣਾ ਮਾਲਕ ਕਿਰਪਾ ਕਰੇ ਇਹਦੇ ਵਿੱਚੋਂ ਜਿੱਤ ਪ੍ਰਾਪਤ ਹੋਏਗੀ ਪਰ ਜਾਬਤਾ ਰੱਖਣ ਦੀ ਲੋੜ ਸਹਿਜ ਹਜ਼ਾਰਾਂ ਮਤ ਭੇਦ ਹੋਣਗੇ ਜਥੇਬੰਦੀਆਂ ਦੇ ਆਪਸ ਵਿੱਚ ਇੱਕ ਦੂਜੇ ਨਾਲ ਪਿੰਡਾਂ 'ਚੋਂ ਆਏ ਆਪਾਂ ਪਰ ਇੱਥੇ ਆਪਣਾ ਮਤ ਭੇਦ ਸਾਨੂੰ ਨਹੀਂ ਕਰਨਾ ਚਾਹੀਦਾ ਜੇ ਕੋਈ ਜੰਗ ਸਾਂਝੀ ਆ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਪਿੰਡਾਂ 'ਚੋਂ ਆਏ ਆ ਪਿੰਡਾਂ ਵਿੱਚ ਵੀ ਆਪਣੇ ਮਤ ਭੇਦ ਹੁੰਦੇ ਆ ਇੱਕ ਗਲੀ 'ਚ ਇੱਕੇ ਗਲੀ 'ਚ ਰਹਿਣ ਵਾਲੇ ਇੱਕ ਪਰਿਵਾਰ ਦੇ ਦੂਜੇ ਪਰਿਵਾਰ ਨੂੰ ਨਹੀਂ ਬਣਦੇ ਪਰ ਇੱਥੇ ਕਹਿਣਾ ਨਾ ਕੋਈ ਗੱਲ ਨਹੀਂ ਇੱਥੇ ਇਕੱਠੇ ਹੋ ਜਾਓ ਜੇ ਸਰਦਾਰ ਬਘੇਲ ਸਿੰਘ ਇੱਥੇ ਇਸੇ ਦਿੱਲੀ 'ਚੋਂ ਗਏ ਸੀ ਨਾ ਨਹੀਂ ਸੀ ਬਣਦੀ ਹੁੰਦੀ ਆਪਸ ਵਿੱਚ ਕਈ ਵਾਰੀ ਜਥੇਬੰਦੀਆਂ ਨਾਲ ਕਹਿੰਦੇ ਪਰ ਦੁਸ਼ਮਣ ਨੂੰ ਘੇਰਨ ਵਾਸਤੇ ਇਕੱਠੇ ਹੋ ਜਾਓ ਨੀਤੀਆਂ ਸਮਝਣ ਦੀ ਲੋੜ ਆ ਸਾਨੂੰ ਪਰ ਕਈ ਵਾਰ ਅਸੀਂ ਫੇਲ ਹੋ ਜਾਂਦੇ ਹਾਂ ਜਿਵੇਂ ਇਲ ਨਹੀਂ ਹੁੰਦੀ ਇਲ ਉਹ ਉੜਦੀ ਬਹੁਤ ਉੱਚੀ ਆ ਪਰ ਉਹਦੀ ਨਿਗਾਹ ਮੁਰਦਾਰ ਤੇ ਮੀਡੀਆ ਇਲ ਦੀ ਤਰ੍ਹਾਂ ਤੁਰਿਆ ਫਿਰਦਾ ਉੱਥੇ ਉੱਤੇ ਉਹ ਰਾਤ ਨੂੰ ਘੁੰਮਦਾ ਪਿੱਛੇ ਦੇ ਤੁਹਾਨੂੰ ਪਤਾ ਹੋਣਾ ਇਹ ਅੱਜ ਤੋਂ ਨਾ 7-8 ਦਿਨ ਪਹਿਲਾਂ ਦੀ ਗੱਲ ਆ ਇੱਥੇ ਉਹਨਾਂ ਨੇ ਕੁਝ ਲੜਕੀਆਂ ਤੇ ਲੜਕੇ ਛੱਡ ਦਿੱਤੇ ਟਰਾਲੀਆਂ ਦੇ ਲਾਗੇ ਰਾਤ ਨੂੰ ਉਹਦੇ 'ਚ ਕੀ ਕੀਤਾ ਉਹਨਾਂ ਸ਼ਰਾਰਤੀ ਲੜਕੇ ਲੜਕੀਆਂ ਸਰਕਾਰ ਨੇ ਆਪਣੇ ਵੱਲੋਂ ਰਾਤ ਫੜ ਲਏ ਫਿਰ ਉਸ ਨੂੰ ਫੜਾਏ ਗਏ ਜਦੋਂ ਪੁੱਛਿਆ ਗਿਆ ਉਹਨਾਂ ਦੇ ਬੈਗ ਸਰਦਾਰ ਬਲਦੇਵ ਸਿੰਘ ਸਿਰਸਾ ਦੇ ਸਾਰੇ ਸਾਰੇ ਵੀਰਾਂ ਨੇ ਬੜਾ ਵਧੀਆ ਕੰਮ ਕੀਤਾ ਤੇ ਉਹ ਰਾਤ ਫੜੇ ਗਏ ਤੇ ਉਹਨਾਂ ਦੇ ਬੈਗ ਵਗੈਰਾ ਥਾਣੇ ਸੀ ਜਾਣ ਕੇ ਉਹਨਾਂ ਨੂੰ ਪੁਲਿਸ ਵੱਲੋਂ ਛੱਡੇ ਗਿਆ ਸੀ ਪ੍ਰਸ਼ਾਸਨ ਵੱਲੋਂ ਛੱਡੇ ਗਿਆ ਸੀ ਉਹਨਾਂ ਦੀ ਡਿਊਟੀਆਂ ਐਸ ਡੀ ਐਮ ਵੱਲੋਂ ਲੱਗੀਆਂ ਸੀ ਅਗਲੇ ਚਾਹੁੰਦੇ ਇਸ ਅੰਦੋਲਨ ਨੂੰ ਫੇਲ ਕਰਨ ਵਾਸਤੇ ਇਹਨਾਂ ਦੇ ਉੱਤੇ ਕੋਈ ਟਰੈਕਟਰ ਦਾ ਦਾਗ ਲਾ ਦਈਏ ਇਹਨੂੰ ਬਦਨਾਮ ਕਰੀਏ ਪਰ ਉੱਥੇ ਉਹ ਫੇਲ ਹੋ ਗਏ ਸਾਡੇ ਨੌਜਵਾਨਾਂ ਨੇ ਫੜ ਕੇ ਉਹਨਾਂ ਨੂੰ ਪੁਲਿਸ ਨੂੰ ਫੜਾ ਦਿੱਤਾ ਭਾਵੇਂ ਪੁਲਿਸ ਵੱਲੋਂ ਹੀ ਆਏ ਸੀ ਫੜਾਉਣ ਦਾ ਮਤਲਬ ਕੀ ਸੀ ਪਰ ਫਿਰ ਵੀ ਉੱਥੇ ਜਾਬਤੇ 'ਚ ਰਹਿਣ ਦੀ ਲੋੜ ਆ ਸਾਨੂੰ ਤਾਂ ਇਹ ਰਾਤ ਨੂੰ ਟਰਾਲੀਆਂ ਦੇ ਲਾਗੇ ਰਾਤ ਨੂੰ ਪਹਿਰੇ ਲੱਗਦੇ ਆ ਵੀ ਬਹੁਤ ਸਚੇਤ ਹੋਣ ਦੀ ਲੋੜ ਆ ਸਾਨੂੰ ਇਸ ਅੰਦੋਲਨ 'ਚ ਇਹੋ ਜਿਹੇ ਪਰਿਵਾਰ ਕੱਲ੍ਹ ਕੇ ਚੰਡੀਗੜ੍ਹ ਤੋਂ ਇੱਕ ਲੜਕੀ ਇਸ ਅੰਦੋਲਨ 'ਚ ਆਈ ਆ ਉਹਦੀ ਨੌਕਰੀ ਦਾ ਮਸਲਾ ਸੀ ਉਹਨੂੰ ਛੁੱਟੀ ਨਹੀਂ ਸੀ ਮਿਲਦੀ ਉਹ ਆਪਣੀ ਨੌਕਰੀ ਛੱਡ ਕੇ ਆਈ ਹੈ ਇਹ ਜਨੂਨ ਆ ਉਹ ਕਹਿੰਦੀ ਜਦੋਂ ਮੈਂ ਆਪਣੇ ਬਜ਼ੁਰਗਾਂ ਨੂੰ ਬੈਠਿਆ ਦੇਖਦੇ ਮੈਨੂੰ ਨੀਂਦ ਨਹੀਂ ਆਉਂਦੀ ਵਿਦੇਸ਼ਾਂ ਸਾਡੀ ਗੱਲਬਾਤ ਹੁੰਦੀ ਹੈ ਕਹਿੰਦੇ ਜਿਹੜੇ ਤੁਹਾਡੇ ਵਿੱਚ ਕਈਆਂ ਦੇ ਧੀ ਪੁੱਤ ਬਾਹਰ ਹੋਣਗੇ ਉਹ ਕਹਿੰਦੇ ਅਸੀਂ ਬੈਠੇ ਹੀ ਸੀ ਪਰ ਰੂਹ ਸਾਡੀ ਉੱਥੇ ਆ ਕਿ ਸਾਡੇ ਬਜ਼ੁਰਗ ਪੈਟਰੋਲ ਪੰਪਾਂ ਤੇ ਨਹਾ ਰਹੇ ਆ ਸੜਕਾਂ ਤੇ ਰਾਤ ਨੂੰ ਸੁੱਤੇ ਆ ਕਾਰ ਦੀਆਂ ਡਿੱਗੀਆਂ 'ਚ ਸੁਣਦੇ ਆ ਕਿਸੇ ਨੂੰ ਜਗ੍ਹਾ ਮਿਲ ਗਈ ਕਿਸੇ ਨੂੰ ਜਗ੍ਹਾ ਨਹੀਂ ਮਿਲੀ ਇਹ ਆਪਾਂ ਨੂੰ 15 ਦਿਨ ਮਹੀਨਾ ਪਤਾ ਨਹੀਂ ਕਿੰਨਾ ਚਿਰ ਕਸ਼ਟ ਸਹਿਣਾ ਪਊ ਜਿਹੜਾ ਰਸਤਾ ਔਖਾ ਹੁੰਦਾ ਨਾ ਉਹਦਾ ਐਂਡ ਬੜਾ ਸੌਖਾ ਹੁੰਦਾ ਜਿਹੜਾ ਰਸਤਾ ਗਲਤ ਹੁੰਦਾ ਨਾ ਉਹ ਰਸਤਾ ਹੁੰਦਾ ਸੌਖਾ ਵਾ ਪਰ ਉਹਦਾ ਨਤੀਜਾ ਜਿਹੜਾ ਨਾ ਉਹ ਬੜਾ ਕੌੜਾ ਹੁੰਦਾ ਜਿਹਨੂੰ ਬਾਣੀ ਲਿਖਿਆ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ ਜਦੋਂ ਆਪਾਂ ਚੀਜ਼ ਮਿੱਠੀ ਕਰਕੇ ਖਾਈ ਜਾਂਦੇ ਪਰ ਬਾਅਦ ਸ਼ੂਗਰ ਹੁੰਦੀ ਆ ਨਾ ਏਦਾਂ ਹੀ ਜਿਹੜਾ ਰਸਤਾ ਸਾਨੂੰ ਔਖਾ ਲੱਗਦਾ ਨਾ ਉਹਦਾ ਨਤੀਜਾ ਸਹੀ ਨਿਕਲਦਾ ਜਿਹੜੇ ਬੱਚੇ ਰਾਤ ਨੂੰ ਸਟੱਡੀ ਕਰਦੇ ਨਾ ਡਾਕਟਰ ਬਣਨਾ ਜਿਹੜਾ ਇੰਜੀਨੀਅਰ ਬਣਨਾ ITS ਬਣਨਾ IAS ਬਣਨਾ ਨੀਂਦ ਉਹਨਾਂ ਨੂੰ ਵੀ ਆਉਂਦੀ ਆ ਪਰ ਆ ਜਾਗਦੇ ਆ ਭੁੱਖ ਉਹਨਾਂ ਨੂੰ ਵੀ ਲੱਗਦੀ ਆ ਪਰ ਘੱਟ ਖਾਂਦੇ ਆ ਵਿਆਹਾਂ ਸ਼ਾਦੀਆਂ ਤੇ ਜਾਣ ਨੂੰ ਉਹਨਾਂ ਦਾ ਵੀ ਜੀ ਕਰਦਾ ਪਰ ਕਹਿੰਦੇ ਮੇਰੀ ਪੜ੍ਹਾਈ ਖਰਾਬ ਹੋਣੀ ਆ ਜਦੋਂ ਜਿਹੜੇ ਬੱਚੇ ਟੌਪ ਤੇ ਜਾਣਾ ਚਾਹੁੰਦੇ ਆ ਉਹ ਆਪਣੇ ਸਾਰੇ ਪਾਸੇ ਆਪਣੇ ਆਪ ਨੂੰ ਮੋੜ ਲੈਂਦੇ ਆ ਨਾ ਉਹ ਖੇਡਣ ਵਾਲੇ ਬੰਦੇ ਨਾ ਉਹ
ताशा वाले बंदे कहते नहीं मैं कुछ बनना, वो जो पांच छे साल मेहनत की होंगी ना फिर कलम चलती उन्होंने दो अखर ही पाने का, वो दो अखर पाने की भी वैल्यू है। हम कोई बंदा कहता जी दो अखर पाए कहते पैसे, वो दो अखर पाने पिछले भी अखर लिखे सही गाव, उन्हें पहले इतने अखर लिखे है, उन्हें मेहनत की है फिर जाके अगे पहुंचे। हम एक बंदा हार्ड वर्क करता हाथी वर्क करता, एक बंदा कलम चला, हम कलम चला वाले बंदे ने वो पिछले मेहनत कि मुशक्कत कि सानू लोड़ अपनी पीढ़ी को यह दसन भी अपने साडे बच्चों पढ़ने की रुचि पैदा हो, साडे बच्चे IPS IAS बन उच्चे अहद्यां ते जाण, आ जो सानू मंगा मंगनिया पैण, काश कि साडे बच्चों चो कोई बच्चा आने वाले समय से इन अहद्यां ते बैठे दसे इन्हां नू कि कमरे राज इंज करीदा, राज इंज हुंदा है, इस तरीके नाल इंसाफ किए जाते हैं। लालो लाला कर ली इन चलेगी, लालो लाल करगी ना, यह तरीका नहीं है, तरीका संजम सहत यह पीढ़ी से पहुंचे हुआ काम। जे आप 26-27 चो लैके हूं तक आए, जो चाहते हैं कि आप इतों कुछ लैके जाइए तो पूरा संजम जागते रहने की लड़ है, बिल्कुल कंट्रोल के नाम, क्योंकि मीडिया चाहता इन्होंने को माड़ी जी गलती हो असं इन्हें बदनाम करिए। आखो ये खालिस्तानिया का अंदोलन हम दसो, ये भाई किसानों का किरतिया का मजदूर का इतने किसान का अंदोलन है, तो किसान हर स्टेज से है, जो ये कहे ये अंदोलन सारे का वा तो इस बिहार का भी आ जाना, यूपी का भी आ जाना, MP का भी आ जाना, जो वो धब्बा साढ़े से ला रहा वो अपने आप साढ़े तो बोलो जी लै जाना कि असी साडिया मावा के पुत मरण वास्ते पैदा हो, बोलो सिर्फ मरण वास्ते पैदा हो, सानू पंप दे के अगलिया ने यह काम करवाए है, हवा दे के तुम साखी नहीं बने जे, तुम इदा जे बने आ, सब तो पहले असं अपनी राखी करनी है, ये सोचने की लड़ है सानू। तो नौजवान वीरों तुहाडे अगे हाथ जोड़ के बेनती है, बड़े जागते रहने की लड़ है। देखो जोश विखाया एक तिरंग तो अपने मथे तो नौजवानों लाया, जो सिर्फ मीडिया ने पेश किया नशे ना, असं उस दिन वेखिया एन अगलिया ने बड़े बड़े पत्थर भी प्रहार किए। मैं तो यही कहना भी पंजाब तो लैके दिल्ली तक जोश आया, तो जोश ने अगे फिर केंद्र ने गल कर ली, होश में भेजा भी तुम जाके गल करो, जोश के होश दोवे लग गए, जोश भी है तो होश भी है, ये दोवें चीजा सानू समझने जरू जानने की जरूरत हो। बुजुर्ग नाल आया तुम देखो इस अंदोलन 75% नौजवान आ, बुजुर्ग आए तुम नाल आए जे ए भी आया जिन्होंने बाहर नहीं काम करते, किसी लत्त है नहीं, किनू अखा तो घट देता कहते भी आए, एक माई को पूछा सी ना पत्रकार ने, वो कहते मेरा कोई धी पुत नहीं है, तुम सुनी देखे नहीं वीडियो, उन्हें कहा मेरा कोई धी पुत नहीं है, पत्रकार ने कहा माता तेरे सारे बच्चे, हम सोचो आम तो बंदा बच्चा नहीं आता होगा, वह बच्चा भी कोई नहीं, पर कहती नहीं ये मेरे अपने बच्चे, ये पता किन का जी है चंद्र कलगीधर पातशाह वालों भाई लैके दूजे बने ले जाए, यह जी चिन्ह था ना नौजवान भावे क्लीन शेट चुक चुक के बैरियर पढ़ा किए, यह जी चिन्ह था ना जो करतारपुर साहब की धरती को लगी है, यह बंदा सिंह बहादुर ने लाई है, जो सिख कौम का पहला बादशाह जी ने सू जमीन के मालिक बनाया। इतों एक चीज होर सीख के जाए मेरे किसान भराओ कि आपको अपने पिंड बाबा बंदा सिंह बहादुर याद करो जिन्हें सू जमीन दे, बोलो असं भुल गए किसानों बाबा बंदा सिंह बहादुर बारे नहीं पता, अगले चाहते भुलाइए बाबा बंदा सिंह बहादुर कि बाबा बंदा सिंह बहादुर हो जाएगा, अज बहुत जन बाबा बंदा सिंह बहादुर का ना चंगा नहीं लगता, अगले कहते भुला दीए ये जी चंगा पूरे देश में किसान तो होर भी स्टेटा च गया, यो किसान क्यों उठा क्योंकि यदिया रगा सतगुर की बाणी की विचार कितने ना कि अंदर गुर की बाणी की दिखी हुई है, कितने ना कि जरा अंदर खून है ना जरा बारे मारता, आप बड़े जागते च रहना बड़े संजम च रहना, जो साढ़े उसे लागू के ट्रैक्टर लग दे ना नंगिया तलवारा लैके ट्रैक्टर से ऐ दुले लाने के ना, यह समा नहीं है, अगले तो चाहते हैं भी आह दोड़िया खबर चक के असं पाइए मीडिया दसीए भी इतने मारन आए सानू, थोड़ी चंकी खबर नहीं सुनानी, तुम पता पिछले जो जो जम्मू कश्मीर के श्रीनगर से रातों रात पानी सड़कता से 10-10 फुट, सिर्फ 2% आप कहने पूरी दुनिया से पंजाबियों की गल की है, पर तुम देखो सब तो वो अनाज खुराक लैके कौन पहुंचे, अभी पहला
ਪੰਜਾਬੀ ਅਸੀਂ ਉੱਥੇ ਆਪ ਸ਼੍ਰੀਨਗਰ ਜਾ ਕੇ ਦੇਖਿਆ ਉੱਥੋਂ ਦੇ ਜਿਹੜੇ ਮੁਸਲਮਾਨ ਭਰਾ ਸੀ ਉਹਨਾਂ ਦੀ ਜ਼ੁਬਾਨੀ ਲਫ਼ਜ਼ ਸੀ ਉਹ ਕਹਿੰਦਾ ਅਸੀਂ ਪਾਣੀ ਨਾਲ ਵੀ ਮਰੇ ਸਾਨੂੰ ਪੰਜਾਬੀਆਂ ਨੇ ਖਵਾ ਖਵਾ ਮਾਰ ਦੇਣਾ ਇਹ ਉਹਦੇ ਆਪਣਾ ਤਮਾ ਦੇ ਸ਼ਬਦ ਸੀ ਜਾਣੀ ਕਿ ਉੱਥੇ ਗੱਡੀਆਂ ਦੀਆਂ ਗੱਡੀਆਂ ਸਮਾਨ ਲੈ ਕੇ ਪਹੁੰਚ ਗਈਆਂ ਵੀ ਭਾਈ ਸਾਡੇ ਭਰਾਵਾ ਇਹ ਸਾਡੇ ਅੰਦਰ ਗੁਰੂ ਵੱਲੋਂ ਭਾਈ ਕਰੋਨਾ ਪੂਰੇ ਦੇਸ਼ ਵਿੱਚ ਆਇਆ ਪਰ ਇੱਕ ਪੰਜਾਬ ਐਸੀ ਸਟੇਟ ਹੈ ਜਿੱਥੇ ਲੰਗਰ ਲਾਉਂਦੇ ਲੱਗੇ ਹਨ ਪਿੰਡਾਂ 'ਚ ਲੰਗਰ ਤੁਸੀਂ ਵੀ ਲਾਏ ਹੋਣੇ ਆਪਣੇ ਪਿੰਡ 'ਚ ਲੰਗਰ ਲਾਏ ਹੈਲਪ ਕੀਤੀ ਭਾਈ ਭੁੱਖਾ ਨਹੀਂ ਮਾਰਨਾ ਮੈਂ ਕੱਲ੍ਹ ਸਟੇਜ 'ਤੇ ਬੋਲਿਆ ਸੀ ਅੰਬਾਨੀਆਂ ਅੰਬਾਨੀਆਂ ਵੱਲੋਂ ਪੈਦਾ ਕੀਤੇ ਹੋਏ ਪ੍ਰੋਡਕਟ ਜਿਹੜੇ ਵਧੀਆ ਵਧੀਆ ਚੀਜ਼ਾਂ ਵਾ ਉਹਨਾਂ ਤੋਂ ਬਿਨਾਂ ਲੋਕਾਂ ਨੇ ਕਰੋਨਾ 'ਚ ਵੀ ਸਾਰ ਲਿਆ ਕੋਈ 6 ਮਹੀਨੇ ਜੁੱਤੀ ਨਹੀਂ ਲਈ ਹੋਣੀ ਕੋਈ ਨਵਾਂ ਸੂਟ ਨਹੀਂ ਸਵਾਇਆ ਹੋਣਾ ਕਿਸੇ ਨੇ ਨਵਾਂ ਮੋਬਾਈਲ ਨਹੀਂ ਲਿਆ ਹੋਣਾ ਕਿਸੇ ਨੇ ਨਵੀਂ ਗੱਡੀ ਨਹੀਂ ਲਈ ਹੋਣੀ ਪਰ ਕਿਸਾਨ ਦੀ ਪੈਦਾ ਕੀਤੀ ਹੋਈ ਜਿਹੜੀ ਕਣਕ ਰੋਟੀ ਮੱਕੀ ਸਬਜ਼ੀਆਂ ਤੋਂ ਬਿਨਾਂ ਇੱਕ ਦਿਨ ਨਹੀਂ ਸਰਿਆ ਸਰਿਆ ਦੱਸੋ ਜੀ ਰੋਟੀ ਸਵੇਰੇ ਖਾ ਕੇ ਖਾਈਏ ਤੇ ਦੁਪਹਿਰ ਨੂੰ ਫੇਰ ਚਾਹੀਦੀ ਸ਼ਾਮ ਨੂੰ ਫੇਰ ਚਾਹੀਦੀ ਰਾਤ ਨੂੰ ਖਾ ਕੇ ਸੋਈ ਦੀ ਸਵੇਰੇ ਫੇਰ ਚਾਹੀਦੀ ਤੇ ਭਾਵੇਂ ਕਿੰਨਾ ਵੀ ਕੋ ਅਮੀਰ ਬੰਦਾ ਹੋ ਜਦੋਂ ਅਸੀਂ ਉਹਦੇ ਧਰਨੇ 'ਚ ਜਦੋਂ ਪਹਿਲੇ ਦਿਨ 27 ਨੂੰ ਆਏ ਸੀ ਨਾ ਕਈ ਚੱਕਰ ਨਾਲ ਲਾ ਕੇ ਪੁਲਿਸ ਬੈਰੀਅਰ ਲਾ ਕੇ ਰੁਕਦੀ ਉੱਥੋਂ ਗੈਸ ਦੇ ਗੋਲੇ ਸੁੱਟਦੀ ਸੀ ਉਹਨਾਂ ਦੇ ਅੱਖਾਂ ਦੇ ਅੱਖਾਂ ਪਾ ਗੱਲਾਂ ਕੀਤੀਆਂ ਸਾਡੇ ਵੀਰਾਂ ਨੇ ਕਿ ਜਦੋਂ ਤੁਹਾਡੀਆਂ ਘਰ ਵਾਲੀਆਂ ਤੁਹਾਨੂੰ ਸਵੇਰੇ ਤਿਆਰ ਕਰਕੇ ਭੇਜਦੀਆਂ ਤੁਹਾਡੇ ਟਿਫਨ 'ਚ ਰੋਟੀ ਪਾਉਂਦੀਆਂ ਹੋਣਗੀਆਂ ਜਦੋਂ ਤੁਸੀਂ ਘਰੋਂ ਖਾ ਕੇ ਆਉਂਦੇ ਜੇ ਉਹ ਰੋਟੀ ਇਸੇ ਕਿਸਾਨ ਦੀ ਆ ਜਿਨ੍ਹਾਂ ਦੇ ਉੱਤੇ ਤੁਸੀਂ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਜੀ ਇਹ ਜਿਹੜੀ ਰੋਟੀ ਆ ਹਰ ਇੱਕ ਦੇ ਘਰ 'ਚ ਪੱਜਦੀ ਆ ਤੇ ਇਸ ਵਕਤ ਤੁਹਾਡੇ ਇਸ ਅੰਦੋਲਨ ਆ ਹਰ ਇੱਕ ਨੂੰ ਹਮਦਰਦੀ ਆ ਆਪਾਂ ਬਹੁਤ ਜਿੱਤ ਦੇ ਨੇੜੇ ਆ ਹਰ ਇੱਕ ਨੂੰ ਹਮਦਰਦੀ ਆ ਭਾਵੇਂ ਐਡਵੋਕੇਟ ਭਰਾ ਸਾਡੇ ਭਾਵੇਂ ਕੋਈ ਪੁਲਿਸ ਮੁਲਾਜ਼ਮ ਆ ਭਾਵੇਂ ਡਾਕਟਰ ਆ ਹਰ ਇੱਕ ਵਰਗ ਆਪਣੇ ਨਾਲ ਖਲੋਤਾ ਪਰ ਇੱਕੋ ਧਿਆਨ ਰੱਖਣ ਦੀ ਲੋੜ ਆ ਜਾਬਤਾ ਆ ਜਿਹੜੇ ਭੰਗੜੇ ਪੈ ਰਹੇ ਆ ਨਹੀਂ ਚੰਗਾ ਲੱਗਦਾ ਬਜ਼ੁਰਗ ਇਮਾਨਦਾਰੀ ਨੂੰ ਦੱਸਿਆ ਟਰੈਕਟਰਾਂ ਦੇ ਲਾ ਕੇ ਉੱਚੀ ਉੱਚੀ ਨਾ ਨੌਜਵਾਨ ਸ਼ਾਂਤੀ ਟਿਕਾ ਅਰਦਾਸ ਕਰੋ ਕਿ ਅਸੀਂ ਇੱਥੋਂ ਜਿੱਤ ਪ੍ਰਾਪਤ ਕਰਕੇ ਜਾਈਏ ਫਿਰ ਵੀ ਸ਼ੁਕਰਾਨਾ ਮਾਲਕ ਦਾ ਕਰੀਏ ਦਾਤਾ ਤੇਰੇ ਚਰਨਾਂ 'ਚ ਅਰਦਾਸ ਆ ਇਹ ਜੋ ਜਿੱਤ ਹੋਈ ਆ ਤੁਹਾਡੇ ਕਦਮਾਂ ਸਿਰ 'ਤੇ ਹੋਈ ਹੈ ਤੁਸੀਂ ਸਾਨੂੰ ਬਲ ਬਖਸ਼ਿਆ ਸਾਨੂੰ ਜਾਬਤੇ 'ਚ ਰਹਿਣ ਦੀ ਜਾਚ ਆ ਅਸੀਂ ਸੰਜਮ 'ਚ ਰਹੀਏ ਅਸੀਂ ਜੋਸ਼ 'ਚ ਵੀ ਰਹਿਣਾ ਪਰ ਨਾਲ ਹੋਸ਼ ਆਪਣੀ ਜ਼ਿੰਦਗੀ 'ਚ ਹੋਸ਼ ਬਹੁਤ ਜ਼ਰੂਰੀ ਆ ਨੌਜਵਾਨ ਭਰਾਵਾਂ ਦੇ ਅੱਗੇ ਖਾਸ ਕਰਕੇ ਬੇਨਤੀ ਆ ਬਹੁਤ ਨਿਮਰਤਾ ਨਾਲ ਬਹੁਤ ਕਿਉਂਕਿ ਇੱਥੇ ਬੱਚੀਆਂ ਵੀ ਆਈਆਂ ਇੱਥੇ ਸਾਡੀਆਂ ਭੈਣਾਂ ਧੀਆਂ ਵੀ ਆਈਆਂ ਇੱਥੇ ਲੜਕੀਆਂ ਦੀ ਸਟੇਟਮੈਂਟ ਆ ਉਹ ਕਹਿੰਦੇ ਵੀ ਜਿਹੜੇ ਕਹਿੰਦੇ ਸੀ ਸਿੱਖ ਜ਼ਾਲਮ ਆ ਅਸੀਂ ਤਿਆਰ ਵੇਖਿਆ ਵੀ ਇਹ ਤਾਂ ਬਹੁਤ ਵਧੀਆ ਵਜੇ ਟਰਾਲੀ 'ਚ ਰਾਤ ਨੂੰ ਕੋਈ ਧੀ ਭੈਣ ਰਾਤ ਨੂੰ ਸੁੱਤੀ ਆ ਉਹ ਤਾਂ ਕਹਿੰਦੀ ਮੈਨੂੰ ਪੁੱਛਿਆ ਜਾਂਦਾ ਵੀ ਭੈਣਾਂ ਕੋਈ ਪ੍ਰੋਬਲਮ ਤਾਂ ਨਹੀਂ ਇੱਥੇ ਹਰ ਇੱਕ ਭਰਾ ਲੜਕੀ ਨੂੰ ਭੈਣ ਕਹਿ ਕੇ ਬੁਲਾ ਰਿਹਾ ਇੱਥੋਂ ਇਸ ਅੰਦੋਲਨ 'ਚੋਂ ਬੜਾ ਕੁਝ ਨਿਕਲ ਕੇ ਆਉਣਾ ਇੱਕ ਨਵੇਂ ਸਰਦਾਰ ਦੀ ਸਿਰਜਣਾ ਹੋਣੀ ਆ ਵੀ ਇੱਕ ਭਰਾ ਦੇ ਕੰਮ ਆ ਰਿਹਾ ਪਿੰਡਾਂ ਵਿੱਚ ਅਨਾਊਂਸਮੈਂਟਾਂ ਹੋਈਆਂ ਪੰਜਾਬ ਦੇ ਕਈਆਂ ਪਿੰਡਾਂ 'ਚ ਵੀ ਜਿਨ੍ਹਾਂ ਦੇ ਪਰਿਵਾਰ ਭਰਾ ਅੰਦੋਲਨਾਂ 'ਚ ਗਏ ਆ ਜੇ ਉਹਨਾਂ ਦੀਆਂ ਕਣਕਾਂ ਨੂੰ ਪਾਣੀ ਲਾਉਣ ਵਾਲਾ ਉਹਨਾਂ ਦੇ ਘਰ ਪੱਠੇ ਲਿਆਉਣ ਵਾਲੇ ਆ ਤੇ ਭਾਈ ਆਪਾਂ ਰਲ ਮਿਲ ਕੇ ਉਹਨਾਂ ਦੀ ਹੈਲਪ ਕਰੀਏ ਕਿ ਸਾਡੇ ਭਰਾ ਅੰਦੋਲਨ 'ਚ ਗਏ ਆ ਇਹ ਉਹ ਪਿਆਰ ਇਸ ਅੰਦੋਲਨ ਨੇ ਜਗਾ ਦੇਣਾ ਜਿਹੜਾ ਕਦੀ ਸਾਡੇ ਪੰਜਾਬੀ ਭਰਾਵਾਂ 'ਚ ਹੌਲੀ ਹੌਲੀ ਮੁੱਕਦਾ ਜਾ ਰਿਹਾ ਸੀ ਸਾਨੂੰ ਲੋੜ ਆ ਇੱਕ ਦੂਜੇ ਦੇ ਕੰਮ ਆਉਣ ਦੀ ਇੱਥੇ ਬੜਾ ਕੁਝ ਉੱਭਰ ਕੇ ਆਏਗਾ ਸਾਨੂੰ ਲੋੜ ਆ ਆਪਣੇ ਅੰਦਰੋਂ ਵਿਤਕਰੇ ਖਤਮ ਕਰਨ ਦੀ ਪਾਣੀ ਭਰਨ ਦੀ ਜਿੰਨਾ ਵੀ ਸਮਾਂ ਇੱਥੇ ਮਿਲਦਾ ਪੜ੍ਹੋ ਕੋਈ ਸੇਵਾ ਤਰਸ ਦਾ ਸੇਵਾ ਕਰੋ ਦੇਖੋ ਲੰਗਰਾਂ 'ਚ ਨਾ ਅਨਾਊਂਸਮੈਂਟਾਂ ਹੋ ਰਹੀਆਂ ਕੋਈ ਸਬਜ਼ੀ ਕੱਟ ਜਾਓ ਕੋਈ ਮਟਰ ਛਿੱਲ ਜਾਓ ਇਹਦਾ ਮਤਲਬ ਇੰਨੀ ਸੰਗਤ ਹੋਣ ਦੇ ਬਾਵਜੂਦ ਵੀ ਉੱਥੇ ਘਾਟ ਆ ਨਾ ਕੀ ਕੀਤਾ ਜਾ ਰਿਹਾ ਜੀ ਬਾਕੀਆਂ ਵੱਲੋਂ ਕੁਝ ਪ੍ਰਸੈਂਟ ਨੌਜਵਾਨ ਸੇਵਾ ਕਰ ਰਹੇ ਆ ਜਿਹੜੇ ਘੁੰਮ ਰਹੇ ਉਹਨਾਂ ਨੂੰ ਬੇਨਤੀ ਆ ਲੰਗਰਾਂ ਵਿੱਚ ਹੱਥ ਵਟਾਓ ਇੱਕ ਜੁੜੀ ਹੈਲਪ ਕਰੋ ਜਿੱਥੇ ਵੀ ਆ ਕਿਉਂਕਿ ਬੜਾ ਗੁੱਡ ਮੈਸੇਜ ਆ ਰਿਹਾ ਆਪਣੇ ਇਸ ਇਲਾਕੇ 'ਚ ਆਸੀਆ ਤੁਸੀਂ ਲੱਗ ਲੱਗ ਕੇ ਮਾਰਕੀਟਾਂ ਵਾਲੇ ਨੂੰ ਪੁੱਛੋ ਵੀ ਤੁਹਾਨੂੰ ਕੋਈ ਮੁਸ਼ਕਿਲ ਆ ਰਹੀ ਆ ਜਿੱਦਣ ਆਪਾਂ ਇੱਥੋਂ ਮਨ ਕਿਰਪਾ ਕਰੇ ਜਿੱਤ ਪ੍ਰਾਪਤ ਕਰਕੇ ਵਾਪਸ ਗਏ ਨਾ ਇਹਨਾਂ ਦਾ ਜੀ ਨਹੀਂ ਲੱਗਣਾ ਮਗਰੋਂ ਇਹਨਾਂ ਦਾ ਸਹੀ ਗੱਲ ਇਹਨਾਂ ਦਾ ਜੀ ਨਹੀਂ ਲੱਗਣਾ ਕਿਹਨਾਂ ਦਾ ਭਲਾ ਜਿਹਨਾਂ ਨੂੰ ਪਾਣੀ ਦੀਆਂ ਬੋਤਲਾਂ ਪੀਣ ਲਈ ਮਿਲ ਰਹੇ ਆ ਜਿਹਨਾਂ ਨੂੰ ਦੁੱਧ ਪੀਣ ਲਈ ਮਿਲ ਰਿਹਾ ਜਿਹਨਾਂ ਨੂੰ ਫਰੂਟ ਖਾਣ ਲਈ ਮਿਲ ਰਿਹਾ ਜਿਹਨਾਂ ਨੂੰ ਮੈਡੀਸਨ ਮਿਲ ਰਹੀ ਆ ਜਿਹਨਾਂ ਨੂੰ ਕੰਬਲ ਮਿਲ ਰਹੇ ਆ ਇਹ ਕਿੱਥੋਂ ਆਇਆ ਭਾਵੇਂ ਤੁਹਾਡੇ ਪੁੱਤ ਧੀ ਵਿਦੇਸ਼ਾਂ 'ਚ ਬੈਠੇ ਹੋਏ ਹੈਲਪ ਕਰ ਰਹੇ ਆ ਵੀ ਸਾਡੇ ਬਜ਼ੁਰਗ ਬੈਠੇ ਆ ਭਾਈ ਸੜਕਾਂ 'ਤੇ ਬੈਠੇ ਆ ਹੁਣ ਕਈ ਇਹੋ ਜਿਹੇ ਪਰਿਵਾਰ ਮੈਂ ਬਾਹਰ ਦੀ ਅਮਰੀਕਾ ਤੋਂ ਕਈਆਂ ਦੇ ਫੋਨ ਆਏ ਉਹਨਾਂ ਦੇ ਪਰਿਵਾਰ ਦਾ ਇੱਕ ਵੀ ਜੀ ਪੰਜਾਬ ਨਹੀਂ ਬੈਠਾ ਪਰ ਕਹਿੰਦੇ ਦੱਸੋ ਅਸੀਂ ਕੀ ਕਰੀਏ ਇੱਥੇ ਬੈਠੇ ਇਹਦਾ ਅਰਥ ਉਹਨਾਂ ਦੇ ਅੰਦਰ ਖੂਨ ਆ ਨਾ ਪੰਜਾਬ ਦਾ ਉਹ ਦਿਲ ਸਮਝ ਉੱਠਦੇ ਨਹੀਂ ਜੇ ਅਸੀਂ ਬਾਹਰ ਹਾਂ ਸਾਡਾ ਜਿਹੜੇ ਪਿੱਛੇ ਪਿੰਡਾਂ 'ਚ ਬੈਠੇ ਹੋ ਤਾਂ ਸਾਡੇ ਭਰਾ ਆ ਨਾ ਸਾਡੇ ਤਾਏ ਚਾਚੇ ਆ ਨਾ ਸਾਡਾ ਸਭ ਕੁਝ ਆ ਆਓ ਗੁਰੂ ਕਿਰਪਾ ਕਰੇ ਆਪਣੇ ਮਨਾਂ 'ਚੋਂ ਮਨ ਟਾਕੂ ਕਿ ਇਸ ਵਕਤ ਮੈਂ ਪਹਿਲਾਂ ਕਹਿਤਾ ਵੀ ਮੋਦੀ ਨੂੰ ਪ੍ਰਾਈਮ ਮਿਨਿਸਟਰ ਨਹੀਂ
अंडानिया अंबानिया का एक नौकर नौकर हो नौकर आ क्यों क्योंकि उन्होंने खुश करने वास्ते सारे कच्चे ला रहे। अगलिया ने गैस पैपा भी फैला दी भी हर एक एजेंसी माफ करना जेडे लोग करके किसानी मुद्दा साडा थोड़ा तुहाडे कोल रहना ही कख नहीं जे अज ना जागे आप बोलो रहना ही कख नहीं। अब दुकाना शकाना सब अगलिया खिंच के लै जानी चलो बड़े बड़े मॉल खोलते लागे तुहाडियां निक्कियां दुकानां दा समान किहने लैणा। इसे जागण की लोड़ा सानू कट्ठे होने की लोड़ा ते तुहाडी इस जागृति चो दूजिया स्टेटा च दूजिया देशों की भी जरूरत पैदा हो रही है कि पंजाबी आ देखो हर कंट्री च भावे आस्ट्रेलिया वा भावे कनेडा वा भावे अमेरिका वा मतलब वो अंदोलन कर रहे उत्थे उधर सानू उम्मीद भी नहीं सी। कल कैलीफोर्निया मेरे वीरां नाल गल हुई कहिंदे जदों असीं प्रोटेस्ट कर लगे 6000 गड्डी कट्ठी हो गई मतलब दूर दूर तक आवाज आ रही है। हर एक वीर उसे बैठा सोच रहा भी ये अंदोलन तो आप बिल्कुल शांति बनाई रखनी है क्योंकि इतने लड़ने आए जो गाँव लगता जी रखा दिल्ली का गाँव चलता दिल्ली तू आया कर दा दे तेरी धौन से गोडा दे देंगे कि आप धौन से गोडा देना है। बोलो बजुर्गो आप गोडा देना है आप हक की गल करना है हक वास्ते आप प्रोटेस्ट शांति वाला ए टका आप लड़न थोड़ा आए कि जे लड़न आए फिर तो आप लंगर लुंगर पकाने की लड़ नहीं हैगी फिर तो दुध लस्सियां वरताने की लड़ है भला आप दसन आए हैं कि जेड़े सिखां जरैम पेशा कौम कहते जुर्म करने वाले धरनिया से बैठ के भी दूजिया प्रशादा छका रहे ये तो अपना हक मंगण आए भी इतने लस्सियां दुध दूजिया पिया रहे तुहाडे इस अंदोलन चो कि चेहरा साफ होना दूजिया स्टेटा तक भी गया कि जिन्हां पंजाबियों बारे असं कभी सुनिया से पंजाबी होर ही नहीं कहड़े ने यह तो वधिया फिल्मां च की पेश किया गया तुहानूं पता कंगना रनौत जी फिल्मां दी एक्टर तुहाडे तो कई बजुर्गों शायद ना पता नौजवानों ने पढ़ी होनी खबर उन्हें एक माई महिंदर कौर की फोटो सी माई महिंदर कौर की फोटो इदा वेख के तो कहिंदी इह जिहड़ियां धरने च बीबियां शामिल होईआं वा इह 100-100 रुपये ते दिहाड़ी ते लैंदियां दिहाड़ी करना मैं तेन 100-500 रुपया दिहाड़ी दिनी हूं। कंगना रनौत एक फिल्म की एक्टर ने गल क्यों कही असल जिदा का बंदा आप सीसे तो उदा दे अपना बोलो सारे हम यह फिल्म दीरो थोड़े जे पैसों बदले एक फिल्म छड़ के दूजी फिल्म वाले बने तुर एक डायरेक्टर छड़ के एक प्रोड्यूसर छड़ के दूजे बने तुर असल च उन्हें अपना किरदार पेश किया बोली चलो अपना किरदार चल गया। उन्होंने यह पता भी ये माइया वह माइया वा जिन्होंने अपने निके निके बच्चों के टुकड़े करवा के भी गलों च हार पवा ले पर अपना सिदक नहीं दवाया दलजीत दसांझ ने बहुत ठोकवा जवाब दिता उन्होंने रणजीत बावे ने भी जवाब दिता सारे ने चलो सारे ने अपना बनता लून दिता भी तू यह गलत लफ्ज सिखा बारे बोले तो कई हिंदू परिवार लड़कियां ने कंगना रनौत संबोधन करके तू इत गलत वा कि तू सिख परिवार माइया बारे जो लफ्ज बोले तेनों के बदले माफी मंगनी चाहिए। अर्थ की आ कि सिखा का जो फिल्मों अक्ष पेश किया गया जिसे हसना हो सिख की फोटो वाला कोई एक्टर बना के पेश किया जाता पर तुहाडे इस अंदोलन चो पता लगा जो फिल्मां च विखाया जा रहा सिख असली वह नहीं सिख असली आ वा जिहड़ा अपना हक मंगण आया भी इत्थे दुध लस्सी फरूट आप भी छकदा ते दूजिया नूं भी दस्सो भला तुहाडे लंगर च कोई प्रशादा छकना होगा तुसीं उहनूं पुछोगे तू कि गोद दा तू कि जात दा आपां बाहों फड़ के फड़ा कर देंगे आपां छकाउंदे हां एक गुड मैसेज आ रहा यह एक हमदर्दी लोग कहण भी क्या बात है जी ये किड्डे वधिया बंदे अपना हक लैण वास्ते लाणतां पै रहीआं ने मोदी नूं भावे पता नहीं सच है झूठा जिहड़ा ओबामे ने ट्वीट किया उन्हें आख्या मैं मोदी नूं हाथ मिलाया तो मैनूं शर्म आ रही है भी मैं जिस दिन उन्हें हाथ मिलाया मेरे वास्ते सब तो मनहूस दिन उस भी मैं ऐसे बंदे नूं हाथ मिलाया जिहड़ा इस एक देश का बादशाह होकर तो अपनी प्रजा नूं सड़कां ते रुला लिया मतलब कहन का भाव की आ कि अक्ष केवल ज्यादा सीधी गल भाषा चा भी यह प्राइम मिनिस्टर नहीं आ यह सिर्फ एक नौकर नौकर कह के लोगों सामने पेश करो ताकि उन्हें शर्म आवे कि मैं अपनी प्रजा का धक्का कर रहा कि मैं एक सिर्फ परिवार का नौकर बन के रह गया मैं एक परिवार की नौकरी कर रहा कि फिर अखीर ते मैं एक लफ्ज कहना चाहवागा ये जो तुम तशद्दुद से चल रहे जे 2022 चेता रखना रहूगा कि नहीं कईयां नूं रहना ते कईयां नूं
ਕਿਉਂਕਿ ਜਦੋਂ ਆਪਾਂ ਇੱਥੋਂ ਚਲੇ ਗਏ ਲੀਡਰਾਂ ਫਿਰ ਗੱਡੀਆਂ ਲੈ ਕੇ ਆਪਣੇ ਘਰਾਂ ਚ ਆ ਜਾਣਾ, ਸਰਪੰਚਾਂ ਨਹੀਂ ਰਹਿਣ ਦੇਣਾ, ਉਹਨਾਂ ਅੱਗੇ ਕਹਿਣਾ ਉਹ ਨਹੀਂ ਅਸੀਂ ਤਾਂ ਤੁਹਾਡੇ ਨਾਲ ਗਏ ਸੀ ਸਾਨੂੰ ਗਾਂ ਨਹੀਂ ਜਾਣ ਦਿੱਤਾ। ਬੋਲੋ ਏਦਾਂ ਹੋਣਾ ਨਾ। ਅੱਛਾ ਇੱਕ ਨਾਟਕ ਹੋਰ ਵਾਲਾ ਕਰ ਦਿਓ ਲੀਡਰ, ਕਿਹੜਾ ਭਲਾ ਵੀ ਮੇਰੀ ਗ੍ਰਿਫਤਾਰੀ ਹੋ ਗਈ ਹੈ, ਤੁਹਾਨੂੰ ਨੀ, ਤੁਹਾਨੂੰ ਕਿਸੇ ਕੀਤਾ ਗ੍ਰਿਫਤਾਰ? ਸਾਨੂੰ ਤਾਂ ਕਿਤੇ ਅਸੀਂ ਛੱਪੀ ਦੇ ਆਏ ਆ, ਸਾਨੂੰ ਨੀ ਕੀਤਾ ਕਿਸੇ ਨੇ, ਕਿਉਂਕਿ ਪਤਾ ਵੀ ਇਹ ਨਾਟਕ ਕਰਦੇ ਨੇ ਉਹਨੇ ਗ੍ਰਿਫਤਾਰੀ ਵਾਲਾ ਨਾਟਕ ਹੁੰਦਾ ਪਤਾ ਨਾ ਤੁਹਾਨੂੰ ਸਾਰਾ। ਉਹ ਬੋਲੋ ਭਾਈ, ਕਈ ਕਈ ਡਰਦੇ ਸਿਰ ਨਹੀਂ ਮਾਰਦੇ, ਤੁਹਾਡੀ ਕਿਸੇ ਦੀ ਫੋਟੋ ਨਹੀਂ ਆ ਰਹੀ ਵਿੱਚ, ਤੁਹਾਡੀ ਕਿਸੇ ਦੀ ਫੋਟੋ ਲੈ ਰਹੀ ਆ, ਸਾਡੀ ਆ ਰਹੀ, ਅਸੀਂ ਨਾ ਮੈਂ ਵੋਟਾਂ ਲੈਣੀਆਂ, ਮੈਂ ਤਾਂ ਇੱਕ ਪ੍ਰਚਾਰਕ ਹਾਂ, ਮੈਂ ਫਿਰ ਵੀ ਪਰਵਾਹ ਨਹੀਂ ਕਰਦਾ, ਕਿਉਂਕਿ ਸਿੱਧੀ ਗੱਲ ਆ, ਕਈ ਵਾਰੀ ਸਾਡੇ ਦਿਮਾਗ 'ਚ ਗੱਲ ਬੈਠੀ ਹੁੰਦੀ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਸਾਡੇ ਸਮੱਸਿਆ ਪਤਾ ਕੀ ਆ, ਸਾਨੂੰ ਜਾਗਣ ਦੀ ਲੋੜ ਆ, ਦੋ ਜੇ ਪਿੰਡਾਂ ਦੇ ਪਿੰਡ, ਜੇ ਆਪਾਂ ਤੁਸੀਂ ਦੇਖੋ ਪਿੰਡਾਂ ਦੀਆਂ ਟਰਾਲੀਆਂ ਭਰ ਭਰ ਕੇ ਅੱਜ ਇਸੇ ਅੰਦੋਲਨ, ਇਹ ਆਮ ਮੁਹਾਰਾ ਅੰਦੋਲਨ ਆ, ਇਹ ਕਿਸੇ ਲੀਡਰ ਕਰਕੇ ਨਹੀਂ ਹੋਇਆ, ਅਸੀਂ ਲੀਡਰ ਲੈ ਸਾਂ, ਸਾਡੇ ਕੋਲ ਲੀਡਰ ਤਾਂ ਹੈ ਹੀ ਨਹੀਂ ਆ। ਗੁਰੂ ਕਿਰਪਾ ਕਰੇ, ਜੋ 2022 ਚ ਵੀ ਸੀਟਾਂ ਜਾਗ ਜਾਈਏ, ਕਾਸ਼ ਕਿਤੇ ਅਸੀਂ ਚੰਗੇ ਲੀਡਰ ਚੁਣ ਕੇ ਚੰਗੀਆਂ ਸਰਕਾਰਾਂ ਚੁਣੀਏ, ਤੇ ਸਾਨੂੰ ਆ ਦਿਨ ਨਾ ਦੇਖਣੇ, ਪਰਿਵਾਰ ਛੱਡ ਕੇ ਬੈਠੇ ਆ, ਪਿੱਛੇ ਪਰਿਵਾਰ ਪਿੱਛੇ ਆਪਾਂ ਇੱਥੇ ਸੜਕਾਂ ਤੇ ਬੈਠੇ ਆ, ਕਾਹਦੇ ਲਈ ਆ? ਕਈਆਂ ਨੂੰ ਨਾਟਕ ਲੱਗਦਾ ਹੋਣਾ, ਨਾਟਕ ਉਹ ਲੋਕ ਕਰਦੇ ਆ, ਕੋਈ ਟਰਾਲੀ ਵੇਖਿਆ ਤੁਸੀਂ ਪਿੱਛੇ ਜੇ ਟਰੈਕਟਰਾਂ ਦੇ ਚੜ੍ਹ ਕੇ ਵੀ ਲੀਡਰਾਂ ਨੇ ਮਾਰਜੀਆਂ ਕੱਢਿਆ ਸੀ, ਉਹਨਾਂ ਨੇ ਹੁਣ ਟਰੈਕਟਰ ਸਟਾਰਟ ਹੀ ਨਹੀਂ ਹੋਏ, ਕੀਤਾ ਸੀ ਨਾ ਸਾਰੇ ਲੀਡਰ ਟਰੈਕਟਰਾਂ ਦੇ ਕੱਢੇ ਸਪੈਸ਼ਲ, ਕਈਆਂ ਦੇ ਸਪੈਸ਼ਲ ਟਰੈਕਟਰ ਬਣੇ, ਹੈਨਾ, ਕਾਂਗਰਸੀਆਂ ਨੇ ਵੀ, ਅਕਾਲੀਆਂ ਨੇ ਵੀ ਟਰੈਕਟਰ ਬਣਾਏ, ਸਾਰਿਆਂ ਨੇ ਗੱਡੀਆਂ ਸਪੈਸ਼ਲ ਲੱਗੀਆਂ, ਉਹ ਮਾਮਿਆਂ ਦੇ ਪਤਾ ਨਹੀਂ ਕਿਸੇ ਜਗ੍ਹਾ ਟਰੈਕਟਰ ਹੋ, ਹੁਣ ਟਰੈਕਟਰ ਲਿਆਉਂਦੇ। ਮੈਂ ਕਹਿੰਦਾ ਜੇ 26 ਵੀ ਸਭ ਤੋਂ ਅੱਗੇ ਟਰੈਕਟਰ ਲਾਉਂਦੇ ਫਿਰ ਵੀ ਉਹ ਸਟੇਜ ਤੇ ਲੰਘ ਜਾਣ ਜੋਗੇ ਸੀ, ਹੈਗੇ ਹੁਣ ਹੁਣ ਰਾਹ ਲੱਭਣ ਡਿਆ ਉਹਨਾਂ ਨੂੰ, ਹੁਣ ਸ਼ਰਮ ਆਉਣੀ ਚਾਹੀਦੀ ਹੈ। ਬਸ ਚੇਤਾ ਰੱਖਿਓ, ਕੱਲ ਨੂੰ ਸਾਡੇ ਇਲਾਕੇ 'ਚ ਰੈਲੀਆਂ ਹੋਣ, ਇਹਨਾਂ ਦੀਆਂ ਰੈਲੀਆਂ 'ਚ ਇਕੱਲੀਆਂ ਕੁਰਸੀਆਂ ਪਈਆਂ ਰਹਿ ਜਾਣ, ਬੰਦਾ ਕੋਈ ਜਾਵੇ ਨਾ, ਤਾਂ ਫਾਇਦਾ ਇਹਨਾਂ ਸੜਕਾਂ ਦੇ ਰਾਤਾਂ ਬਿਤਾਉਣ ਦਾ, ਇਹਨਾਂ ਨੂੰ ਪਤਾ ਲੱਗੇ ਪਿੰਡਾਂ 'ਚ ਕੋਈ ਜਾਵੇ ਕਹਿੰਦੇ ਨਹੀਂ ਜਾਣਾ, ਦਫਾ ਹੋਣ ਤੋਂ ਮੈਂ ਕਿਸੇ ਲੀਡਰ ਤੋਂ ਵੀ ਲੈਣਾ, ਜਦੋਂ ਸਾਡੇ ਕੰਮ ਹੀ ਨਹੀਂ ਆਇਆ। ਪਾਣੀ ਕਦੀ ਮਿੱਠਾ ਸੋਜੋ ਭਾਵਦਾ, ਸੱਜਣ ਸੋਜੋ ਰਾਸ, ਮਿੱਠਾ ਉਹ ਜਿਹੜਾ ਤੁਹਾਡੇ ਸਰੀਰ ਨੂੰ ਫਿੱਟ ਪਵੇ। ਕਿਉਂ ਡਾਕਟਰ ਸਾਹਿਬ, ਆਪਾਂ ਬਾਜ਼ਾਰੋਂ ਫਰੂਟ ਲੈਣ ਜਾਂਦੇ ਹਾਂ, ਮਿੱਠਾ ਉਨਾ ਕੁ ਚੰਗਾ ਜਿੰਨਾ ਕੁ ਤੁਹਾਡੀ ਬੋਡੀ ਨੂੰ ਫਿੱਟ ਪੈਂਦਾ, ਸ਼ੂਗਰ ਵਾਲੇ ਬੰਦੇ ਨੂੰ ਤਾਂ ਇਹ ਪੁੱਛਦਾ ਚਾਹ 'ਚ ਮਿੱਠਾ ਤਾਂ ਨਹੀਂ ਪਾਇਆ, ਜਿਹਨੂੰ ਬੰਦੇ ਨੂੰ ਸ਼ੂਗਰ ਨਹੀਂ ਉਹ ਪੁੱਛਦਾ ਅੰਬ ਮਿੱਠਾ, ਸ਼ੂਗਰ ਵਾਲਾ ਬੰਦਾ ਪੁੱਛਦਾ, ਪਰ ਉਹ ਪੁੱਛਦਾ ਅੰਬ ਮਿੱਠਾ, ਉਹਦਾ ਮਿੱਠਾ ਜ਼ਹਿਰ ਹੋਏਗਾ, ਮਿੱਠਾ ਉਹਨੂੰ ਫਿੱਟ ਪੈ, ਜਿਹਨੂੰ ਜਿਹਨੂੰ ਫਿੱਟ ਪੈਂਦਾ ਉਹਦੇ ਵਾਸਤੇ ਚੰਗਾ, ਅਤੇ ਸੱਜਣ ਉਹ ਜਿਹੜਾ ਤੁਹਾਨੂੰ ਰਾਸ ਆਵੇ, ਜਿਹੜਾ ਤੁਹਾਡੇ ਰਾਸ ਹੀ ਨਾ ਆਇਆ, ਤੁਹਾਡੇ ਕੰਮ ਹੀ ਨਾ ਆਇਆ, ਉਹ ਸੱਜਣ ਕਹਦਾ। ਕਈ ਵਾਰੀ ਸਾਡੇ ਖੇਤਾਂ 'ਚ ਕੰਮ ਕਰਨ ਵਾਲਾ ਵੀ ਨਾ ਸਾਡੇ ਲੋੜ ਪੈਣ 'ਤੇ ਸਾਡੇ ਕੰਮ ਆਉਂਦਾ, ਅਤੇ ਜਿਹੜਾ ਰਿਸ਼ਤੇਦਾਰ ਸਕਾ ਭੈਣ ਭਰਾ ਜਿਹਦੇ ਨਾਲ ਅਸੀਂ ਬਹੁਤ ਦਿਨ ਬਿਤਾਏ ਹੁੰਦੇ, ਸਾਡੇ ਲੋੜ ਪੈਣ 'ਤੇ ਕੰਮ ਨਹੀਂ ਆਉਂਦਾ, ਇੱਦਾਂ ਹੀ ਲੀਡਰ ਵਾ, ਅਸੀਂ ਕਹਿੰਦੇ ਸਾਡੇ ਆ, ਕਿੱਥੇ ਆ? ਜੇ ਲੀਡਰ ਅੱਗੇ ਲੱਗੇ ਹੁੰਦੇ ਆਪਾਂ ਨੂੰ ਆਉਣ ਦੀ ਲੋੜ ਸੀ, ਬੋਲ ਕੇ ਦੱਸੇ ਭਲਾ, ਸਾਰਾ ਲੀਡਰਸ਼ਿਪ ਆਣ ਕੇ ਬਹਿ ਜਾਂਦੀ, ਅਗਲੇ ਵੀ ਪਾਣੀ ਦੀਆਂ ਵਾਛੜਾਂ ਕਰਨ ਲੱਗਿਆ ਸੋਚਦੇ, ਅਥਰੂ ਕਹਿਣ ਦੇ ਗੋਲੇ ਸੁੱਟੇ, ਉਹਨਾਂ ਕਿਹਾ ਆਮ ਬੰਦੇ ਆਏ ਆ, ਲੀਡਰ ਉੱਤੇ ਅਥਰੂ ਕਹਿਣ ਦੇ ਗੋਲੇ ਸੁੱਟਣੇ ਸੀ ਉਹਨਾਂ? ਉਹ ਬੋਲੋ ਪਿਆ ਰਹੇ, ਉਹ ਤਾਂ ਰੈਸਟ ਕਰਕੇ ਸਿੱਧੇ ਵਧੀਆ ਰੈਸਟੋਰੈਂਟ 'ਚ ਲੈ ਜਾਂਦੇ ਅਗਲੇ, ਉਹ ਨਾਟਕ ਦੱਸਦਾ, ਉਹ ਤਾਂ ਪਹਿਲਾਂ ਫੋਨ ਕਰਦਾ ਮੈਨੂੰ ਛੇਤੀ ਰੈਸਟ ਕਰ ਲਓ। ਅੱਛਾ ਸਿਆਸੀ ਲੋਕ ਵੀ ਕਰਦੇ, ਧਾਰਮਿਕ ਵੀ ਇੱਦਾਂ ਕਰਦੇ ਆ, ਕਈ ਧਾਰਮਿਕ ਵੀ ਇੱਦਾਂ ਕਰਦੇ ਕਰਦੇ, ਬੋਲੋ ਪਿਆਰੇ, ਉਹ ਧਾਰਮਿਕ ਵੀ ਕਰਦੇ ਆ, ਜੇ ਉਹ ਪਹਿਲਾਂ ਫੋਨ ਕਰਦੇ ਨੂੰ ਦਬਦਬਾ ਰੈਸਟ ਕਰਨ ਲਈ, ਗੱਡੀ ਲੈ ਕੇ ਆ ਜਾਓ, ਚਲੋ ਡਾਂਗਾਂ ਵੱਜਣ ਤੋਂ ਪਹਿਲਾਂ ਦਬਦਬਾ ਮੈਂ ਰੈਸਟ ਹੋ ਜਾਵਾਂ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਹ ਜਿਹੜੇ ਤੁਸੀਂ ਇੱਥੇ ਦਿਨ ਬਿਤਾਉਣੇ ਆ ਨਾ, ਆਹ ਜਿਹੜੇ ਦਿਨ ਬਿਤਾਉਣੇ ਆ, ਜਿਹੜੀਆਂ ਰਾਤਾਂ ਇੱਥੇ ਬਿਤਾਉਣੀਆਂ ਵਾ, ਇੱਕ ਇੱਕ ਰਾਤ ਲਿਖ ਲਿਓ, ਅਸੀਂ ਤਾਂ ਕੋਸ਼ਿਸ਼ ਕਰਾਂ ਵੀ ਇਹਨੂੰ ਹਿਸਟਰੀ ਲਿਖਿਆ ਜਾਵੇ, ਵੀ ਕਿਸੇ ਵੀਰ ਦੀ ਡਿਊਟੀ ਲਾਈਏ ਵੀ ਇਸ ਅੰਦੋਲਨ ਨੂੰ ਪੂਰਾ ਲਿਖਿਆ ਜਾਵੇ, ਇਹ ਕਿਤਾਬ ਬਣੇ, ਕਿੱਦਾਂ ਸਾਡੀਆਂ ਮਾਵਾਂ ਨੇ, ਕਿੱਦਾਂ ਸਾਡੇ ਬਜ਼ੁਰਗਾਂ ਨੇ ਇੱਥੇ ਰਾਤਾਂ ਬਿਤਾਈਆਂ ਵਾ, ਇੱਕ ਹਿਸਟਰੀ ਬਣੇ, ਆਉਣ ਵਾਲੀ ਪੀੜ੍ਹੀ ਪੜ੍ਹੇ, ਪਤਾ ਲੱਗੇ ਜਦੋਂ ਕੋਈ ਲੀਡਰਸ਼ਿਪ ਤੁਹਾਡੇ ਸਾਹਮਣੇ ਆਵੇ, ਉਹਨੂੰ ਕਹਿੰਦਾ ਪੜ੍ਹ ਇਤਿਹਾਸ, ਤੇਰਾ ਨਾਂ ਹੈਗਾ ਕਿਤੇ, ਸਿਰਾੜੀ ਦਾ ਨਾਂ ਆ ਜਾਣਾ ਵੀ ਸਿਰਾੜੀ 'ਚੋਂ ਇੰਨੀ ਸੰਗਤ ਆਈ ਸੀ, ਇੰਨੇ ਵੀਰ ਚੱਲ ਕੇ ਆਏ ਸੀ, ਬਿਨਾਂ ਧੜਿਆਂ ਤੋਂ ਆਏ ਸੀ, ਇਕੱਠੇ ਲਾਮਬੰਦ ਹੋ ਕੇ ਆਏ ਸੀ, ਉੱਥੇ ਬੈਠੇ ਸੀ, ਆਏਗਾ ਨਾ ਜੇ ਆਏ ਹਾਂ ਤਾਂ ਆਵੇਗਾ, ਬੋਲੋ ਜੀ, ਜੇ ਆਏ ਹਾਂ ਤਾਂ ਨਾ ਆਏਗਾ, ਜੇ ਨਹੀਂ ਆਏ ਤਾਂ ਕੀ ਆਏਗਾ, ਵੀ ਫਲਾਣਾ ਪਿੰਡ, ਫਲਾਣਾ ਜ਼ਿਲ੍ਹਾ, ਫਲਾਣੀ ਤਹਿਸੀਲ, ਉਹ ਭਾਈ ਉਸ ਪਿੰਡ 'ਚੋਂ ਇੱਕ ਜਵਾਬ ਵੀ ਨਹੀਂ ਆਇਆ, ਕੀ ਉਸ ਪਿੰਡ ਦੀ ਜ਼ਮੀਨ ਨਹੀਂ ਸੀ ਹੈਗੀ? ਹੈਗੀ ਸੀ। ਸਾਨੂੰ ਜਾਗ ਲਾਉਣ ਦੀ ਲੋੜ ਆ, ਉੱਠੋ ਜਵਾਨੋ, ਕਾਫਲਾ ਬਣਾਓ, ਵਾਰੀਆਂ ਬੰਨ ਲਓ, ਥੋੜ੍ਹੇ ਥੋੜ੍ਹੇ ਦਿਨ ਵਾਰੀਆਂ ਬੰਨ ਲਓ, 4 ਦਿਨ ਕੋਈ ਰਹਿ ਜਾਏ, 4 ਦਿਨ ਬਾਅਦ ਫਿਰ ਚਲਾ ਜਾਏ, ਨਾਸੀ ਧੂੰ ਆ ਜਾਣਾ, ਕੰਬੇ ਪੈ ਜਾਂਦੇ, ਵਾਰ ਵਾਰ ਮੀਟਿੰਗਾਂ ਹੋ ਰਹੀਆਂ, ਕਿਉਂਕਿ ਵਾਰ ਵਾਰ ਪੁਤਲੇ ਫੂਕੇ ਜਾਣੇ, ਗੋਦੀ ਮੀਡੀਆ ਹੈ, ਕਿੱਦਾਂ ਦੇ ਨਾਰੇ ਲੱਗ ਰਹੇ ਆ,
ਖੱਬਾ ਪੈਰ ਜੁੱਤੀ ਦਾ ਮੋਦੀ ਪੁੱਤ ਕੁੱਤੀ ਦਾ ਇਸ ਨੀਂਦ ਥੋੜਾ ਆਉਂਦੀਆਂ ਨੂੰ ਹੁਣ ਇਹ ਇਹ ਕਿਤੇ ਤੁਸੀਂ ਸੋਚਦੇ ਨੀਂਦ ਆਉਂਦੀ ਹੋਏਗੀ ਅਸੀਂ ਦੁਰਾਏ ਸੀਗੇ ਆਪਣੇ ਪੰਜਾਬੀਆਂ ਨੂੰ ਨਾਰੇ ਬੜੇ ਮਾਰਦੇ ਹੁੰਦੇ ਖੱਬੇ ਪੈਰ ਜੁੱਤੀ ਮੋਦੀ ਦੀ ਮਾਂ ਕੁੱਤੀ ਉਹ ਵੀ ਆਉਂਦੀ ਨੀ ਲਾਂਤੀ ਆ ਤੂੰ ਤੇ ਪ੍ਰਾਈਮ ਮਿਨਿਸਟਰ ਬਣ ਕੇ ਮੇਰਾ ਵੀ ਨਾਲ ਜਖਣਾ ਪਟਾਈ ਨਾ ਬਣਦਾ ਤੂੰ ਤੇ ਨਾ ਮੈਨੂੰ ਲੋਕੀ ਉਹ ਬੋਲੋ ਭਾਈ ਹੁਣ ਇਹ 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 ਕਿਉਂ ਨਾਰੇ ਲੱਗੇ ਕਿਉਂ ਲੋਕਾਂ ਗਾਲਾਂ ਕੱਢੀਆਂ ਜੇ ਚੰਗੇ ਕੰਮ ਕਰਦਾ ਤੇ ਲੋਕ ਤੈਨੂੰ ਤਾਰੀਫ ਕਰ ਦਿੰਦੇ ਨੇ ਤੈਨੂੰ ਸ਼ਾਬਾਸ਼ ਦਿੰਦੇ ਤੂੰ ਆਓ ਸਾਰੇ ਜਾਬਤੇ ਚ ਰਹਿ ਕੇ ਖੁਸ਼ੀ ਹੁੰਦੀ ਹੈ ਸਾਡੇ ਵੀਰ ਲੰਗਰ ਮੈਂ ਇੱਕ ਬੇਨਤੀ ਹੋਰ ਕੀਤੀ ਸੀ ਅੱਜ ਦਿਨੇ ਕਿ ਆਪਾਂ ਨੂੰ ਇਹਨਾਂ ਲੰਗਰਾਂ ਵਿੱਚ ਸਾਦਾ ਲੰਗਰ ਵਾਲੇ ਬੰਨੇ ਧਿਆਨ ਦੇਣਾ ਚਾਹੀਦਾ ਜਿਹੜੇ ਅਸੀਂ ਜ਼ਿਆਦਾ ਤਲੇ ਪਕੌੜੇ ਪਰੌਂਠੇ ਤੇ ਪਿੰਨੀਆਂ ਜ਼ਿਆਦੀਆਂ ਭਾਰੀਆਂ ਚੀਜ਼ਾਂ ਖਾ ਰਹੇ ਹਾਂ ਨਾ ਕਿਉਂਕਿ ਜੇ ਲੰਬਾ ਟਾਈਮ ਰਹਿਣਾ ਤੇ ਹਲਕਾ ਭੋਜਨ ਖਾਣਾ ਪੈਣਾ ਆਪਾਂ ਨੂੰ ਸਹਿਮਤ ਇਸ ਗੱਲ ਨਾਲ ਵੀ ਉਹ ਪੈਸਾ ਬਚਾਓ ਤੇ ਲੰਬਾ ਟਾਈਮ ਦਾਲ ਫੁਲਕਾ ਬਣਾਓ ਇੱਕ ਸਬਜ਼ੀ ਬਣਾ ਲਓ ਇੱਕ ਦਾਲ ਬਣਾ ਲਓ ਅਸੀਂ ਕੋਈ ਪਿਕਨ ਮਨਾਉਣ ਨਹੀਂ ਆਏ ਇੱਥੇ ਅਸੀਂ ਇੱਥੇ ਆਪਣੇ ਹੱਕਾਂ ਦੀ ਗੱਲ ਕਰਨ ਆਏ ਹਾਂ ਦਾਲ ਪ੍ਰਸ਼ਾਦਾ ਪਿੰਡਾਂ ਵਾਲੇ ਵੀ ਜਦੋਂ ਆਪਾਂ ਲੰਗਰ ਪਾਣੀ ਲਾਉਣਾ ਤੇ ਕੋਸ਼ਿਸ਼ ਕਰੋ ਇੱਥੇ ਹੁਣ ਜੇਦ ਫੜ ਲੈਂਦਾ ਕਈ ਵਾਰੀ ਵੀ ਜੇ ਫਲਾਣੇ ਬਾਬੇ ਖੀਰ ਬਣਾਈ ਤੇ ਮੈਂ ਜਲੇਬ ਬਣਾਵਾਂ ਇੱਥੇ ਅਸੀਂ ਕੋਈ ਮੇਲਾ ਨਹੀਂ ਹੈਗਾ ਇਹ ਇੱਕ ਧਰਨਾ ਵਾ ਤੇ ਅਸੀਂ ਬੜੇ ਜਾਗਦੇ ਰਹਿ ਕੇ ਅਸੀਂ ਲੰਬਾ ਟਾਈਮ ਚਲਾਉਣਾ ਵਾ ਤੇ ਬੜਾ ਸਹਿਯੋਗ ਸੰਗਤਾਂ ਵੱਲੋਂ ਮਿਲ ਰਿਹਾ ਤੇ ਨੌਜਵਾਨ ਵੀਰੋ ਤੁਹਾਡੇ ਅੱਗੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕੋਸ਼ਿਸ਼ ਕਰੋ ਇੱਥੇ ਬੈਠ ਕੇ ਤੁਹਾਨੂੰ ਕਿਤਾਬਾਂ ਅਸੀਂ ਕੱਲ੍ਹ ਫਿਰ ਅਸੀਂ ਕਿਤਾਬਾਂ ਮੰਗਾ ਰਹੇ ਹਾਂ ਪੰਜਾਬ ਤੋਂ ਹੋਰ ਵੀ ਤੁਸੀਂ ਕਿਤਾਬਾਂ ਪੜ੍ਹੋ ਲਿਟਰੇਚਰ ਪੜ੍ਹੋ ਜਿਹੜਾ ਸਮਾਂ ਸਾਡੇ ਕੋਲ ਹੈਗਾ ਇਹ ਨਹੀਂ ਕਹੀ ਤੁਰੋ ਐਨੂੰ ਤੁਰ ਪਈਏ ਤੁਰੋ ਐਨੂੰ ਤੁਰ ਪਈਏ ਵਿਚਾਰ ਗੋਸ਼ਟੀਆਂ ਕਰੋ ਆਪਸ ਵਿੱਚ ਵੀ ਇਹ ਅੰਦੋਲਨ ਕਿੱਥੋਂ ਤੁਰਿਆ ਇਹ ਬਿੱਲ ਕੀ ਨੇ ਆਪਸ ਵਿੱਚ ਗੁਰੂ ਨਾਨਕ ਸਾਹਿਬ ਦੀ ਵਿਚਾਰ ਕਰੀਏ ਕੁਝ ਇੱਥੋਂ ਅਸੀਂ ਸਿੱਖ ਕੇ ਜਾਈਏ ਪਤਾ ਲੱਗੇ ਵੀ ਅਸਲ ਵਿੱਚ ਸਾਡਾ ਇਹ 14 ਜਿੰਨੇ ਦਿਨ ਵੀ ਆਪਾਂ ਇੱਥੇ ਲੱਗਣੇ ਨੇ ਵੀ ਸਾਡਾ ਇਹ ਸਿਰਫ ਅੰਦੋਲਨ ਨਾ ਰਹੇ ਸਾਡਾ ਇੱਕ ਸਿੱਖਿਆ ਦਾ ਸੈਂਟਰ ਬਣ ਜਾਏ ਅਸੀਂ ਇੱਥੋਂ ਕੁਝ ਸਿੱਖ ਕੇ ਜਾਣਾ ਰੋਜ਼ ਆਪਾਂ ਘਰਾਂ ਸੁਣਦੇ ਜਿਹੜੀ ਇੱਕ ਜ਼ਿੰਦਗੀ ਦਾ ਇਤਿਹਾਸ ਬਣਦਾ ਬੈੱਡ ਮੰਜੇ 'ਤੇ ਰੋਜ਼ ਬੰਦਾ ਸੁਣਦਾ ਟੋਲੀ ਸਬਜ਼ੀ ਪਾ ਕੇ ਬੰਦਾ ਰੋਜ਼ ਖਾਂਦਾ ਘਰਾਂ 'ਚ ਆਪਣੇ ਵਾਸ਼ਰੂਮਾਂ 'ਚ ਬੰਦਾ ਰੋਜ਼ ਨਹਾਉਂਦਾ ਇਹ ਵੀ ਇੱਕ ਵੱਖਰਾ ਇਤਿਹਾਸ ਬਣਨਾ ਵੀ ਪੈਟਰੋਲ ਪੰਪਾਂ 'ਤੇ ਵੀ ਸਾਡੇ ਬਾਪੂ ਨਹਾਤੇ ਆ ਖੁੱਲ੍ਹਿਆਂ ਥਾਵਾਂ 'ਤੇ ਵੀ ਸਾਡੇ ਬਜ਼ੁਰਗਾਂ ਨੇ ਇਸ਼ਨਾਨ ਕੀਤੇ ਆ ਨਾਲੇ ਇਹ ਕੁਛ ਸਾਡੇ ਵਾਸਤੇ ਵੱਖਰਾ ਨਹੀਂ ਆਪਾਂ ਤੇ ਸ਼ੁਰੂ ਤੋਂ ਮੈਨੂੰ ਯਾਦ ਸੀ ਜਦੋਂ ਅਸੀਂ ਕਰਨਾਲ ਅੱਗੇ ਲੰਘ ਰਹੇ ਸੀ ਤੇ ਇੱਕ ਬੱਸ 'ਚ ਚੱਲੀਆਂ ਬੀਬੀਆਂ ਸੀ ਉਹ ਜਦੋਂ ਅੱਥਰੂ ਕਹਿਣ 'ਤੇ ਗੋਲੇ ਸੁੱਟਦੇ ਸੀ ਅਤੇ ਉਹ ਅੱਖਾਂ 'ਚ ਧੂੰਆਂ ਪੈਂਦਾ ਸੀ ਅਤੇ ਉਹ ਸਾਨੂੰ ਅੱਗੇ ਉਹ ਦੱਸਦੇ ਸੀ ਵੀ ਤੁਸੀਂ ਕੱਪੜਾ ਗਿੱਲਾ ਕਰਕੇ ਅੱਖਾਂ 'ਚ ਰੱਖ ਲਓ ਵੀ ਤਾਂ ਕਿ ਅੱਖਾਂ ਦਾ ਨੁਕਸਾਨ ਨਾ ਹੋਵੇ ਤੇ ਇੱਕ ਮਾਈ ਨੂੰ ਹੱਸ ਕੇ ਕਹਿ ਕੇ ਬੈਠਾ ਮੈਂ ਮਾਤਾ ਜੀ ਚੁੰਨੀ ਗਿੱਲੀ ਕਰ ਲਓ ਅੱਗੇ ਵੀ ਅੱਖਾਂ 'ਤੇ ਰੱਖ ਲਓ ਵੀ ਧੂੰਆਂ ਬਹੁਤ ਹੈ ਤੂੰ ਮਾਈ ਹੱਸ ਕੇ ਕਿਉਂ ਆਉਂਦੀ ਆਉਂਦੀ ਜਿੰਨਾ ਕਿ ਧੂੰਆਂ ਪਾਥੀਆਂ ਦਾ ਤੋਂ ਵੱਧ ਹੁੰਦਾ ਗੋਲੇ ਉਹ ਪਾਥੀਆਂ ਦੇ ਧੂਏ ਤੋਂ ਵੀ ਛੋਟੇ ਲੱਗਦੇ ਆ ਤੁਸੀਂ ਕਿੱਦਾਂ ਇਹਨਾਂ ਨੂੰ ਡਰਾ ਲਓਗੇ ਤੇ ਇਹ ਮਾਵਾਂ ਉਹਨਾਂ ਮਾਵਾਂ ਨੂੰ ਇਹ ਕੰਗਣਾ ਬਣਾਓ ਜਿਹੜੀ ਆਪ ਕਠਪੁਤਲੀ ਆ ਬੀਜੇਪੀ ਦੀ ਵੀ ਤੇ ਫਿਲਮਾਂ ਦੀ ਐਕਟਰ ਆ ਤੇ ਉਹ ਇਹੋ ਜਿਹੇ ਭੱਦੇ ਸ਼ਬਦ ਸਾਡੀਆਂ ਮਾਵਾਂ ਬਾਰੇ ਬੋਲਦੀ ਆ ਤੇ ਖੈਰ ਉਹਨੂੰ ਕਾਫੀ ਲੋਕਾਂ ਨੇ ਸੰਬੋਧਨ ਕਰਕੇ ਉਹਨੂੰ ਦੱਸਦਾ ਵਾ ਸਮਝਾਤਾ ਵਾ ਵੀ ਇਹ ਲਫ਼ਜ਼ ਬੋਲਣ ਲੱਗਿਆ ਤੂੰ ਅੱਗੇ ਵਾਰੀ ਸੋਚਣਾ ਵਾ ਵੀ ਇਹ ਸਾਡੇ ਬਜ਼ੁਰਗ ਜਿਹੜੇ ਆ ਭਾਵੇਂ ਉਹ ਪਿੰਡਾਂ 'ਚ ਵੇਖੋ ਤੇ ਇੱਕ ਦਿੱਲੀ ਦੀ ਇੱਕ ਲੜਕੀ ਸੀ ਜਿਹੜੀ ਇੱਕ ਬਜ਼ੁਰਗ ਨੂੰ ਪੁੱਛ ਰਹੀ ਸੀ ਵੀ ਤੁਸੀਂ ਕਿੱਦਾਂ ਠੰਡਿਆਂ ਥਾਵਾਂ 'ਤੇ ਰਾਤ ਨੂੰ ਰਹਿੰਦੇ ਜੇ ਉਹਦਾ ਰੋਣ ਨਹੀਂ ਸੀ ਬੰਦ ਹੋ ਰਿਹਾ ਇਹ ਫੀਲਿੰਗ ਆ ਇਹ ਇੱਕ ਦਰਦ ਵਾ ਅੰਦਰ ਜਿਹੜਾ ਮਹਿਸੂਸ ਕਰਦਾ ਜਿਹਦੇ ਅੰਦਰ ਮਾੜੀ ਮੋਟ ਦਰਦ ਵਾ ਸਾਡੇ ਕੋਲ ਉੱਥੇ ਹੁਣ ਜਿਹੜਾ ਅਸੀਂ ਮੈਡੀਸਨ ਦਾ ਕੈਂਪ ਲਾਇਆ ਸਾਡੇ ਕੋਲ ਡਾਕਟਰ ਭੈਣਾਂ ਵਾ ਉਹ ਦਿੱਲੀ ਤੋਂ ਆਉਂਦੀਆਂ ਵਾ ਉਹ ਸਵੇਰੇ ਆਉਂਦੀਆਂ 10 ਵਜੇ ਸ਼ਾਮੀ 5 ਵਜੇ ਜਾਂਦੀਆਂ ਉਹ ਸੋਚਦੀਆਂ ਵੀ ਅਸੀਂ ਭਾਵੇਂ ਸ਼ਹਿਰ ਦੀਆਂ ਜੰਮੀਆਂ ਪੜੀਆਂ ਪਰ ਅਸੀਂ ਇਹ ਸੋਚਦੀਆਂ ਵੀ ਇਹਨਾਂ ਬਜ਼ੁਰਗਾਂ ਦੀ ਬਦੌਲਤ ਸਾਡੇ ਘਰ ਰੋਟੀ ਪੱਕਦੀ ਹੈ ਇਹਨਾਂ ਬਜ਼ੁਰਗਾਂ ਦੀ ਬਦੌਲਤ ਸਾਡੇ ਘਰ ਦੁੱਧ ਲੱਸੀ ਘਿਓ ਆਉਂਦਾ ਸਾਡਾ ਫਰਜ਼ ਬਣਦਾ ਇਹਨਾਂ ਦੀ ਸੇਵਾ ਕਰਨੀ ਸਾਡਾ ਫਰਜ਼ ਬਣਦਾ ਇਹਨਾਂ ਭਰਾਵਾਂ ਦੀ ਸੇਵਾ ਕਰਨੀ ਤੇ ਉਹ ਮਾਣ ਮਹਿਸੂਸ ਕਰਨੀ ਆ ਇੱਕ ਹਿੰਦੂ ਪਰਿਵਾਰ ਦੀ ਲੜਕੀ ਸਾਡੇ ਕੋਲ ਡਾਕਟਰ ਵਾ ਉੱਥੇ ਮੈਡੀਸਨ ਦੇਣ ਆਉਂਦੀ ਆ ਤੇ 4-5 ਦਿਨ ਬਾਅਦ ਨਾ ਸਾਨੂੰ ਹੱਸ ਕੇ ਕਹਿੰਦਾ ਵੀ ਵੀਰ ਜੀ ਮੇਰੇ ਸਿਰ ਤੇ ਵੀ ਪਰਨਾ ਬੰਨ ਦਿਓ ਹਿੰਦੂ ਪਰਿਵਾਰ ਦੀ ਲੜਕੀ ਨੇ 5ਵੇਂ ਦਿਨ ਸਾਡਿਆਂ ਵੀਰਾਂ ਕੋਲੋਂ ਸਿਰ ਤੇ ਪਰਨਾ ਬਣਾਇਆ ਤੇ ਉਹ ਮਾਣ ਨਾਲ ਆਪਣੇ ਸਿਰ ਦੇ ਉੱਤੇ ਪਰਨਾ ਬੰਨ ਕੇ ਘਰ ਗਏ ਹੁਣ ਤੁਸੀਂ ਦੇਖੋ ਅਸੀਂ 7-8 ਜਾਣੇ ਉਹ ਹਿੰਦੂ ਪਰਿਵਾਰ ਦੀ ਲੜਕੀ ਡਾਕਟਰ ਆ ਉਹਨੂੰ ਇਹ ਮਹਿਸੂਸ ਹੋਇਆ ਮੇਰੇ ਭਰਾ ਵਾ ਇਹ ਕਿਰਦਾਰ ਘੜਿਆ ਜਾ ਰਿਹਾ ਪਤਾ ਲੱਗ ਰਿਹਾ ਵੀ ਭਾਈ ਜੋ ਸਾਨੂੰ ਤੁਸੀਂ ਪੇਸ਼ ਕੀਤਾ ਵਾਸਤੇ ਅਸੀਂ ਉਹ ਨਹੀਂ ਹੈਗੇ ਤੇ ਨੌਜਵਾਨ ਵੀਰੋ ਅਸੀਂ ਬੜਾ ਜਾਪਦੇ 15 ਦਿਨ ਅਸੀਂ ਸਬੂਤ ਦੇਤਾ ਇੱਥੇ ਕੋਈ ਜਿੱਕ ਤੇ ਏਡਾ ਵੱਡਾ ਇਕੱਠ ਕਿਸੇ ਹੋਰ ਸਟੇਟ ਵਿੱਚ ਕਿਸੇ ਹੋਰ ਲੋਕਾਂ ਵੱਲੋਂ ਹੋਇਆ ਹੁੰਦਾ ਤੇ ਬੜਾ ਕੁਝ ਹੋ ਜਾਣਾ ਸੀ ਦੁਕਾਨਾਂ ਨੂੰ ਅੱਗ ਲੱਗਣੀ ਸੀ ਭੰਨ ਤੋੜ ਹੋਣੀ ਸੀ ਕਿਸੇ ਚੀਜ਼ ਨੂੰ ਕੁਝ ਨਹੀਂ ਕਿਹਾ ਗਿਆ ਜੇ ਸਾਡੇ ਕਿਸੇ ਵੀਰ ਨੇ ਕਿਸੇ ਨੂੰ ਮਾੜਾ ਮੋੜ ਧੱਕੀ ਧੱਕਾ ਮੁੱਕੀ ਕੀਤਾ ਵੀ ਆ ਤੇ ਸਾਡੇ ਵੀਰਾਂ ਸਮਝਾਇਆ ਵੀ ਆਪਾਂ ਇੱਥੇ ਬਿਲਕੁਲ ਵੀ ਕਿਸੇ ਤੇ ਹੱਥ ਨਹੀਂ ਚੱਕਣਾ ਅਸੀਂ ਲੜਨ ਨਹੀਂ ਆਏ ਅਸੀਂ ਸ਼ਾਂਤੀ ਨਾਲ ਇੱਥੇ ਆਪਣਾ ਪੱਖ ਰੱਖਣ ਵਾਸਤੇ ਆਏ ਹਾਂ ਇਸ ਅੰਦੋਲਨ ਨੂੰ ਜੇ ਪੀਕ 'ਤੇ ਗਿਆ ਸਿਰੇ 'ਤੇ ਗਿਆ ਤੇ ਆਪਣੀਆਂ ਗਲਤੀਆਂ ਕਰਕੇ ਕਿਤੇ ਅੰਦੋਲਨ ਫੇਲ ਨਾ ਹੋ ਜਾਏ
ਸਾਰਿਆਂ ਦਾ ਧੰਨਵਾਦ। ਬੜੀ ਖੁਸ਼ੀ ਹੋਈ ਆ ਜਿਵੇਂ ਵੀਰ ਦੱਸ ਰਹੇ ਸੀ ਕਿ ਸਾਰੇ ਵੀਰ ਅਸੀਂ ਸਰਹਿਰੀ ਨਗਰ ਤੋਂ ਸੀ ਚੱਲ ਕੇ ਇੱਥੇ ਆਏ ਜੀ। ਕੋਸ਼ਿਸ਼ ਕਰੋ ਵਾਰੀਆਂ ਬੰਨੋ ਵੀ ਕੁਝ ਜਾਣੇ ਚੱਲ ਜਾਣ, ਕੁਝ ਰਹਿਣ ਇੱਦਾਂ, ਕਿਉਂਕਿ ਇਹ ਇਹ ਇਤਿਹਾਸ ਬਣਨਾ ਹੈ। ਆਪਾਂ ਮੇਲੇ ਵੀ ਤਾਂ ਜਾਂਦੇ ਰਹਿੰਦੇ ਹਾਂ ਵੀ ਉੱਥੇ ਚਲੇ ਗਏ, ਤੁਸੀਂ ਵੇਖੋ ਇੱਥੇ ਸਭ ਕੁਝ ਹੈ। ਸਾਨੂੰ ਥੋੜ੍ਹਾ ਜਿਹਾ ਤਾਂ ਮੁਸ਼ਕਿਲਾਂ ਵੀ ਸਾਹਮਣਾ ਕਰਨਾ ਪਵੇਗਾ, ਪਰ ਆਪਾਂ ਡਟ ਕੇ ਮੁਕਾਬਲਾ ਕਰਨਾ। ਸੋਚਿਆ ਉਹਨਾਂ ਇਹੋ ਸੀ ਕਿ ਇਹਨਾਂ ਦੋ ਚੌਂ ਦਿਨਾਂ 'ਚ ਆਉਣਾ। ਜਦੋਂ ਅਸੀਂ ਦੁਰਾਏ ਸੀ ਤੇ ਗੁਰਦਾਸਪੁਰ ਦੇ ਏਰੀਏ 'ਚੋਂ ਕੁਝ ਟਰਾਲੀਆਂ ਸਾਡੇ ਲਾਗੋ ਦੀ ਲੰਘੀਆਂ ਤੇ ਮੈਂ ਪੁੱਛਿਆ ਜੀ ਤੁਸੀਂ ਕਿੰਨਾ ਕੁ ਪ੍ਰਬੰਧ ਕੀਤਾ? ਕਹਿੰਦੇ ਅਸੀਂ ਆਪਣੇ ਵੱਲੋਂ 6 ਮਹੀਨੇ ਦਾ ਪ੍ਰਬੰਧ ਕਰਕੇ ਚੱਲਿਆ, 2 ਕੁਇੰਟਲ ਛੋਲੇ ਨਾਲ ਮਰੂੰਡਾ ਨਾਲ ਅਸੀਂ ਆਟਾ ਭੱਠੀਆਂ ਹਰ ਇੱਕ ਚੀਜ਼ ਨਾਲ ਲੈ ਕੇ ਆਏ ਹਾਂ। ਇਹ ਪ੍ਰਬੰਧ ਕਰਕੇ ਆਪਣੇ ਵੱਲੋਂ ਪਿੰਡਾਂ ਵਾਲੇ ਸਾਰੇ ਆਏ ਸੀ ਕਿ ਭਾਈ ਅਸੀਂ ਇੱਥੇ ਹੁਣ ਲਗਾਤਾਰ ਰਹਿਣਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤੇ ਆਪਾਂ ਕੋਸ਼ਿਸ਼ ਕਰਨੀ, ਆਪਾਂ ਕਾਹਲੇ ਨਹੀਂ ਪੈਣਾ। ਕਈ ਸੋਚਦੇ ਜਦੋਂ ਮੇਲਾ ਜਾ ਵੇਖ ਲਈ 2 ਦਿਨ ਆਏ ਤੇ ਪਿਕਨਿਕ ਮਨਾਈ ਤੇ ਬੰਦਾ ਕਹਿੰਦਾ ਚਲੋ ਜੀ ਆਪਾਂ ਚੱਲੀਏ। ਨਹੀਂ, ਜੇ ਧਰਨਾ ਇਹਨੂੰ ਧਰਨਾ ਹੀ ਆਪਾਂ ਰਹਿਣ ਦੇਣਾ ਜਾਬਤੇ 'ਚ, ਜਿਹੜੇ ਘਰਾਂ 'ਚ ਬੈਠੇ ਆ ਉਹਨਾਂ ਨੂੰ ਜਾ ਕੇ ਸੁਨੇਹਾ ਦੇਈਏ ਭਾਈ ਇਹ ਹੁਣ ਸੌਣ ਦਾ ਸਮਾਂ ਨਹੀਂ ਹੈਗਾ, ਜਾਗਣ ਦਾ ਸਮਾਂ, ਜਾਗੀਏ ਭਾਵੇਂ ਵਾਰੀਆਂ ਬੰਨੀਏ, ਸਮੇਂ ਸਮੇਂ ਦੇ ਨਾਲ ਆਪਾਂ ਇਸ ਅੰਦੋਲਨ 'ਚ ਆਪਣਾ ਹਿੱਸਾ ਪਾਈਏ। ਨਹੀਂ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਨਾਂ ਲਿਖਿਆ ਜਾਣਾ ਜਿਹੜਾ ਰਜਾਈ 'ਚ ਬੈਠ ਕੇ ਇਕੱਲਾ ਮੂੰਗਲੀ 'ਚ ਬੀ ਗਿਆ। ਜਦੋਂ ਉਹ ਪੁੱਛਣਾ ਵੀ ਇਹ ਜ਼ਮੀਨਾਂ ਤੁਹਾਡੇ ਕੋਲ ਖੁਸ਼ ਰਹੀਆਂ ਸੀ, ਤੂੰ ਕੀ ਕਰ ਰਿਹਾ ਸੀ? ਤੇ ਉਹ ਕੀ ਕਹੇਗਾ? ਮੈਂ ਉਦੋਂ ਗਚਕ ਤੇ ਮੂੰਗਲੀ ਖਾ ਰਿਹਾ ਸੀ। ਤੇ ਜੇ ਮੰਨ ਲਓ ਕੁਝ ਵੀ ਨਾ ਹੋਊਗਾ, ਸਾਡਾ ਨਾਂ ਤੇ ਅੱਗ ਬੁਝਾਉਣ ਵਾਲਿਆਂ 'ਚ ਆਏਗਾ ਨਾ। ਜਿੰਨੇ ਤੁਸੀਂ ਆਏ ਜੇ ਤੁਹਾਨੂੰ ਕੋਈ ਪੁੱਛੇਗਾ ਤੂੰ ਕਿੱਥੇ ਸੀ ਉਦੋਂ, ਤੁਸੀਂ ਕਹੋਗੇ ਭਾਈ ਮੈਂ ਉੱਥੇ ਗਿਆ। ਆਪਣਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਲਿਖਾਈਏ, ਨਾ ਕਿ ਅੱਗ ਲਾਉਣ ਵਾਲਿਆਂ 'ਚ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਬੜੇ ਜਾਬਤੇ 'ਚ ਰਹਿ ਕੇ ਨੌਜਵਾਨ ਵੀਰੋ, ਜਿੰਨਾ ਸਮਾਂ ਸਾਨੂੰ ਮਿਲਦਾ ਸੇਵਾ ਕਰੀਏ, ਲੰਗਰ ਪਾਣੀ ਵਰਤਾਈਏ, ਜਿੰਨੇ ਵੀ ਸਾਡੇ ਕੋਲ ਸਮਾਂ ਮਿਲਦਾ ਕੋਈ ਪੜ੍ਹੋ ਲਿਖੋ ਇੱਥੇ ਬੈਠ ਕੇ। ਇਹੋ ਜਿਹੇ ਵੀ ਇੱਕ ਬਜ਼ੁਰਗ ਆਇਆ, ਉਹ ਕਹਿੰਦਾ ਮੇਰੀਆਂ 3 ਪੀੜ੍ਹੀਆਂ ਆਈਆਂ, ਮੇਰਾ ਕੌਣ ਕੌਣ? ਕਹਿੰਦਾ ਮੈਂ ਵੀ ਆਇਆ, ਮੇਰਾ ਬੇਟਾ ਵੀ ਆਇਆ, ਮੇਰਾ ਪੋਤਰਾ ਵੀ ਆਇਆ। ਇਹ ਜਨੂੰਨ ਆ ਨਾ। ਤੇ ਕਈਆਂ ਨੇ ਕਿਹਾ ਨਾ ਨਾ ਉੱਥੇ ਨਹੀਂ ਜਾਈ, ਉੱਥੇ ਪਤਾ ਨਹੀਂ ਕੱਖ ਨਹੀਂ ਹੋਣਾ, ਤਗੜੇ ਹੋਣ ਦੀ ਲੋੜ। ਆਪਾਂ ਕੋਲ ਲੜਨ ਤੇ ਆਏ ਨਹੀਂ, ਆਪਾਂ ਇੱਥੇ ਕੋਈ ਲੜਨ ਨਹੀਂ ਆਏ, ਆਪਾਂ ਇੱਥੇ ਕੋਈ ਧੱਕਾ ਮੁੱਕੀ ਨਹੀਂ ਕਰਨਾ। ਅਸੀਂ ਬਿਲਕੁਲ ਸ਼ਾਂਤੀ ਨਾਲ ਆਪਣਾ ਪੱਖ ਰੱਖਣ ਵਾਸਤੇ ਆਏ ਹਾਂ। ਗੁਰੂ ਕਿਰਪਾ ਕਰੇ, ਸਾਰਿਆਂ ਦਾ ਧੰਨਵਾਦ। ਤੁਸੀਂ ਬੜੇ ਪਿਆਰ ਨਾਲ ਬੈਠ ਕੇ ਵਿਚਾਰਾ ਸੁਣਿਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਅੱਗੇ ਵੀ ਤੁਸੀਂ ਇੱਥੇ, ਕੱਲ੍ਹ ਵੀ ਹੈਗੇ ਜੀ ਇੱਧਰ, ਉਹ ਤੁਸੀਂ ਮੀਟਿੰਗ ਕਰਦੇ ਜੀ ਹੋਏ ਤੇ ਕੱਲ੍ਹ ਨੂੰ ਵੀ ਤੁਹਾਡੇ ਕੋਈ ਨਾ ਕੋਈ ਬੁਲਾਰਾ ਆਊਗਾ। ਕਿਉਂਕਿ ਵੇਖੋ ਇਹ ਬੜੇ ਸ਼ਾਂਤੀ ਦੇ ਨਾਲ ਬੈਠ ਕੇ ਆਪਾਂ, ਕਿਉਂਕਿ ਕਈ ਵੀ ਸਵਾਲ ਕਰਦੇ ਸੀ ਕਿੰਨੇ ਕੁ ਦਿਨ ਚੱਲੂਗਾ, ਇਹ ਨਾ ਤੁਹਾਨੂੰ ਪਤਾ ਤੇ ਨਾ ਮੈਨੂੰ ਪਤਾ। ਇਹ ਆਪਾਂ ਸਾਰੇ ਆਏ ਹਾਂ, ਇਹ ਜਿਹੜੀਆਂ ਅੱਗੇ ਜਥੇਬੰਦੀਆਂ ਲੱਗੀਆਂ, ਗੁਰੂ ਕਿਰਪਾ ਕਰੇ ਉਹਨਾਂ 'ਚ ਪਿਆਰ ਉਤਪਾਦ ਰਵੇ, ਜਾਬਤੇ 'ਚ ਰਹਿ ਕੇ ਕੋਈ ਸਾਡੇ ਸਾਰਥਕ ਸਿੱਧੇ ਨਿਕਲ ਆਉਣ, ਸਭ ਕੁਝ ਹੋਜੂਗਾ। ਆਪਣੇ ਮਨ ਮਿਟਾ ਜਿਹੜੇ ਆ ਉਹ ਪੰਜਾਬ ਜਾ ਕੇ ਨਿਬੇੜ ਲੈਣੇ, ਇੱਥੇ ਆਪਾਂ ਸਾਰੇ ਇਕੱਠੇ ਹਾਂ। ਜਿਹੜੀ ਉਹ ਕਹਾਣੀ ਨਹੀਂ ਸੀ ਆਉਂਦੀ ਕਿ ਇੱਕ ਬਜ਼ੁਰਗ ਦੇ 4 ਪੁੱਤ ਸੀ ਤੇ ਉਹਨੂੰ ਖਰਸਾ ਲੱਗਣ ਲੱਗ ਪਿਆ ਵੀ ਚਾਰੇ ਮੇਰੇ ਮਨ ਤੋਂ ਬਾਅਦ ਕਿਤੇ ਇਕੱਲੇ ਇਕੱਲੇ ਹੋ ਗਏ ਤੇ ਮੇਰਾ ਜਾਇਦਾਦ ਬਣੀ ਖਿਲਰ ਜਾਣੀ ਆ। ਉਹਨੇ ਚੌਹ ਨੂੰ ਇੱਕ ਸੋਟੀ ਦਿੱਤੀ, ਸੁਣੀ ਆਪਾਂ ਸਾਰਿਆਂ ਨੇ ਨਿੱਕੇ ਹੁੰਦਿਆਂ, ਤੇ ਉਹਨੇ ਨਿੱਕਿਆ ਇਕੱਲੇ ਇਕੱਲੇ ਨੂੰ ਸੋਟੀ ਦਿੱਤੀ, ਇਕੱਲੇ ਇਕੱਲੇ ਤੋੜ ਲਿਆਏ। ਤੇ ਜਦੋਂ ਉਹਨੇ ਸਮਝਾਉਣਾ ਸੀ, ਉਹਨੇ ਇਕੱਲੇ ਇਕੱਲੇ ਨੂੰ 4-4 ਸੋਟੀਆਂ ਦਿੱਤੀਆਂ, ਆਂਦਾ ਪੁੱਤ ਤੋੜ ਕੇ ਲਿਆਓ, ਕਿਸੇ ਕੋਲ ਨਾ ਟੁੱਟੀ। ਆਂਦਾ ਪੁੱਤ ਤੋੜ ਕੇ ਨਹੀਂ ਲਿਆਇਆ, ਕਹਿੰਦਾ ਬਾਪੂ ਇਕੱਲੀ ਇਕੱਲੀ ਤੋੜਨੀ ਸੌਖੀ ਸੀ ਤੇ 4 ਤੋੜਨੀਆਂ ਨਹੀਂ ਟੁੱਟੀ। ਇਹਦਾ ਮਤਲਬ ਸੀ ਇਕੱਠ ਵਿੱਚ ਬੜੀ ਵੱਡੀ ਪਾਵਰ ਵਾ, ਜੇ ਅਸੀਂ ਇਕੱਠੇ ਰਵਾਂਗੇ ਅਗਲੇ ਕੰਬਣਗੇ, ਅਗਲੇ ਛਿੜਕਣਗੇ ਵੀ ਨਹੀਂ ਇਹਨਾਂ 'ਚ ਪਾਵਰ ਆ, ਪਾਈਏ ਇਕੱਠੇ ਆ। ਇਹਨਾਂ 'ਚ ਡਾਕਟਰ ਵੀ ਆ ਗਏ, ਇਹਨਾਂ 'ਚ ਐਡਵੋਕੇਟ ਵੀ ਆ ਗਏ ਆ, ਇਹਨਾਂ 'ਚ ਟਰੱਕ ਯੂਨੀਅਨ ਵਾਲੇ ਵੀ ਆ ਗਏ ਆ, ਇਹਨਾਂ 'ਚ ਹਰ ਵਰਗ ਬੰਦਾ ਨਾਲ ਆ ਗਿਆ। ਇਹ 'ਚ ਕਿਸਾਨ ਭਾਈਚਾਰਾ, ਮਜ਼ਦੂਰ ਭਾਈਚਾਰਾ, ਇਹ 'ਚ ਹਰ ਸਟੇਟ ਦਾ ਬੰਦਾ ਵਾ। ਅਗਲੇ ਕੰਬਣਗੇ ਜੇ ਉਹਨਾਂ ਵੇਖਿਆ ਵੀ ਪਾ ਲਓ, ਅਤੇ ਅੱਜ ਕੱਲ੍ਹ ਇਹ ਤਾਂ ਇਕੱਠੇ ਨਹੀਂ ਹੈਗੇ। ਇਸ ਕਰਕੇ ਆਪਾਂ ਬੜੇ ਜਾਬਤੇ 'ਚ ਰਹਿਣਾ, ਬੜੇ ਸੰਜਮ ਤੋਂ ਕੰਮ ਲੈਣ ਦੀ ਜ਼ਰੂਰਤ ਸਾਨੂੰ। ਅਸੀਂ ਕਿਸੇ ਨੇ ਵੀ ਇਕੱਲਾ ਇਕੱਲਾ ਬੰਦਾ, ਇਕੱਲੇ ਇਕੱਲੇ ਬੰਦੇ ਦੇ ਸਿਰ 'ਤੇ ਇਹ ਅੰਦੋਲਨ ਆ, ਅਤੇ ਇੱਕ ਵੀ ਬੰਦਾ ਜੇ ਮਾੜਾ ਜਿਹਾ ਗਲਤੀ ਕਰਦਾ ਤਾਂ ਉਹਦੇ ਸਿਰ ਦੇ ਉੱਤੇ ਹੀ ਇਹ ਅੰਦੋਲਨ ਭੰਗ ਹੋਏਗਾ। ਯਾਦ ਰੱਖਣਾ, ਇਹ ਚੇਤਾ ਰੱਖਣਾ, ਅਸੀਂ ਇਕੱਲੇ ਇਕੱਲੇ ਜ਼ਿੰਮੇਵਾਰ ਬਣ ਕੇ ਇਸ ਮੂਵਮੈਂਟ ਦੇ ਵਿੱਚ ਅਸੀਂ ਆਪਣਾ ਹਿੱਸਾ ਜਿਹੜਾ ਵਾ ਉਹ ਪਾਉਣਾ ਵਾ। ਬੜੇ ਜਾਬਤੇ 'ਚ ਰਹਿ ਕੇ ਸਾਰਿਆਂ ਦਾ ਧੰਨਵਾਦ। ਇਸ ਅੰਦੋਲਨ 'ਚ ਹਰ ਵਰਗ ਬੰਦਾ ਆਇਆ, ਰਾਗੀ ਵੀ ਆਏ, ਪ੍ਰਚਾਰਕ ਵੀ ਆਏ, ਢਾਡੀ ਵੀ ਆਏ, ਕਮਿਸ਼ਨ ਵੀ ਆਏ। ਅਤੇ ਮੈਂ ਪਰਸੋਂ ਬੇਨਤੀ ਕੀਤੀ ਸੀ, ਵੇਖੋ ਜਿਹੜੇ ਆਏ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਆਏ ਜਿੱਥੇ ਬੈਠੇ ਆਪਣਾ ਉੱਥੇ ਯੋਗਦਾਨ ਪਾਈ ਜਾਓ, ਲਿਖ ਕੇ ਬੋਲ ਕੇ। ਬੜੇ ਤਰੀਕੇ ਆ, ਤੁਸੀਂ ਸਟੇਟਸ ਹੀ ਪਾ ਦਿਓ, ਬੋਲ ਕੇ ਵੀਡੀਓ ਬਣਾ ਕੇ ਪਾ ਦਿਓ, ਵਿਦੇਸ਼ਾਂ 'ਚ ਬੈਠੇ ਜਿੱਥੇ ਬੈਠੇ ਆਪਣਾ ਜੋਗ। ਕਈ ਵਿਦੇਸ਼ਾਂ 'ਚ ਬੈਠੇ ਭਰਾ ਸਾਡੇ ਨਹੀਂ ਆਏ ਪਰ ਉਹਨਾਂ ਉੱਥੇ ਵੀ ਬੈਠੇ ਯੋਗਦਾਨ ਪਾਇਆ। ਕਈ ਫਿਲਮਾਂ ਦੇ ਹੀਰੋ ਹੀਰੋ ਨੇ ਐਸੇ ਵੀ ਹੈਗੇ ਆ, ਹੁਣ ਉਹ ਅੰਦੋਲਨ ਦੇ ਵਿੱਚ ਨਹੀਂ ਆਏ ਪਰ ਉਹਨਾਂ ਟਵੀਟ ਕਰਕੇ ਆਪਣਾ ਯੋਗਦਾਨ ਪਾਤਾ ਕਿ ਇਹ ਕਿਸਾਨਾਂ ਨਾਲ ਧੱਕਾ ਹੋ ਰਿਹਾ। ਕਈ ਵਾਰੀ ਲਿਖੇ ਹੋਏ ਅੱਖਰ ਵੀ ਸਾਡੇ ਹੱਥ ਵਿੱਚ ਭੁਗ ਜਾਂਦੇ ਆ, ਤੋ ਗੁਰੂ ਕਿਰਪਾ ਕਰੇ ਇਹ ਜਿਹੜਾ ਇੱਥੋਂ ਤੱਕ ਆ ਜਾਣਾ ਵਾ ਇਹ ਸਿਹਰਾ ਸਾਡੇ ਗੁਰੂ ਨੂੰ ਜਾਂਦਾ। ਕਰਤਾਰਪੁਰ ਸਾਹਿਬ ਦੀ ਪੈਦਾ ਕੀਤੀ ਹੋਈ ਉਹ ਕਿਸਾਨੀ, ਉਹ ਬੇਸ, ਉਹ ਮੁੱਢ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਨੇ ਵਧਾ ਸੀ, ਅਤੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਨੇ
ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਆਓ ਜਾਬਤੇ 'ਚ ਰਹਿ ਕੇ ਅਸੀਂ ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕਰਨਾ, ਆਹ ਚੇਤਾ ਰੱਖਣਾ ਵੀ ਇਹ ਸਬਰ ਦੇ ਨਾਲ ਅਸੀਂ ਲੜਨੇ ਆਏ। ਕਈ ਵਾਰੀ ਇਹਨੂੰ ਏਦਾਂ ਪੇਸ਼ ਕੀਤਾ ਜਾਂਦਾ ਅਸੀਂ ਤੈਨੂੰ ਏਦਾਂ ਕਰ ਦਾਂਗੇ, ਆਪਾਂ ਲੜਨ ਬਿਲਕੁਲ ਨਹੀਂ ਆਏ ਅਸੀਂ, ਕਿਉਂਕਿ ਜੇ ਲੜਨਾ ਹੈ ਫਿਰ ਤਾਂ ਆਪਾਂ ਨੂੰ ਆਹ ਕੰਮ ਕਰਨ ਦੀ ਲੋੜ ਨਹੀਂ। ਜਿਹੜੀ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਉਹ ਤਾਂ ਆਪਾਂ ਲੜਨ ਨਹੀਂ ਆਏ, ਮੀਡੀਆ ਚਾਹੁੰਦਾ ਵਾ ਕਿ ਅਸੀਂ ਤੁਹਾਡੇ ਮੂੰਹ 'ਚੋਂ ਲਫ਼ਜ਼ ਕਢਾਈਏ ਅਤੇ ਅਸੀਂ ਤੁਹਾਨੂੰ ਆਪਣੀ ਗੋਲੀ ਦਾ ਸ਼ਿਕਾਰ ਬਣਾਈਏ, ਅਤੇ ਫਿਰ ਜਦੋਂ ਤੁਹਾਨੂੰ ਅਸੀਂ ਮਾਰਾਂਗੇ ਨਾ ਫਿਰ ਕੋਈ ਇਹ ਨਹੀਂ ਕਹਿ ਸਕੇਗਾ ਇਹਨਾਂ ਨਾਲ ਧੱਕਾ ਹੋਇਆ, ਕਹਾਂਗੇ ਅਤੇ ਆਏ ਸਾਡੇ ਨਾਲ ਲੜਨ ਸੀ। ਅਤੇ ਜਦੋਂ ਅਸੀਂ ਕਹਾਂਗੇ ਅਸੀਂ ਤਾਂ ਲੜਨ ਆਏ ਨਹੀਂ, ਅਸੀਂ ਬੱਚੇ ਲੈ ਕੇ ਆਏ ਹਾਂ, ਇੱਥੇ ਇਹੋ ਜਿਹੇ ਬੱਚੇ ਵੀ ਆਏ ਜਿਹੜੇ ਆਪਣੇ ਸਕੂਲ ਦਾ ਕੰਮ ਵੀ ਟਰਾਲੀਆਂ 'ਚ ਬਹਿ ਕੇ ਕਰ ਰਹੇ, ਦੇਖਿਆ ਨਾ ਆਪਾਂ, ਇਹੋ ਜਿਹੀਆਂ ਧੀਆਂ ਵੀ ਨਾਲ ਆਈਆਂ ਜਿਹੜੀਆਂ ਆਪਣੇ ਦਾਦੇ ਨਾਲ ਆਈਆਂ, ਸਕੂਲ ਦਾ ਕੰਮ ਕਰ ਰਹੀਆਂ, ਪੜ੍ਹ ਰਹੀਆਂ ਵਾ। ਅਤੇ ਜਦੋਂ ਅਸੀਂ ਬੱਚੇ ਨਾਲ ਲੈ ਕੇ ਆਏ ਤਾਂ ਅਸੀਂ ਕੋਈ ਲੜਨ ਨਹੀਂ ਆਏ, ਅਸੀਂ ਸ਼ਾਂਤੀ ਦੇ ਨਾਲ ਆਪਣੇ ਹੱਕ ਆ ਤੁਹਾਡੇ ਕੋਲ ਮੰਗਣ ਵਾਸਤੇ ਆਏ ਹਾਂ ਕਿ ਭਾਈ ਜਿਹੜੇ ਧੱਕੇ ਤੁਸੀਂ ਸਾਡੇ ਨਾਲ ਕਰਦੇ, ਅਤੇ ਇਹ ਤੁਹਾਨੂੰ ਮਾਣ ਹੋਏਗਾ ਕਿ ਤੁਹਾਡੇ ਬੋਲਣ ਨਾਲ ਦੂਜੀਆਂ ਸਟੇਟਾਂ 'ਚ ਵੀ ਜਾਣ ਪਈ ਆ ਕਿ ਭਾਈ ਇਹ ਧੱਕਾ ਸਿਰਫ ਪੰਜਾਬ ਨਾਲ ਥੋੜ੍ਹਾ ਹੋਇਆ, ਸਾਰਿਆਂ ਨਾਲ ਹੋਇਆ, ਪਰ ਅੱਜ ਸ਼ੁਕਰ ਆ ਜੇ ਪੰਜਾਬ ਉੱਠਿਆ ਅਤੇ ਇਹਨਾਂ ਨੂੰ ਵੇਖ ਕੇ ਸਾਡੇ 'ਚ ਜੁਰਤ ਪੈਦਾ ਹੋਈ ਆ, ਅਸੀਂ ਉੱਠੇ ਹਾਂ। ਗੁਰੂ ਕਿਰਪਾ ਕਰੇ ਇਸ ਮਾਣ ਨੂੰ ਅਸੀਂ ਬੜੇ ਸੰਜਮ ਦੇ ਨਾਲ ਵਰਤੀਏ, ਇਹ ਨਾ ਹੋਵੇ ਕਿਤੇ ਅਸੀਂ ਖੁੱਲ੍ਹੇ ਹੰਕਾਰ ਵਿੱਚ ਆ ਕੇ ਅਸੀਂ ਸਾਰੀ ਇਸ ਮੂਵਮੈਂਟ ਨੂੰ ਕੋਈ ਹੋਰ ਹੀ ਦਿਸ਼ਾ ਦੇ ਕੇ ਬਹਿ ਜਾਈਏ। ਗੁਰੂ ਕਿਰਪਾ ਕਰੇ, ਮਾਲਕ ਅੱਗੇ ਅਰਦਾਸ ਆ ਕਿ ਅਸੀਂ ਇੱਥੋਂ ਸਫਲਤਾਪੂਰਵਕ ਆਪਣੇ ਘਰਾਂ ਨੂੰ ਮੁੜੀਏ, ਤੋ ਜੋ ਅਸੀਂ ਆਪਣੇ ਮਨ 'ਚ ਲੈ ਕੇ ਆਏ ਹਾਂ ਇਹਨੂੰ ਫਲ ਲੱਗੇ। ਸਾਰਿਆਂ ਦਾ ਧੰਨਵਾਦ, ਗੁਰੂ ਅੱਗੇ ਅਰਦਾਸ ਆ, ਕੋਸ਼ਿਸ਼ ਕਰੋ ਜਿੰਨਾ ਸਮਾਂ ਹੁੰਦਾ ਬਾਣੀ ਪੜ੍ਹੋ, ਵਿਚਾਰੋ, ਸਮਝੋ, ਤਾਂ ਕਿ ਅਸੀਂ ਇੱਥੋਂ ਕੋਈ ਸਾਰਥਕ ਸਿੱਟਾ ਸਾਰਥਕ ਹੱਲ, ਜਦੋਂ ਸਮਾਂ ਬਣੇ ਲੰਗਰਾਂ 'ਚ ਸੇਵਾਵਾਂ ਕਰੋ, ਜਿੰਨਾ ਐਵੇਂ ਇੱਧਰ ਉੱਧਰ ਘੁੰਮਣ ਦੀ ਬਜਾਏ ਇੱਥੋਂ ਬੜਾ ਕੁਝ ਸਿੱਖਣ ਦੀ ਕੋਸ਼ਿਸ਼ ਕਰੀਏ। ਅੱਜ ਸਾਡੇ ਵੀਰ ਕੁਝ ਟਰਾਲੀਆਂ ਜਾ ਕੇ ਨੌਜਵਾਨਾਂ ਦੀਆਂ ਫੋਟੋਆਂ ਲਾ ਕੇ ਲਿਆਏ, ਲਿਟਰੇਚਰ ਪੜ੍ਹਦੇ ਦੀਆਂ, ਸੇਵਾ ਕਰਦੇ ਦੀਆਂ, ਅਤੇ ਮੈਂ ਅੱਜ ਹੀ ਉਹ ਪੋਸਟ ਪਾਈ ਸੀ ਦਿਨੇ ਗੁਰਸ਼ਰਨ ਸਿੰਘ ਨਾਲ ਸੀ ਵੀ ਆਹ ਸਾਡੀ ਜਵਾਨੀ ਆ ਜਿਹੜੀ ਸੇਵਾ ਵੀ ਕਰ ਰਹੀ ਆ ਅਤੇ ਨਾਲ ਪੜ੍ਹ ਵੀ ਰਹੀ ਆ, ਅਤੇ ਅਰਦਾਸ ਆ ਵੀ ਸਾਡੀ ਜਵਾਨੀ ਸੇਵਾ ਵੀ ਕਰੇ ਅਤੇ ਇੱਥੋਂ ਗਿਆਨਵਾਨ ਵੀ ਹੋਵੇ। ਅਸੀਂ ਕਦੀ ਵੀ ਹਾਰਾਂਗੇ ਨਹੀਂ, ਕਦੇ ਵੀ ਪਿੱਛੇ ਨਹੀਂ ਜਾਵਾਂਗੇ। ਉਹ ਕਿਸਾਨ ਹੋਰ ਸੀ ਜਿਹੜਾ ਇਕੱਲਾ ਹਲ ਵਾਹੁਣ ਤੱਕ ਸੀ, ਅੱਜ ਟੇਬਲਾਂ ਦੇ ਉੱਤੇ ਬੈਠ ਕੇ ਅੱਜ ਵਿਚਾਰ ਗੋਸ਼ਟੀਆਂ ਵੀ ਕਰ ਰਿਹਾ, ਅੱਖਾਂ 'ਚ ਅੱਖਾਂ ਪਾ ਕੇ ਅਫਸਰਾਂ ਨਾਲ ਗੱਲ ਵੀ ਕਰ ਰਿਹਾ। ਅੱਜ IPS IAS ਵੱਡੇ ਵੱਡੇ ਡਾਕਟਰ ਇੰਜੀਨੀਅਰ ਕਿਸਾਨਾਂ ਦੇ ਪੁੱਤ ਧੀ ਨੇ, ਤੋ ਆਪਾਂ ਇੱਥੋਂ ਅੱਗੇ ਤੁਰਨ ਦੀ ਕੋਸ਼ਿਸ਼ ਕਰਨੀ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹ ਚੇਤਾ ਰੱਖੀਏ ਜਿਵੇਂ ਯਹੂਦੀਆਂ ਨੂੰ ਚੈਂਬਰਾਂ 'ਚ ਪਾ ਕੇ ਹਿਟਲਰ ਨੇ ਸਾੜਿਆ ਸੀ, ਤੋ ਉਹਨਾਂ ਨੇ ਐਜੂਕੇਸ਼ਨ ਨਾਲ ਅੱਜ ਪੂਰੀ ਦੁਨੀਆ ਨੂੰ ਮਾਤ ਪਾ ਤੀ, ਪੂਰੀ ਦੁਨੀਆ ਨੂੰ ਯਹੂਦੀ ਲੋਕ ਚਲਾ ਰਹੇ ਆ। ਇਹ ਚੇਤਾ ਰੱਖਣਾ ਕਿ ਜਿੱਥੋਂ ਅਸੀਂ ਮਾਰ ਖਾਧੀ ਆ ਨਾ, ਉਹ ਚੇਤਾ ਰੱਖੀਏ ਕਿ ਅਸੀਂ ਆਪਣੇ ਪੁੱਤਰਾਂ ਧੀਆਂ ਨੂੰ ਐਜੂਕੇਸ਼ਨ ਵਾਲੇ ਬੰਨੇ ਤੋਰੀਏ, ਤਾਂ ਕਿ ਜਿਹੜੇ ਲੋਕ ਧੱਕੇ ਕਰਦੇ ਨੂੰ ਦੱਸੀਏ ਕਿ ਅਸਲ ਵਿੱਚ ਰਾਜ ਕੀਤਾ ਕਿੱਦਾਂ ਜਾਂਦਾ। ਕਿਸਾਨੀ ਦੇ ਵੀ ਸਾਨੂੰ ਤਰੀਕੇ ਅਪਣਾਉਣੇ ਪੈਣੇ ਆ ਕਿ ਜਿੱਥੋਂ ਜਿੱਥੋਂ ਸਾਡੇ ਨਾਲ ਧੱਕੇ ਹੋ ਰਹੇ ਆ, ਜਾਂ ਜਿਹੜਾ ਅਸੀਂ ਆਪ ਮੁਹਾਰੇ ਹੋ ਕੇ ਗਲਤ ਕੰਮ ਕਰਦੇ ਆ ਰਹੇ ਹਾਂ, ਜਾਂ ਅਸੀਂ ਨਸ਼ਿਆਂ 'ਚ ਪੈ ਕੇ ਆਪਣੀ ਜਵਾਨੀ ਨੂੰ ਦੂਜੇ ਬੰਨੇ ਲਾਉਣ ਦੀ ਕੋਸ਼ਿਸ਼ ਕੀਤੀ ਆ, ਜੇ ਸਾਨੂੰ ਅੱਜ ਮਾਣ ਮਿਲ ਰਿਹਾ ਕਿ ਅਸੀਂ ਚੰਗੇ ਬੰਨੇ ਤੁਰੇ ਹਾਂ, ਅਤੇ ਇਸ ਮਾਣ ਨੂੰ ਅਸੀਂ ਮਾਣੀਏ ਕਿ ਨਹੀਂ ਭਾਈ, ਜੇ ਸਾਡਾ ਚਿਹਰਾ ਸਾਡਾ ਅਕਸ਼ ਅੱਜ ਸਾਫ਼ ਹੋਇਆ ਤਾਂ ਅਸੀਂ ਉੱਤੇ ਮਾਣ ਮਹਿਸੂਸ ਕਰੀਏ। ਸਾਰੇ ਨੌਜਵਾਨ ਵੀਰਾਂ ਦਾ, ਉਹਨਾਂ ਭੈਣਾਂ ਭਰਾਵਾਂ ਦਾ ਜਿਹੜੀਆਂ ਲੰਗਰਾਂ 'ਚ ਭੈਣਾਂ ਸੇਵਾ ਕਰ ਰਹੀਆਂ, ਬਜ਼ੁਰਗ ਨਾਲ ਆਏ ਨੇ, ਨੌਜਵਾਨਾਂ ਦਾ ਖਾਸ ਕਰਕੇ ਧਿਆਨ ਆ ਜਿਹਨਾਂ ਨੇ ਲਗਾਤਾਰ 26 ਤਰੀਕ ਤੋਂ ਲੈ ਕੇ ਪੂਰਾ ਜਾਬਤਾ ਵਿਖਾਇਆ ਅਤੇ ਜਾਬਤੇ 'ਚ ਰਹੇ ਨੇ। ਸਾਰਿਆਂ ਦਾ ਧੰਨਵਾਦ ਜੀ, ਫਤਿਹ ਬੁਲਾਓ, ਬੜੇ ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।